रही है? आ रही है हम। चल ठीक है। रिकॉर्ड भी करना है ना। ਅਸੀਂ ਮੋੜ ਤੋਂ ਮੁੜ ਜਾਣਾ। So we gonna set up over there. ਸਤਿਨਾਮ ਵਾਹਿਗੁਰੂ ਸਤਿਨਾਮ। ਉਹ ਜਿਹੜੇ
ਤੋਰਨੋਂ ਭਾਈ ਤੋਰਨੋਂ ਦੇਖ ਕੇ ਅਸੀਂ ਉੱਥੇ ਕੈਪਟਨ ਹੋ ਕੇ ਪਹੁੰਚ ਜਾਣਾ। ਜਿਹੜੀਆਂ ਵੀ ਸੰਗਤਾਂ ਸੁਣ ਰਹੀਆਂ ਉਹਨਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਉੱਥੇ ਪਹੁੰਚ ਜਾਓ। 11 ਵਜੇ ਦੇ ਕਰੀਬ ਦਿੱਤਾ ਕਿ ਉੱਥੇ ਜਾ ਕੇ ਸਾਡਾ ਵੱਡਾ ਘੱਟ ਜੋ ਭਾਰਤ ਸਾਡਾ ਵੱਡਾ ਘੱਟ ਜੋ ਭਾਰਤ ਜਿਹੜੀ ਭਾਰਤ ਸਰਕਾਰ ਆ ਉਹ ਚਾਹੁੰਦੀ ਨਹੀਂ। ਭਾਰਤ ਸਟੇਟ ਚਾਹੁੰਦੀ ਨਹੀਂ ਕਿ ਸਿੱਖਾਂ ਨੂੰ ਆਪਾਂ ਜਾਣੋ ਮੌਕਾ ਹੈ ਅੱਜ ਦੇ ਦਿਨ ਤੇ ਨੂੰ ਮੋਰੇ ਹੋ ਕੇ ਕਰ ਰਹੀ ਆ ਤੇ ਉਹਦੀ ਆਪਾਂ ਜਿਵੇਂ ਆਪਾਂ ਦੇਖ ਰਹੇ ਹਾਂ ਭਾਰਤੀ ਕਿਆ ਆ
एंगल थोड़ी एंगल कर दियो पर लाइट ਜਿਹੜਾ ਜ਼ਿਆਦਾ ਕੰਮ ਕਰਦਾ ਉਹ ਘੱਟ ਜਿਹੜਾ ਘੱਟ ਕਰਦਾ सारी संगतां का मैं धन्नवाद करता कि बहुत बहुत धन्नवाद है कि ये काफ़ी गल्लां सानूं नवीं भी मिलदियां ते असीं कुछ ना कुछ नवां जिवें सिख कौम दे बहुत 84 के वेले जिहड़े कतलेआम होए सिर्फ असीं याद तो हर साल ही करते हैं इस बारे कुछ ज़्यादा मतलब सानूं 40 साल के बावजूद भी लगातार गौरमेंट वालों जिहड़ा धक्का हो रहा सिख कौम नाल मनुखता को मिलना चाहिए जो न्याय मिलना चाहिए नहीं मिल रहा जिहदे करके ਸਤਿਨਾਮ
ਜਾਓ। राइट जाना मेरे अगे होके पूछी रास्ता था इधर राइट जाना सीधा जाना मिडल च रखो गड्डी जाते भाजी जानते पापा गड्डी मिडल च कर लो ये पूरी लाइन साडी है मिडल च कर लो 4 लेफ्ट 4 वाहिगुरु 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 जपिए कदे भी ना थकिए वाहिगुरु जपिए कदे भी ना थकिए
ਵਾਹਿਗੁਰੂ ਜਪ ਕਦੇ ਵੀ ਨਾ ਥਕ। ਵਾਹਿਗੁਰੂ ਜਪੀਏ ਕਦੇ ਵੀ ਨਾ ਥਕੀਏ। ਵਾਹਿਗੁਰੂ ਬੋਲ ਕਦੇ ਵੀ ਨਾ ਢੋਲ। ਪਾਪਾ ਗੱਡੀ ਅੱਗੇ ਕਰਕੇ ਮੈਨੂੰ ਇੱਕ ਹੋਰ ਸੀਟ ਟਾਈਪ ਦੇ ਦੋਗੇ, ਯੋਲੋ ਨੂੰ ਲਾ ਦੋ।
ਚਲੋ ਚਲੋ ਬਾਜੋ ਗੱਡੀ ਮੋੜੋ ਰਾਈਟ ਹਾਂਜੀ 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 चलो चलो वेट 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 हौली हौली चलो कोई नहीं करो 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 फेसबुक पे भी आपने दे दी और टिकटॉक और आपने दे दिए कि जो 1984 का जो मार्च हैगा वो सैक्रामेंटो वहाँ से साथी करते हैं बहुत समय जो करवाते हैं ਜਗਾਰਾ ਬੁਲਾਵੇ ਨਿਹਾਲੋ ਜਾਵੇ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ ਸਤਿ ਸ੍ਰੀ ਅਕਾਲ।
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਉਹ ਅਗਲੇ ਬੰਨੇ ਬੜੀ ਗੱਡੀ ਖੜਾ ਲਓ ਜ਼ੂਮ ਕਰ ਲਓ ਆਪਣੇ ਇੱਥੇ ਸੱਤ ਜਣੇ ਨੇ ਬੈਨਰ ਫੜਿਆ ਆ ਸੋ ਆਪਾਂ ਜੇ ਸੱਤ ਜਣੇ ਲੈਣ ਬਣਾ ਸਕਦੇ ਆ ਸੋ ਸੱਤ ਲੈਣ ਸੱਤ ਫਿਰ ਸੋ ਸੱਤ ਜਣੇ ਲੈਣ ਹੋ ਜਾਵੇ ਇੱਕ ਵਿੱਚ ਹੋ ਜਾਵੇ ਚੌਥੀ ਹੋ ਜਾਵੇ ਪੰਜਵੀਂ ਹੋ ਜਾਵੇ ਤੇ ਹੌਲੀ ਹੌਲੀ ਨਾਲ ਇੱਦਾਂ ਰਹੀਏ ਆਰਗੇਨਾਈਜ਼ਰ ਸੇਵਾਦਾਰ ਜੀ ਕੋਈ ਵੀ ਹੈਲਪ ਕਰ ਸਕਦੇ ਆਪਣੇ ਲੈਣ ਬਣਾਉਣ ਦੀ ਸੱਤ ਜਣੇ ਬਣਾ ਲਓ ਤੇ ਜੋ ਵੀ ਛੱਡਾ ਨੂੰ ਵਧੀਆ ਲੱਗਦਾ ਹੈ ਕੋਈ ਲੈਣ ਤੋਂ ਬਾਹਰ ਨਾ ਆਪੇ ਲਾਈਨ ਕਰ ਆਰਗੇਨਾਈਜ਼ਰ ਬਾਈਕ ਦੇ ਵਿੱਚ ਰਹੀਏ ਫਰੰਟ ਲਾਈਨ ਦੇ ਫਰੰਟ ਲਾਈਨ ਬਣਾ ਲਓ ਹਾਂ ਇੱਕ ਲਾਈਨ ਹੋਣੀ ਆ ਸੱਤ ਜਣੇ ਚਾਹੀਦੇ ਸੈਕਿੰਡ ਲਾਈਨ कितना के zoom कर सकता कर बस बस मार कर zoom ਸੁਰਿੰਦਰ ਸਿੰਘ ਆਪਣੇ ਭਰਾ ਮੈਂ ਵੀ ਪਟਿਆਲੇ ਤੋਂ ਹੀ ਆ ਐਡੇ ਕੋਈ ਜਾਣ ਗੱਡੀ ਚੜੋ
ਦਿਖਾਤਾ ਸੀ, ਇੱਕ ਵਾਰੀ ਦੇਖੋ। ਜਦੋਂ ਆਪਾਂ ਮੁੜੇ ਸੀ ਉਦੋਂ ਮੈਂ ਜ਼ੂਮ ਕਰ ਰਿਹਾ ਸੀ। ਸਤਿਨਾਮ ਵਾਹਿਗੁਰੂ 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 ਸਤਿਨਾਮ ਸਤਿਨਾਮ ਵਾਹਿਗੁਰੂ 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 ਬੋਲੇ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਸਲੋ ਨਾ ਕਰਿਓ, ਫਿਰ ਕੀ ਹੁੰਦਾ ਨਾ ਜਿਹੜੀ ਸਪਰੈਡ ਆਊਟ ਸੰਗਤ ਆ ਫਿਰ ਐਂ ਹੋ ਜਾਂਦੀ ਹੈ। ਤੁਸੀਂ ਇੱਕ ਸਪੀਡ ਤੇ ਹੀ ਤੁਰੇ ਜਾਣਾ, ਠੀਕ ਹੈ। ਲੋ ਜੋ ਲਾਈਟ ਤੇ ਖਿਲਾਰ ਲੈ ਜਿਹੜੀ ਤੋਂ ਜਦੋਂ ਰੁਕਦੀ ਹੈ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ
पापा अपना फ़ोन डिस्कनेक्ट कर लो वाईफाई तो। स्पीड घट हो जाए। ਸਤਨਾਮ ਵਾਹਿਗੁਰੂ
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਸਤਨਾਮ ਵਾਹਿਗੁਰੂ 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 ਹਾਂ ਸਤਨਾਮ ਵਾਹਿਗੁਰੂ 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 ਕਰੋਗੇ ਗੱਡੀ बस वेट वेट वेट
ਕਰ ਲਓ ਬਸ। रोक लो हजे ट्री आने लग गए। चलो कर लो अगे। अगे करो
ਕਰੋ ਅੱਗੇ। चलो चलो करो अगे, करो अगे। बस बस वेट करो, इतने वेट करो।
ਨਾ ਨਾ ਇਹ ਕੀ ਕਰ ਇਹ ਅਲ ਕੱਢ ਬਾ ਵਾਈਫਾਈ ਮੇਰੇ ਕੋਲ ਨੰਬਰ ਪੁੱਛਿਆ ਅੱਜ ਵੀ ਮੇਰੇ ਸਪਰੇਅ ਪੈਂਦੀ ਅੱਖਾਂ ਦੇ
ਬੰਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰਿਆਂ ਨੂੰ ਜੀ ਆਇਆਂ ਨੂੰ। ਆਪਾਂ 9 ਅਕਤੂਬਰ ਨੂੰ ਇਸ ਮਾਰਚ ਨੂੰ ਲੈ ਕੇ ਸ਼ੁਰੂਆਤ ਕੀਤੀ ਸੀ। ਸਾਹਿਬ ਸ੍ਰੀ ਗੁਰੂ ਗ੍ਰੰਥ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਜਪਜੀ ਸਾਹਿਬ ਦੇ ਪਾਠ ਅਤੇ ਅਰਦਾਸ ਕਰਕੇ ਇਸ ਮਾਰਚ ਨੂੰ ਰਵਾਨਗੀ ਲਈ ਸੀ। ਤੇ ਹੁਣ ਅੱਜ 350 ਮੀਲ ਪੈਦਲ ਕੈਲੀਫੋਰਨੀਆ ਦੇ ਵਿੱਚ ਬੇਕਰਸਫੀਲਡ ਤੋਂ ਲੈ ਕੇ ਸੈਕਰਾਮੈਂਟੋ ਰਾਜਧਾਨੀ ਤੱਕ, ਕੈਪੀਟਲ ਤੱਕ ਉੱਥੇ ਪਹੁੰਚੇ ਆ। ਇਹ ਮਾਰਚ ਪੂਰਾ ਹੋਇਆ ਆ ਤੇ ਗੁਰੂ ਸਾਹਿਬ ਦਾ ਓਟ ਆਸਰਾ ਲੈਂਦੇ ਹੋਏ ਉਹਨਾਂ ਦੇ ਅੱਗੇ ਸ਼ੁਕਰਾਨੇ ਦੀ ਅਰਦਾਸ
ਉਹ ਆਪਾਂ ਕਰਕੇ ਅੱਜ ਦੇ ਇਸ ਸਮਾਗਮ ਨੂੰ, ਇਸ ਮਾਰਚ ਦੀ ਸੰਪੂਰਨਤਾ, ਉਹਦੀਆਂ ਕੀ ਪ੍ਰਾਪਤੀਆਂ, ਕੀ ਹੋਇਆ, ਕੌਣ ਕੀ ਬੋਲੂਗਾ, ਉਸ ਨੂੰ ਅੱਗੇ ਆਪਾਂ ਵਧਾਵਾਂਗੇ। ਤੇ ਮੈਂ ਬੇਨਤੀ ਕਰਦਾ ਮੇਰੇ ਨੌਜਵਾਨ ਭਰਾ ਨੂੰ, ਜੋ ਕਿ ਇਸ 350 ਮੀਲ ਮਾਰਚ ਨੂੰ ਪੂਰੇ ਹੋਣ ਦੇ ਉੱਤੇ, ਉਸ ਦੀ ਸੰਪੂਰਨਤਾ ਦੇ ਉੱਤੇ ਗੁਰੂ ਸਾਹਿਬ ਦੇ ਸ਼ੁਕਰਾਨੇ ਦੇ ਵਿੱਚ ਅਰਦਾਸ ਦੇ ਨਾਲ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰਨਗੇ। ठाकुर तुम भले अरदास, जियो पिंड सब तेरी रास। तुम मात पिता हम बालक तेरे, तुम्हारी कृपा में सुख मेरे। कोई न जाने तुम्हारा अंतर, ऊंचे से ऊंचा भगवंत। सगल समग्री तुमरे सुखतारी, तुमते होए सो आज्ञाकारी। तुमरी गत मित तुम ही जानी, नानक दास सदा कुर्बानी। तुदे आगे अरदास हमारी, जियो पिंड सब तेरा वाहिगुरु। कहो नानक सब तेरी वड्याई, कोई नाओ न जाने मेरा वाहिगुरु। वाहिगुरु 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 साहिब जी। एक ओंकार श्री वाहिगुरु जी की फतेह। श्री भगवती जी सहाय। वार श्री भगवती जी की पातशाही। प्रथम भगवती सिमर कै गुर नानक लई ध्याए, फिर अंगद गुर ते अमरदास रामदास होई सहाय। अर्जन हर गोबिंद नाम सिमराओ, श्री हर राय। श्री हर कृष्ण ध्याइयै, जिस डिठै सब दुख जाए। तेग बहादुर सिमरिया, घर नौ निध आवै धाए। सब थाई होए सहाय। दसवें पातशाह धन धन श्री गुरु गोबिंद सिंह साहिब जी महाराज। अमृत के दाते पंथ के वाली, सब थाई होए सहाय। दसां पातशाहियां दी जागदी जोत, धन धन श्री गुरु ग्रंथ साहिब जी महाराज। तिन्हां दे पाठ दर्शन दीदार दा ध्यान धर के खालसा जी बोलो जी। पंजां प्यारियां चौह साहिबजादियां, चारियां मुक्तियां हटियां जपियां तपियां, जिन्हां ने नाम जपिया वंड के छकिया। देग चलाई तेग वाही, देख के अणडिठ कीता। तिन्हां प्यारियां सचियारियां दी पवित्र कमाई दा ध्यान धर के खालसा जी बोलो जी। जिन्हां ਸਿੰਘਾਂ ਸਿੰਘਣੀਆਂ ने धर्म हेत सीस दिते, बंद बंद कटाए, खोपरियां लहाइयां, चरखड़ियां ते चढ़े, तन आरियां नाल चराए गए, सिੱਖੀ केसां सवासा संग निभाई। तिन्हां दी पवित्र कमाई का ध्यान धर के खालसा जी बोलो जी। पंजां तख्तां सरबत गुरुद्वारियां का ध्यान धर के खालसा जी बोलो जी। प्रथमे सरबत खालसा जी की अरदास है जी। सरबत खालसा जी को वाहिगुरु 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 चित आवे। चित आवन का सदका सर्व सुख होवे। जहाँ जहाँ खालसा जी साहिब, तहाँ तहाँ रछिया रियायत। देग तेग फतह बिरद की पैज, पंथ की जीत श्री साहिब जी सहाय। खालसे जी के बोल वाले बोलो जी। सिखा नूं सिखी दान, केस दान, रहत दान, विवेक दान, विसाह दान, भरोसा दान, दाना सरदान, नाम दान। श्री अमृतसर साहिब जी के दर्शन स्नान। चौकियां झंडे बुंगे, जुगो जुग अटल धर्म का जयकार बोलो जी। सिखा दा मन नीवा, मत उच्ची, मत पद दा राखा आप वाहिगुरु। हे अकाल पुरख अपने पंथ ते सदा सहाय दातार जीओ। श्री ननकाना साहिब ते होर गुरुद्वारियां गुरधामां दे जिन्हां तो पंथ नूं विछोड़िया गया है, खुले दर्शन दीदार ते सेवा संभाल दा दान प्यारे खालसा जी नूं बख्शो। हे नमाणिया दे मान, नमाणिया दे ताण, नियोटिया दी ओट, नियासरिया दे आसरे। धन धन श्री गुरु नानक देव जी महाराज। धन धन श्री गुरु गोबिंद सिंह सच्चे पातशाह जीओ महाराज। सतगुरु साहिब जीओ
ਆਪ ਜੀ ਵੱਲੋਂ ਚਲਾਇਆ ਗਿਆ ਪੰਥ ਸੱਚੇ ਪਾਤਸ਼ਾਹ ਜੀਓ ਖਾਲਸਾ ਪੰਥ ਸੱਚੇ ਪਾਤਸ਼ਾਹ ਜੀ ਸ਼ੁਰੂ ਤੋਂ ਹੀ ਸਰਕਾਰਾਂ ਦੀ ਇਹ ਕੋਸ਼ਿਸ਼ ਰਹੀ ਹੈ ਕਿ ਇਸ ਪੰਥ ਨੂੰ ਮਿਟਾਇਆ ਜਾਏ ਸੱਚੇ ਪਾਤਸ਼ਾਹ ਜੀਓ। ਤੇ ਇਸੇ ਕੋਸ਼ਿਸ਼ ਦੇ ਅਧੀਨ ਹਿੰਦੁਸਤਾਨ ਦੀ ਜ਼ਾਲਮ ਸਰਕਾਰ ਨੇ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਆਪ ਜੀ ਦੇ ਪਾਵਨ ਪਵਿੱਤਰ ਅਸਥਾਨ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਸੀ ਸਤਿਗੁਰੂ ਸੱਚੇ ਪਾਤਸ਼ਾਹ ਜੀਓ। ਪਰ ਫਿਰ ਵੀ ਸਿੰਘਾਂ ਨੇ ਡਟ ਕੇ ਮੁਕਾਬਲਾ ਕੀਤਾ ਸੱਚੇ ਪਾਤਸ਼ਾਹ ਜੀਓ। ਤੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਸਰਕਾਰ ਸਿੱਖਾਂ ਤੇ ਆਪ ਜੀ ਦੇ ਸਿੱਖਾਂ ਤੇ ਜ਼ੁਲਮ ਕਰ ਰਹੀ ਹੈ ਸਤਿਗੁਰੂ ਜੀਓ। ਪਰ ਸਤਿਗੁਰੂ ਸਾਹਿਬ ਜੀ ਆਪ ਜੀ ਦੀ ਕਿਰਪਾ ਸਦਕਾ ਆਪ ਜੀ ਦਾ ਖਾਲਸਾ ਸਦਾ ਚੜ੍ਹਦੀ ਕਲਾ ਦੇ ਵਿੱਚ ਹੈ ਸੱਚੇ ਪਾਤਸ਼ਾਹ ਜੀਓ। ਤੇ ਇਸੇ ਚੜ੍ਹਦੀ ਕਲਾ ਦਾ ਪ੍ਰਤੀਕ ਸੱਚੇ ਪਾਤਸ਼ਾਹ ਜੀਓ ਜੋ ਬੇਕਰਸਫੀਲਡ ਤੋਂ ਜਕਾਰਾ ਮੂਵਮੈਂਟ ਤੇ ਹੋਰ ਜਥੇਬੰਦੀਆਂ ਸਮੂਹ ਸੰਗਤਾਂ ਨੇ ਮਿਲ ਕੇ ਜੋ ਮਾਰਚ ਸ਼ੁਰੂ ਕੀਤੀ ਸੀ ਸੱਚੇ ਪਾਤਸ਼ਾਹ ਜੀ ਸ਼ਹੀਦਾਂ ਦੀ ਯਾਦ ਵਿੱਚ ਅੱਜ ਉਸ ਦੀ ਆਪ ਜੀ ਦੀ ਕਿਰਪਾ ਸਦਕਾ ਸਮਾਪਤੀ ਹੋਈ ਹੈ ਸੱਚੇ ਪਾਤਸ਼ਾਹ ਜੀਓ। ਕੈਲੀਫੋਰਨੀਆ ਕੈਪੀਟਲ ਵਿਖੇ ਅਸੀਂ ਪਹੁੰਚੇ ਹਾਂ ਸੱਚੇ ਪਾਤਸ਼ਾਹ ਜੀਓ। ਰਸਤੇ ਵਿੱਚ ਹੋਈਆਂ ਅਨੇਕ ਪ੍ਰਕਾਰ ਦੀਆਂ ਤ੍ਰਿਥੀਆਂ ਦੀ ਸੱਚੇ ਪਾਤਸ਼ਾਹ ਜੀਓ ਅਣਜਾਣ ਬੱਚੇ ਸਮਝ ਕੇ ਅਣਜਾਣ ਸਿੱਖ ਸਮਝ ਕੇ ਬਖਸ਼ ਲੈਣਾ ਸਤਿਗੁਰੂ ਜੀਓ। ਪਾਤਸ਼ਾਹ ਜੀਓ ਹੁਣ ਆਪ ਜੀ ਕਿਰਪਾ ਕਰੋ ਸਤਿਗੁਰੂ ਸੱਚੇ ਪਾਤਸ਼ਾਹ ਜੀਓ। ਖਾਲਸੇ ਪੰਥ ਨੂੰ ਇੰਨਾ ਬਲ ਬਖਸ਼ੋ ਸੱਚੇ ਪਾਤਸ਼ਾਹ ਜੀਓ ਕਿ ਜ਼ਾਲਮਾਂ ਦਾ ਟਾਕਰਾ ਕਰ ਸਕੇ ਤੇ ਖਾਲਸਾ ਪੰਥ ਆਪਣਾ ਰਾਜ ਆਪ ਕਾਇਮ ਕਰੇ। ਦਿੱਲੀ ਤੱਕ ਪਰ ਆਪ ਬਹੇਗੀ ਆਪ ਗੁਰੂ ਦੀ ਫੌਜ ਸੱਚੇ ਪਾਤਸ਼ਾਹ ਜੀਓ। ਐਸੀ ਆਪ ਜੀ ਕਿਰਪਾ ਕਰੋ ਸੱਚੇ ਪਾਤਸ਼ਾਹ ਐਸੇ ਉਦਮ ਉਪਰਾਲੇ ਕਰਨ ਦਾ ਬਲ ਬਖਸ਼ਦੇ ਰਹੋ ਸਤਿਗੁਰੂ ਸਾਹਿਬ ਜੀਓ। ਆਪ ਜੀ ਦਾ ਬੇਅੰਤ ਸ਼ੁਕਰ ਹੈ ਸੱਚੇ ਪਾਤਸ਼ਾਹ ਜੀਓ। ਹੁਣ ਕਿਰਪਾ ਕਰਕੇ ਦੀਵਾਨ ਸਜਾਉਣ ਦੀ ਆਗਿਆ ਬਖਸ਼ੋ ਸਤਿਗੁਰੂ ਸਾਹਿਬ ਜੀਓ। ਅੱਖਰ ਵਾਦਾ ਘਾਟਾ ਭੁੱਲ ਚੁੱਕ ਮਾਫ ਕਰਨੀ ਸਰਬੱਤ ਦੇ ਕਾਰਜ ਰਾਸ ਕਰਨੇ ਸਹੀ ਪਿਆਰੇ ਮਿਲੋ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤੇ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਦੋਹਰਾ ਗਿਆ ਪਈ ਅਕਾਲ ਕੀ ਕਦੇ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਕਰਾਈ ਦੇ ਜੋ ਤਗ ਕੋ ਮਿਲ ਗੋਚਰ ਹੈ ਹੋਰ ਸ਼ਬਦ ਪਹਿਲੇ ਰਾਜ ਕਰੇਗਾ ਖਾਲਸਾ ਆਖੀ ਰਹੇ ਨਾ ਕੋਈ ਵਾਰ ਹੋਏ ਸਭ ਮਿਲेंगे ਬਚੇ ਸ਼ਰਨ ਜੋ ਹੋਏ ਵਾਹਿਗੁਰੂ ਨਾਮ ਜਾਗ ਹੈ ਚੜੇ ਸੋ ਤਰੇ ਪਾਰ ਜੋ ਸ਼ਰਧਾ ਕਰ ਸੇਵਦੇ ਗੁਰਬਾਰੇ ਉਤਾਰਨ ਹਾਰ ਖੜਾ ਜਾ ਕੇ ਹਾਥ ਮੈਂ ਕਲਗੀ ਸੋ ਹੈ ਸੀਸ ਸੋ ਹਮਰੀ ਰਚਿਆ ਕਰੇ ਗੁਰੂ ਕਲਗੀ ਧਾਰ ਜਗਦੀਸ਼ ਸੋ ਹਮਰੀ ਰਚਿਆ ਕਰੇ ਗੁਰੂ ਕਲਗੀ ਧਾਰ ਜਗਦੀਸ਼ ਬੋਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਨੂੰ ਜੀ ਆਇਆਂ ਨੂੰ। ਅੱਜ ਬਹੁਤ ਹੀ ਇੱਕ ਇਤਿਹਾਸਕ ਦਿਹਾੜਾ ਹੈ, ਇਤਿਹਾਸਕ ਦਿਨ ਹੈ।
ਜਿੱਥੇ 350 ਮੀਲ ਦਾ ਪੈਂਡਾ ਤੈਅ ਕਰਕੇ ਸਿੱਖ ਕੌਮ ਨੇ ਬੇਕਸਫੀਲਡ ਤੋਂ ਜੋ 9 ਅਕਤੂਬਰ ਨੂੰ ਭਾਈ ਸੁੱਖਾ ਭਾਈ ਜਿੰਦਾ ਦੇ ਸ਼ਹੀਦੀ ਦਿਹਾੜੇ ਵਾਲੇ ਦਿਨ ਸ਼ੁਰੂਆਤ ਕੀਤੀ ਸੀ, ਜਿਸ ਵਿੱਚ ਸਿੱਖ ਜੈਨੋਸਾਈਡ ਜੋ ਸਿੱਖ ਕਤਲੇਆਮ ਹੋਇਆ, ਸ਼ਹੀਦ ਜੋ ਹੋਏ ਆ, ਉਹਨਾਂ ਦੀ ਯਾਦ ਦੇ ਵਿੱਚ ਆਪਾਂ ਇਸ ਪ੍ਰੋਗਰਾਮ ਨੂੰ ਅੱਗੇ ਲਿਆਂਦਾ। ਜਕਾਰਾ ਮੂਵਮੈਂਟ ਤੇ ਹੋਰ ਸਾਰੀਆਂ ਸੰਸਥਾਵਾਂ ਦਾ ਬਹੁਤ ਧੰਨਵਾਦ। ਤੁਸੀਂ ਸਾਰੇ ਹੀ ਲੋਕ ਜੋ ਇੱਥੇ ਪਹੁੰਚੇ ਹੋ, ਬਹੁਤ ਹੀ ਵਧਾਈ ਦੇ ਪਾਤਰ ਪਸੰਦ ਲੋਕ ਹੋ। ਤੁਸੀਂ ਨਿਰਭਉ ਤੇ ਨਿਆਂ ਦੀ ਜਿਹੜੀ ਗੱਲ ਇਹਨਾਂ ਨੇ 9 ਅਕਤੂਬਰ ਨੂੰ ਤੋਰੀ ਸੀ, ਉਸ ਦੇ ਵਾਰਸ ਹੋ। ਅੱਜ ਦੇ ਦਿਨਾਂ ਦੇ ਵਿੱਚ ਜੋ ਕੁਝ ਚੱਲ ਰਿਹਾ ਆ ਉਹ ਆਪਣੇ ਸਾਹਮਣੇ ਆ। ਜਿੱਥੇ ਇਸ ਮਾਰਚ ਦੀ ਸ਼ੁਰੂਆਤ 1984 ਦੇ ਸਮੂਹ ਸ਼ਹੀਦਾਂ ਨੂੰ ਕਤਲੇਆਮ ਦੇ ਵਿੱਚ ਮਾਰੇ ਗਏ ਉਹਨਾਂ ਨਿਰਦੋਸ਼ ਲੋਕਾਂ ਦੀ ਯਾਦ 'ਚ ਸ਼ੁਰੂ ਹੋਈ ਸੀ। 1 ਨਵੰਬਰ ਵਾਲੇ ਦਿਨ ਇੱਥੇ ਪਹੁੰਚੇ ਆ ਤੇ ਇਸ ਦੇ ਮਾਇਨੇ ਹੋਰ ਬਹੁਤ ਖਾਸ ਹੋ ਗਏ ਨੇ। ਟ੍ਰਾਂਸਨੈਸ਼ਨਲ ਰਿਪਰੈਸ਼ਨ ਦਾ ਮੁੱਦਾ ਬਹੁਤ ਸਰਗਰਮ ਆ, ਜਿੱਥੇ ਭਾਰਤ ਦੀ ਸਰਕਾਰ ਨੇ ਪੰਜਾਬ ਦੇ ਵਿੱਚ, ਭਾਰਤ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਸਿੱਖਾਂ ਨੂੰ ਦੇ ਵਿੱਚ ਕੋ ਕੇ ਸ਼ਹੀਦ ਕੀਤਾ। ਉਹ ਗੱਲ ਉੱਥੇ ਨਹੀਂ ਰੁਕੀ। 40 ਸਾਲ ਬਾਅਦ ਆਪਾਂ ਦੇਖ ਰਹੇ ਹਾਂ ਵੀ ਭਾਰਤ ਦੀ ਸਰਕਾਰ ਅੱਜ ਬਾਹਰਲੇ ਮੁਲਕਾਂ ਦੇ ਵਿੱਚ ਭਾਈ ਨਿੱਜਰ ਹੁਣਾਂ ਦੀ ਸ਼ਹਾਦਤ ਹੁੰਦੀ ਆ, ਭਾਈ ਪੰਨੂ ਹੁਣਾਂ ਦੇ ਕਤਲ ਦੀ ਪਲਾਟ ਜਿਹੜੀ ਉਹ ਰਚੀ ਜਾਂਦੀ ਆ, ਤੇ ਉਸ ਤੋਂ ਇਲਾਵਾ ਹੋਰ ਬਹੁਤ ਸਾਰੇ ਜਿਹੜੇ ਸਿੱਖ ਐਕਟਿਵਿਸਟ ਆ। ਤੁਸੀਂ ਸਾਰੇ ਜਣੇ ਇੱਥੇ ਪਹੁੰਚੇ ਹੋ, ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਜਦ 9 ਅਕਤੂਬਰ ਨੂੰ ਇਹ ਸ਼ੁਰੂ ਹੋਇਆ ਸੀ, ਆਪਾਂ ਨੂੰ ਪਤਾ ਨਹੀਂ ਸੀ ਵੀ ਕਿੱਦਾਂ ਦਾ ਮਾਹੌਲ ਬਣਨਾ ਆ। ਅੱਜ ਤੱਕ ਇਦਾਂ ਦਾ ਕੰਮ ਕੋਈ ਕੌਮ ਤੁਰ ਕੇ ਜਿਹੜੀ ਆ ਉਹ ਪਹੁੰਚੀ ਹੋਵੇ। ਸੋ ਇਹ ਸਾਰੇ ਦੇ ਸਾਰੇ ਨੌਜਵਾਨ, ਸਾਰੇ ਦੇ ਸਾਰੇ ਲੋਕ ਜਿਨ੍ਹਾਂ ਨੇ ਸ਼ਮੂਲੀਅਤ ਕੀਤੀ ਆ, ਉਹਨਾਂ ਦਾ ਬਹੁਤ ਧੰਨਵਾਦ। ਪਹੁੰਚ ਗਏ ਆ। ਮਹੀਨਾ ਪਹਿਲਾਂ ਸ਼ੁਰੂਆਤਾਂ ਹੋਈਆਂ, ਸੋਚਦੇ ਸੀ ਕਿੱਦਾਂ ਹੋਊਗਾ, ਕਿਵੇਂ ਹੋਊਗਾ। ਪਹਿਲੇ ਦਿਨ ਜਿੱਥੇ ਕੁਛ ਨਹੀਂ ਸੀ ਪਤਾ, ਬਹੁਤ ਕੁਛ ਆਪਾਂ ਸਿੱਖ ਕੇ, ਡਿੱਗ ਕੇ, ਢਹਿ ਕੇ ਪਹੁੰਚ ਗਏ ਆ, ਖੜੇ ਆ, ਦੁਬਾਰਾ ਆ। ਤੇ ਉਹਨਾਂ ਸਰਕਾਰਾਂ ਨੂੰ ਚੁਣੌਤੀਆਂ ਤੇ ਇੱਥੋਂ ਦੀ ਸਰਕਾਰ ਨੂੰ ਨਾਲ ਦੇ ਨਾਲ ਇਹ ਦੱਸ ਰਹੇ ਆ ਵੀ ਸਾਡੇ ਨਾਲ ਇਹ ਹੋਇਆ ਸੀ, ਅਸੀਂ ਨਿਰਭਉ ਆ, ਅਸੀਂ ਡਰਦੇ ਨਹੀਂ। ਭਾਰਤ ਸਰਕਾਰ ਜਿੰਨੀ ਮਰਜ਼ੀ ਡਰਾਵੇ, ਜਿੰਨੀ ਮਰਜ਼ੀ ਧਮਕਾਵੇ, ਤੁਸੀਂ ਇੱਥੇ ਬਾਹਰ ਆ ਕੇ ਨਿਰਭਉ ਵੀ ਭਾਈ ਕਰ ਲੋ ਜੋ ਕਰਨਾ, ਅਸੀਂ ਇੱਥੇ ਹੀ ਖੜੇ ਆ ਤੇ ਏਦਾਂ ਹੀ ਡਟ ਕੇ ਆਵਾਜ਼ ਬੁਲੰਦ ਕਰਦੇ ਰਵਾਂਗੇ। ਬਹੁਤ ਸਾਰੇ ਪਤਵੰਤੇ ਸੱਜਣ ਪਹੁੰਚੇ ਆ, ਉਹਨਾਂ ਦੇ ਵੀ ਆਪਾਂ ਵਿਚਾਰ ਸੁਣਨੇ ਆ। ਅੱਜ ਦੇ ਸਮਾਗਮ ਦੀ ਸ਼ੁਰੂਆਤ ਆਪਾਂ ਢਾਡੀ ਪ੍ਰਸੰਗ ਦੇ ਨਾਲ ਕਰਾਂਗੇ। ਢਾਡੀ ਪ੍ਰਸੰਗ ਇੱਕ ਅਜਿਹੀ ਚੀਜ਼ ਜੋ ਕਿ ਕਹਿੰਦੇ ਮੁਰਦੇ ਦੇ ਵਿੱਚ ਵੀ ਜਾਨ ਫੂਕ। ਸੋ ਭਾਈ ਸਰੂਪ ਸਿੰਘ ਕੰਡਿਆਣਾ ਤੇ ਸਿੱਖਾਂ ਦਾ ਢਾਡੀ ਜਥਾ ਉਹ ਆਪਣੇ ਕੋਲ ਪਹੁੰਚਿਆ ਆ। ਉਹਨਾਂ ਦੇ ਨਾਲ ਅੱਜ ਦੇ ਦੀਵਾਨ ਦੀ ਸ਼ੁਰੂਆਤ, ਫਿਰ ਉਸ ਤੋਂ ਬਾਅਦ ਦੇ ਵਿੱਚ ਆਪਣੇ ਵਿੱਚੇ ਪੰਜਾਬੀ, ਵਿੱਚੇ ਹੀ ਅੰਗਰੇਜ਼ੀ, ਹੋਰ ਵੀ ਕਮਿਊਨਿਟੀ ਦੇ ਲੋਕ ਆਪਣੇ ਨਾਲ ਪਹੁੰਚੇ ਆ।
ਸਿਪਾਹੀ ਜਰਨੈਲ ਸਿੰਘ ਜੀ ਮਰਦ ਦਲੇਰ ਸੀ। ਮਹਾਂਪੁਰਖਾਂ ਦੇ ਨਾਮ ਨਾਲ ਸਾਰੀ ਸੰਗਤ ਤੁਸੀਂ ਬਹੁਤ ਪਿਆਰ ਕਰਦੇ ਹੋ। ਉਹਨਾਂ ਦੇ ਪਿਆਰ ਤੋਂ ਤੁਸੀਂ ਬਲਿਹਾਰ ਜਾਂਦੇ ਹੋਏ 350 ਮੀਲਾਂ ਦਾ ਪੰਧ ਪੈਦਲ ਤੈਅ ਕਰਦੇ ਹੋਏ ਅੱਜ ਦੇ ਇਸ ਪ੍ਰੋਗਰਾਮ ਦਾ ਹਿੱਸਾ ਬਣੇ ਹੋ। ਮਹਾਂਪੁਰਖਾਂ ਦੇ ਨਾਮ ਦੇ ਉੱਤੇ ਢਾਡੀ ਜੱਥੇ ਨੂੰ ਬਹੁਤ ਵੱਡਾ ਆਦਰ ਮਾਣ ਸਤਿਕਾਰ ਮਾਇਆ ਦੇ ਰੂਪ ਅੰਦਰ ਵੱਡੀਆਂ ਅਸੀਸਾਂ ਆਪ ਸਭ ਨੂੰ ਵੱਲੋਂ ਮਿਲ ਰਹੀਆਂ। ਇੰਨੀ ਇੱਜ਼ਤ ਦੇ ਅਸੀਂ ਕਾਬਲ ਨਹੀਂ ਹੈ ਜਿੱਦਾਂ ਤੁਸੀਂ ਮਾਣ ਸਨਮਾਨ ਕਰਦੇ ਹੋ। ਸਤਿਗੁਰੂ ਜੀ ਦੇ ਚਰਨਾਂ ਵਿੱਚ ਆਪ ਸਾਰੀ ਸੰਗਤ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਦਾ ਹੈ। ਮੇਰਾ ਮਨ ਕਹਿੰਦਾ ਕਿ ਇੱਕ ਸਿੱਖ ਜੇ ਦੂਜਿਆਂ ਵਾਸਤੇ ਕੋਈ ਵੱਡੇ ਤੋਂ ਵੱਡਾ ਕੰਮ ਕਰ ਸਕਦਾ ਤਾਂ ਅਰਦਾਸ ਹੀ ਕਰ ਸਕਦਾ ਹੈ। ਮੈਂ ਆਪ ਸਾਰੀ ਸੰਗਤ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਦਾ ਹੈ। ਪਤਾ ਲੱਗਾ ਕਿ ਬੜੇ ਵਿਦਵਾਨ ਬੁਲਾਰਿਆਂ ਨੇ ਬੋਲਣਾ ਹੈ, ਇਸ ਲਈ ਵਕਤ ਬੜਾ ਕੀਮਤੀ ਹੈ। ਬਹੁਤ ਹੀ ਸਨਮਾਨਯੋਗ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ ਵਾਸ਼ਿੰਗਟਨ ਵਾਲੇ, ਇਹਨਾਂ ਨੂੰ ਮੈਂ ਬਹੁਤ ਸੁਣਦਾ ਹਾਂ। ਇਹਨਾਂ ਦੇ ਬੋਲਾਂ ਤੋਂ ਮੈਂ ਬੜਾ ਪ੍ਰਭਾਵਿਤ ਹੈ। ਜਦੋਂ ਇੱਦਾਂ ਦੇ ਬੁਲਾਰੇ ਬੈਠੇ ਹੋਣ ਉਦੋਂ ਸਮੇਂ ਦੀ ਕਦਰ ਹੋਰ ਵੀ ਕਰਨ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ। ਮੇਰੇ ਤੋਂ ਬਾਅਦ ਵਿੱਚ ਢਾਡੀ ਜੱਥੇ ਨੇ ਜਿਨ੍ਹਾਂ ਨੇ ਸੇਵਾ ਕਰਨੀ ਹੈ, ਇਹ ਮੇਰਾ ਆਪਣਾ ਜੱਥਾ ਹੈ। ਬਲਰਾਜ ਸਿੰਘ ਇਆਲੀ ਮੇਰਾ ਵਿਦਿਆਰਥੀ ਹੈ ਤੇ ਬਲਰਾਜ ਸਿੰਘ ਇਆਲੀ ਤੇ ਜਸਵਿੰਦਰ ਕੌਰ ਇਹਨਾਂ ਦੋਨਾਂ ਜਣੇ ਦੇ ਬੱਚੇ ਨਹੀਂ, ਦੋਨੋਂ ਬੱਚੇ ਮੈਂ ਕਹਿੰਦਾ ਮੇਰੇ ਬੱਚੇ ਹੈ ਜਿਨ੍ਹਾਂ ਨੇ ਆਪ ਸੰਗਤ ਦੇ ਦਰਸ਼ਨ ਕਰਨੇ ਆ। ਸੋ ਮੈਂ ਜਾ ਕੇ ਜੁਬਾ ਸਿਟੀ ਕੀਰਤਨ ਕਰਨਾ ਹੈ, ਇਸ ਲਈ ਬੇਨਤੀ ਕੀਤੀ। ਮੈਂ ਪਹਿਲਾ ਸਮਾਂ ਸਾਨੂੰ ਦੇ ਦਿਓ। ਪ੍ਰਬੰਧਕਾਂ ਦਾ ਧੰਨਵਾਦ, ਬੇਨਤੀ ਤੁਸੀਂ ਪ੍ਰਵਾਨ ਕੀਤੀ ਹੈ। ਆਖਰੀ ਕਵਿਤਾ ਆਪ ਜੀ ਦੀ ਸੇਵਾ ਦੇ ਵਿੱਚ ਕਹਿਣ ਲੱਗਾ ਹਾਂ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਜਦੋਂ ਉਹ ਬੋਲਦੇ ਸਨ ਤਾਂ ਵੱਡੇ ਵੱਡਿਆਂ ਦੇ ਤਖਤ ਡੋਲਦੇ ਸਨ। ਛੇਵੇਂ ਪਾਤਸ਼ਾਹ ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੀ ਸਰਕਾਰ ਨੇ ਮਨੁੱਖਤਾ ਦੇ ਭਲੇ ਵਾਸਤੇ ਵੱਡਾ ਪਰਉਪਕਾਰ ਕੀਤਾ। ਸ਼ਾਹੀ ਤਖਤ ਦੇ ਨਾਲੋਂ 2.5 ਫੁੱਟ ਉੱਚਾ ਦਰਗਾਹੀ ਤਖਤ ਬਣਾਇਆ। ਉਹ ਦਰਗਾਹੀ ਤਖਤ ਪ੍ਰਤੀ ਹਕੂਮਤਾਂ ਕਿੰਨਾ ਬੇਈਮਾਨਾ ਅਪਣਾਉਂਦੀਆਂ ਨੇ। ਹਕੂਮਤਾਂ ਨੇ ਬੇਈਮਾਨੇਪਨ ਦਾ ਕੈਸਾ ਪ੍ਰਗਟਾਵਾ ਕੀਤਾ, ਟੈਂਕਾਂ ਤੋਪਾਂ ਦੇ ਨਾਲ ਹਮਲਾ ਕੀਤਾ। ਵੈਸੇ ਤੁਹਾਡੀ ਜਾਣਕਾਰੀ 'ਚ ਸ਼ਬਦ ਪਾਉਣਾ ਚਾਹੁੰਦਾ ਹੈ, ਅੱਜ ਤੱਕ ਦਰਬਾਰ ਸਾਹਿਬ ਦੇ ਉੱਤੇ ਅਕਾਲ ਤਖਤ ਸਾਹਿਬ ਦੇ ਉੱਤੇ 16 ਹਮਲੇ ਹੋਏ। ਜਿਹੜੇ 16 ਹਮਲੇ ਹੈ, 84 ਦਾ ਹਮਲਾ ਉਹਨਾਂ ਵਿੱਚੋਂ 15ਵਾਂ ਹਮਲਾ ਹੈ ਤੇ 16ਵੇਂ ਹਮਲੇ ਦੀ ਆਪਾਂ ਗੱਲ ਕਰਦੇ ਨਹੀਂ ਸਟੇਜਾਂ ਉੱਤੇ। ਜਿਹੜਾ 16ਵਾਂ ਹਮਲਾ ਨਾ ਉਹਨੇ ਬਾਰੇ 84 ਤੋਂ ਬਾਅਦ ਵਿੱਚ ਜਿਹੜਾ ਹੋਇਆ, ਇੱਕ ਤਾਂ 1955 ਵਿੱਚ ਹੋਇਆ ਸੀ, 1947 ਤੋਂ ਬਾਅਦ ਵਿੱਚ 3 ਹਮਲੇ ਹੋਏ ਆ ਦਰਬਾਰ ਸਾਹਿਬ ਤੇ, ਇੱਕ 1955 ਵਿੱਚ ਹੋਇਆ ਜਿਹਦੇ ਬਾਰੇ ਬਹੁਤ ਘੱਟ ਸੰਗਤ ਨੂੰ ਪਤਾ ਹੋਣਾ ਹੈ, ਤੇ ਇੱਕ ਜਿਹੜਾ ਆਖਰੀ ਹਮਲਾ ਉਹਨੂੰ ਬਲੈਕ ਥੰਡਰ ਹਮਲਾ ਕਹਿੰਦੇ। ਬਲੈਕ ਥੰਡਰ ਹਮਲਾ ਉਹਦੇ ਵਿੱਚ ਸਾਡਾ ਆਪਣਿਆਂ ਦਾ ਬੜਮੁੱਲਾ ਯੋਗਦਾਨ ਸੀ। ਆਪਣਿਆਂ ਨੇ ਬਹੁਤ ਮਾੜੀਆਂ ਕਰਤੂਤਾਂ ਕੀਤੀਆਂ ਸਨ। ਰੋਇਆ ਰੁੱਖ ਕੁਹਾੜੇ ਵਿੱਚ ਦੇਖ ਦਸਤਾ, ਟੱਕ ਜੜਾਂ ਨੂੰ ਲਾਇਆ ਤਾਂ ਆਪਣੇ ਨੇ। ਬੁਲਬੁਲ ਰੋਪੀ ਮਾਲੀ ਹੱਥ ਵੇਖ ਸੂਈ, ਸ਼ੇਖ ਫੁੱਲਾਂ ਵਿੱਚ ਪਾਇਆ ਤਾਂ ਆਪਣੇ ਨੇ। ਮੁਰਦਾ ਰੋਪਿਆ ਦਗੇ ਦੀ ਦੇਖ ਦੁਨੀਆ, ਲਾਂਬੂ ਚਿਖਾ ਨੂੰ ਲਾਇਆ ਤਾਂ ਆਪਣੇ ਨੇ। ਕਲਗੀ ਧਾਰ ਦੇ ਜਿਗਰ ਦੇ ਟੋਟਿਆਂ ਨੂੰ ਨੀਹਾਂ ਵਿੱਚ ਚਣਵਾਇਆ ਤਾਂ ਆਪਣੇ ਨੇ। ਸਾਡੇ ਆਪਣਿਆਂ ਦਾ ਬੇੜਾ ਬਹੁਤ ਪੈਂਦਾ ਹੈ। ਆ ਤੁਸੀਂ ਕਿਸ ਸਮੇਂ ਦੇ ਜਿੰਨੇ ਤੁਸੀਂ ਬੈਠੇ ਹੋ ਅੱਜ ਸਾਰੇ ਆਪਾਂ ਪੰਥ ਦਰਦੀ ਬੈਠੇ, ਤੁਹਾਡੇ ਵਿੱਚ CID ਵਾਲੇ ਵੀ ਨਾਲ ਹੀ ਆਏ ਹੋਣੇ। ਉਹ ਆਪਣੇ ਵਰਗਾ ਰੂਪ ਬਣਾ ਕੇ ਆਏ ਹੋਣੇ। ਆਪਣੇ ਨਾਲੋਂ ਸਗੋਂ ਦਾੜੀ ਦਾ ਕੱਲਾ ਕੱਲਾ ਬਾਲ ਉਹਨਾਂ ਦਾ ਜ਼ਿਆਦਾ ਚਮਕਦਾ ਹੋਣਾ। ਉਹਨਾਂ ਦੀਆਂ ਪੱਗਾਂ ਆਪਣੇ ਨਾਲੋਂ ਸਗੋਂ ਜ਼ਿਆਦਾ ਸੋਹਣੀਆਂ ਵੀ ਹੋਣੀਆਂ। ਇਸ ਗੱਲੋਂ ਭੁੱਲਿਓ ਨਾ, ਬੇੜਾ ਆਪਣਿਆਂ ਦਾ ਪੈਂਦਾ ਪਹਿਲਾਂ। ਸਾਡੇ ਆਪਣੇ ਗਦਾਰੀਆਂ ਕਰਦੇ ਆ। 84 ਦੇ ਮੌਕੇ ਵੀ ਇਹੋ ਕੁਝ ਹੋਇਆ ਸੀ ਨਾ, ਜਦੋਂ ਲਿਖਿਆ ਸੀ ਦੇਸ਼ ਦੀ ਰਾਣੀ ਨੂੰ ਕਿ ਮੈਡਮ ਭਿੰਡਰਾਂ ਵਾਲਾ ਸਾਂਭਲਾ ਨਹੀਂ ਤੇ ਤੂੰ ਵੀ ਗਈ ਤੇ ਅਸੀਂ ਵੀ ਗਏ। ਪਰ ਯਾਦ ਰੱਖਣਾ, ਸਿੱਖ ਕੌਮ ਜਿਹੜੀ ਆ ਇਹ ਛੇਤੀ ਕਿਤੇ ਤਪਸ ਵਿੱਚ ਆਉਂਦੀ ਨਹੀਂ। ਨਾਮ ਜਪਣ ਵਾਲਿਆਂ ਨੂੰ ਤਪਾਉਣਾ ਸੌਖਾ ਨਹੀਂ ਹੁੰਦਾ। ਨਾਮ ਜਪਣ ਵਾਲਾ ਛੇਤੀ ਗੁੱਸੇ ਵਿੱਚ ਨਹੀਂ ਹੁੰਦਾ। ਨਾਮ ਜਪਣ ਵਾਲੇ ਨੂੰ ਤਪਾਉਣਾ ਵੀ ਸੌਖਾ ਨਹੀਂ। ਤੇ ਮੁਆਫ ਕਰਿਓ ਜੇ ਤਪ ਗਿਆ ਤੇ ਫਿਰ ਉਹਨੂੰ ਸ਼ਾਂਤ ਕਰਨਾ ਵੀ ਆਸਾਨ ਨਹੀਂ। ਉਹਨੂੰ ਫਿਰ ਠਾਰਨਾ ਵੀ ਸੌਖਾ ਨਹੀਂ ਹੁੰਦਾ। ਗੁਰੂ ਨਾਨਕ ਤੋਂ ਲੈ ਕੇ ਗੁਰੂ ਅਰਜਨ ਦੇਵ ਜੀ ਤੱਕ ਹਕੂਮਤਾਂ ਤਪਾਉਂਦੀਆਂ ਰਹੀਆਂ। ਆਖਰਕਾਰ ਜਦੋਂ ਤਪਸ ਆਈ ਤਾਂ ਛੇਵੇਂ ਪਾਤਸ਼ਾਹ ਨੇ ਸ਼ਾਹੀ ਤਖਤ ਨਾਲੋਂ ਉੱਚਾ ਦਰਗਾਹੀ ਤਖਤ ਬਣਾਇਆ ਤੇ ਇੱਕ ਚੈਲੰਜ ਕੀਤਾ ਕਿ ਹੁਣ ਤੁਹਾਡੇ ਹੁਕਮਨਾਮੇ ਨਹੀਂ ਮੰਨਾਂਗੇ, ਸਗੋਂ ਇੱਥੋਂ ਹੁਕਮਨਾਮੇ ਜਾਰੀ ਹੋਇਆ ਕਰਨਗੇ। ਗੁਰੂ ਸਾਹਿਬ ਦਾ ਇੱਕ ਵੱਖਰਾ ਐਲਾਨ ਸੀ। ਇਹ ਸਾਡੀ ਅਡਰੀ ਹੋਣ ਦਾ ਪ੍ਰਤੀਕ ਹੈ। ਅੱਜ ਭਾਵੇਂ ਸਾਨੂੰ ਅਹਿਸਾਸ ਕਰਵਾਇਆ ਜਾ ਰਿਹਾ ਕਿ ਸਿੱਖ ਤਾਂ ਹਿੰਦੂਆਂ ਦਾ ਹਿੱਸਾ ਨੇ। ਕੌਣ ਕਹਿੰਦਾ ਹਿੰਦੂਆਂ ਦਾ ਹਿੱਸਾ? ਜਦੋਂ ਗੁਰਬਾਣੀ ਦੇ ਵਿੱਚ ਲਿਖਿਆ ਗਿਆ ਕਿ ਨਾ ਹਮ ਹਿੰਦੂ ਨਾ ਮੁਸਲਮਾਨ, ਫਿਰ ਅਸੀਂ ਕਿਸੇ ਕੋਲੋਂ ਸਰਟੀਫਿਕੇਟ ਲੈਣਾ? ਓਏ ਆਰੇ ਰੰਬੀਆਂ ਭੱਡੀਆਂ ਦੇਗਾਂ ਵਿੱਚੋਂ ਅਸੀਂ ਨਿਕਲੇ। ਭਲਾ ਸਾਨੂੰ ਸਮਝਾਉਣ ਦੀ ਲੋੜ ਕੀ ਏ? ਸਾਡੇ ਮੂੰਹ ਦੇ ਕੌਮ ਦਸ਼ਮੇਸ਼ ਲਿਖਿਆ ਤੋਂ ਦਸਤਖਤ ਕਰਾਉਣ ਦੀ ਲੋੜ ਕੀ ਹੈ? ਅਸੀਂ ਕਿਸੇ ਕੋਲੋਂ ਦਸਤਖਤ ਕਰਵਾਉਣੇ ਆ? ਇਹ ਅਸੀਂ ਵੱਖਰੀ ਕੌਮ ਹੈ। ਜੇ ਅਸੀਂ ਵੱਖਰੇ ਨਹੀਂ ਤਾਂ ਫਿਰ ਸਾਡੇ ਉੱਤੇ
ਕਾਣਾ ਕਾਨੂੰਨ ਕਿਉਂ ਲਾਗੂ ਹੁੰਦਾ, ਇੱਕੋ ਜਿਹਾ ਕਾਨੂੰਨ ਕਿਉਂ ਨਹੀਂ ਲਾਗੂ ਹੁੰਦਾ। ਇਹ ਤਾਂ ਖੈਰ ਤੁਹਾਡੀਆਂ ਆਪਣੀਆਂ ਸਾਰੀਆਂ ਮੰਗਾਂ ਦਾ ਹਿੱਸਾ ਹਨ ਇਹ ਜਿਹੜੇ ਅੱਖਰ ਹਨ। ਮੈਂ ਅੱਜ ਦੇ ਸਟੇਜ ਉੱਤੇ ਜਿਹੜੀ ਅਗਲੀ ਕਵਿਤਾ ਮੈਨੂੰ ਸੁਣਾਉਣ ਦਾ ਹੁਕਮ ਹੋਇਆ, ਉਸ ਕਵਿਤਾ ਵਾਲੇ ਪਾਸੇ ਆਪਣਾ ਲੈਕਚਰ ਦਾ ਬਹਿਣ ਲੈ ਕੇ ਚੱਲਿਆ। ਇੱਕ ਵਿਦਵਾਨ ਲਿਖਾਰੀ ਨੇ ਲਿਖਿਆ, ਕਹਿੰਦਾ ਇੱਕ ਵਾਰੀ ਫਿਰ ਝਾਕਣ ਲੱਗੀਆਂ ਕੌਮ ਸਾਡੀ ਵੱਲ ਗਹਿਰੀਆਂ ਅੱਖਾਂ। ਇੱਕ ਵਾਰੀ ਫਿਰ ਝਾਕਣ ਲੱਗੀਆਂ, ਹਮੇਸ਼ਾ ਹੀ ਝਾਕਦੀਆਂ ਰਹਿੰਦੀਆਂ ਕਿ ਇਹਨਾਂ ਨੂੰ ਮਾਰ ਦਿੱਤਾ ਜਾਵੇ। ਇੱਕ ਵਾਰੀ ਫਿਰ ਝਾਕਣ ਲੱਗੀਆਂ ਕੌਮ ਸਾਡੀ ਵੱਲ ਗਹਿਰੀਆਂ ਅੱਖਾਂ। ਉਂਝ ਤਾਂ ਐਡੀ ਗੱਲ ਨਹੀਂ ਕੋਈ, ਧਰਮ ਸਾਡੇ ਨੂੰ ਰੱਬ ਦੀਆਂ ਰੱਖਾਂ। ਦੰਦਾਂ ਨਾਲ ਕੋਈ ਚੱਬ ਲਊਗਾ, ਐਡੇ ਵੀ ਨਹੀਂ ਸੋਲ ਮਖਾਣੇ। ਵੈਰੀ ਨਾਲ ਸਲੂਕ ਕੀ ਕਰਨਾ, ਇਹ ਨਾ ਸਾਡਾ ਵੈਰੀ ਜਾਣੇ। ਸਾਡਾ ਹੈ ਈਮਾਨ ਅਜੇ ਵੀ, ਅਸਾਂ ਸ਼ਾਂਤੀ ਭੰਗ ਨਹੀਂ ਕਰਨੀ। ਅਮਨ ਦੀ ਖਾਤਰ ਤੇਗ ਚੁੱਕਾਂਗੇ, ਲਾਲਚ ਦੇ ਲਈ ਜੰਗ ਨਹੀਂ ਕਰਨੀ। ਅਮਨ ਦੀ ਖਾਤਰ ਤੇਗ ਚੁੱਕਾਂਗੇ, ਲਾਲਚ ਦੇ ਲਈ ਜੰਗ ਨਹੀਂ ਕਰਨੀ। ਪਰ ਸਾਡੀ ਆਜ਼ਾਦੀ ਦੇ ਬਲ ਜੇ ਕੋਈ ਮੂਰਖ ਮੁੱਕੇ ਤਾਣੇ, ਸਾਡੀ ਅਮਨ ਦੀ ਨੀਤੀ ਤਾਈ ਜੇ ਕੋਈ ਕਮਜ਼ੋਰੀ ਜਾਣੇ ਤਾਂ ਉਹ ਕੰਨ ਖੋਲ ਕੇ ਸੁਣ ਲੈ ਕਿ ਇੱਥੇ ਸ਼ੀਰੀਆਂ ਦੇ ਦੁੱਧ ਕਿਸੇ ਨਹੀਂ ਚੁੰਗੇ। ਉਹ ਨਹੀਂ ਮਾਂ ਨੇ ਹਜੇ ਜੰਮਿਆ ਜਿਹੜਾ ਸਾਡੀ ਗੈਰਤ ਲੁੰਗੇ। ਆ ਸ਼ੇਰਾਂ ਦੇ ਬੱਗ ਸ਼ਾਂਤ ਖਲੋਤੇ, ਜਿਸ ਦਾ ਦਿਲ ਚਾਹੇ ਅਜ਼ਮਾਏ। ਪਰਦੇ ਕਿਸੇ ਜ਼ਰੂਰੀ ਆਉਣਾ ਤਾਂ ਕੱਫਣ ਦਾ ਭਾ ਪੁੱਛ ਕੇ ਆਏ। ਸਿੱਖ ਕੌਮ ਪਹਿਲ ਕਰਦੀ ਨਹੀਂ ਤੇ ਉਧਾਰ ਕਦੇ ਰੱਖਦੀ ਨਹੀਂ। ਇਹ ਮੈਂ ਕਵਿਤਾ ਤੇ ਵੈਸੇ ਬੱਸ ਵਿੱਚ ਬੈਠੇ ਨੇ ਲਿਖ ਦਿੱਤੀ ਸੀ, ਪਰ ਇਸ ਕਵਿਤਾ ਨੂੰ ਤੁਸੀਂ ਬਹੁਤ ਮਾਣ ਦਿੱਤਾ। ਸਿੱਖ ਕੌਮ ਨਾਲ ਮੱਥਾ ਜਿਹਨੇ ਲਾਇਆ, ਸਿੰਘਾਂ ਨੇ ਗੱਡੀ ਚਾੜ ਛੱਡਿਆ।
खोनी बिका दे रोया गए बाबू सिंह बंडिया खूब जकारे लागे रंगड़ताई राजा खोनी बिका दे रोया गए बाबू सिंह बंडिया खूब जकारे लागे ऐसा मामला में सिंगा भुगताया सिंगारी जागू तार छटिया नाम नाम मत्ता जी ने लाया सिंगा ने गड्डी जान छटिया ਮੱਥਾ ਜਿਹਨੇ ਲਾਇਆ ਸਿੰਘਾਂ ਨੇ ਗੱਡੀ ਚਾੜ ਛੱਡਿਆ। ਸਾਰੀ ਸੰਗਤ ਨੇ ਸਾਰੇ ਪ੍ਰੋਗਰਾਮ ਨੂੰ ਬਹੁਤ ਪਿਆਰ ਨਾਲ ਸੁਣਿਆ। ਮੈਂ ਆਪ ਜੀ ਦਾ ਕਰਜ਼ਦਾਰ ਹਾਂ। ਸਾਰੀਆਂ ਸੰਗਤਾਂ ਤੁਸੀਂ ਮੇਰੇ ਆਪਣੇ ਹੋ, ਬਹੁਤਿਆਂ ਦੇ ਨਾਮਾਂ ਅਤੇ ਚਿਹਰਿਆਂ ਤੋਂ ਮੈਂ ਜਾਣੂ ਵੀ ਹਾਂ, ਪਰ ਮੈਂ ਮੁਆਫੀ ਮੰਗਦਾ ਕਿ ਸਮੇਂ ਦੀ ਨਜਾਕਤ ਨੂੰ ਮੁੱਖ ਰੱਖਦਾ ਹੋਇਆ ਬਿਨਾਂ ਕਿਸੇ ਦਾ ਨਾਮ ਲੈਣ ਤੋਂ ਸਾਰਿਆਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਦਾ ਹੈ। ਵਾਹਿਗੁਰੂ ਜੀ ਸਾਰਿਆਂ ਨੂੰ ਨਿਤਨੇਮ ਦੀ ਦਾਤ ਬਖਸ਼ਿਸ਼ ਕਰਨ, ਅਮਰ ਬਖਸ਼ਿਸ਼ ਕਰਨ, ਬਾਣੀ ਦਾ ਪਿਆਰ ਬਖਸ਼ਿਸ਼ ਕਰਨ। ਦੋ ਨੂੰ ਬਹੁਤ ਚੰਗਾ ਲੱਗਦਾ ਹੈ। ਜਿਹੜਾ ਗੁਰੂ ਨੂੰ ਚੰਗਾ ਲੱਗੇ ਉਹਨੂੰ ਸਾਰੀ ਦੁਨੀਆ ਚੰਗਾ ਕਹਿੰਦੀ। ਦੂਜੀ ਬੇਨਤੀ ਹੈ, ਜੇ ਅਸੀਂ ਆਪਣੀ ਅਡਰੀ ਕੌਮ ਦਾ ਐਲਾਨ ਕਰਦੇ ਹਾਂ ਤੇ ਅਸੀਂ ਗੁਰੂ ਸਾਹਿਬ ਦੇ ਦਿੱਤੇ ਉਪਦੇਸ਼ ਮੁਤਾਬਕ ਸਾਬਤ ਸੂਰਤ ਬਣੀਏ, ਕੇਸਾਧਾਰੀ ਬਣੀਏ, ਸੋਹਣੀਆਂ ਦਸਤਾਰਾਂ ਸਜਾਈਏ, ਜਿੱਥੇ ਵੀ ਤੁਰੇ ਜਾਈਏ ਤੇ ਲੋਕ ਕਹਿਣ ਵੀ ਆ ਗੁਰੂ ਗੋਬਿੰਦ ਸਿੰਘ ਦੀ ਫੌਜ ਜਾ ਰਹੀ ਹੈ। ਆਸ ਕਰਦਾ ਹਾਂ ਬੇਨਤੀਆਂ ਪ੍ਰਵਾਨ ਕਰੋਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਤੋਂ ਬਾਅਦ ਵਿੱਚ ਬਲਰਾਜ ਸਿੰਘ ਹੋਣਾ ਨੇ ਬੋਲਣਾ ਹੈ। ਪੱਕੇ ਅਮਰੀਕਾ ਵਾਲੇ, ਮੈਂ ਤਾਂ 15 ਦਿਨਾਂ ਵਾਸਤੇ ਅਮਰੀਕਾ ਆਇਆ। ਮੈਂ ਤਾਂ 15 ਦਿਨਾਂ ਵਾਸਤੇ ਆਇਆ ਜੁਬਾ ਸਿਟੀ ਨਗਰ ਕੀਰਤਨ ਵਾਸਤੇ, ਤੇ ਮੇਰੇ ਨਾਲ ਦੇ ਸਾਥੀ ਕਿਸੇ ਕਾਰਨ ਆ ਨਾ ਸਕੇ ਤੇ ਇੱਧਰ ਇਹਨਾਂ ਤਿੰਨਾਂ ਸਿੰਘਾਂ ਦਾ ਮੈਂ ਬਹੁਤ ਦਿਲੋਂ ਰਿਣੀ ਆ। ਇਹਨਾਂ ਮੇਰੀ ਬੇਨਤੀ ਪ੍ਰਵਾਨ ਕਰਕੇ ਮੇਰਾ ਸਾਥ ਨਿਭਾ ਕੇ ਮੈਨੂੰ ਦੁੱਗਣਾ ਹੌਸਲਾ ਬਖਸ਼ਿਸ਼ ਕੀਤਾ ਹੈ। ਸਾਰਿਆਂ ਦਾ ਧੰਨਵਾਦ। ਥੋੜੇ ਚਿਰ ਵਿੱਚ ਬਹੁਤੀਆਂ ਗਲਤੀਆਂ ਕਰ ਗਏ ਹੋਵਾਂਗੇ, ਇਸ ਗੱਲ ਦੀ ਹੱਥ ਜੋੜ ਕੇ ਮੰਗਦੇ ਹਾਂ ਜੀ ਮੁਆਫੀ। ਸਿੱਖ ਕੌਮ ਜਿੰਨਾ ਵੀ ਮਰਜ਼ੀ ਵੱਡੇ ਤੋਂ ਵੱਡੇ ਕੰਮ ਕਰ ਲੈਣ, ਕੰਮ ਆਪ ਕਰਦੀ ਹੈ ਤੇ ਭਲਾ ਕੌਮ ਸਰਬੱਤ ਦਾ ਮੰਗਦੀ ਹੈ। ਆਓ ਆਪਾਂ ਉਸ ਸਰਬੱਤ ਦੇ ਭਲੇ ਵਾਲੀ ਵੀ ਗੱਲ ਕਰ ਲਈਏ। ਸਾਰੀ ਸੰਗਤ ਆਸ਼ੀਸ਼ ਦਿਓ, ਆਖੋ ਜੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਸਰੂਪ ਸਿੰਘ ਕੜਿਆਲਾ ਤੇ ਉਹਨਾਂ ਦੇ ਢਾਡੀ ਜਥੇ ਦਾ, ਜਿਨ੍ਹਾਂ ਨੇ ਇਸ ਸਮਾਗਮ ਦੀ ਬਹੁਤ ਹੀ ਵਧੀਆ ਢੰਗ ਦੇ ਨਾਲ ਸ਼ੁਰੂਆਤ। ਸਮਾਂ ਆਪਣੇ ਕੋਲ ਘੱਟ ਆ ਤੇ ਬੁਲਾਰੇ ਆਪਣੇ ਕੋਲ ਕਾਫੀ ਨੇ। ਜਿਹੜੇ ਕੁਝ ਅਸੈਂਬਲੀ ਮੈਂਬਰਸ ਆ ਉਹ ਵੀ ਆਪਣੇ ਨਾਲ ਜੁੜੇ ਆ, ਤੇ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਦਾ ਹਾਂ ਨੈਨਦੀਪ ਸਿੰਘ ਜਕਾਰਾ ਮੂਵਮੈਂਟ, ਜਿਨ੍ਹਾਂ ਇਸ ਮਾਰਚ ਨੂੰ
ਇਹ ਐਗਜ਼ੈਕਟਿਵ ਡਾਇਰੈਕਟਰ ਨੇ ਜਗਾਰਾ ਮੂਵਮੈਂਟ ਦੇ ਫਾਊਂਡਰ ਨੇ ਤੇ ਹੁਣ ਮੈਂ ਬੇਨਤੀ ਕਰਦਾ ਹਾਂ ਵੀ ਕੁਝ ਮਿੰਟ ਸੰਗਤਾਂ ਦੇ ਨਾਲ ਜਿਹੜੇ ਆਪਣੇ ਵਿਚਾਰ ਸਾਂਝੇ ਕਰਨ। ਗੁਰੂ ਪਿਆਰੇ ਸਾਧ ਸੰਗਤ ਜੀ, ਫਤਿਹ ਦੇ ਜਵਾਬ ਗੱਜ ਵੱਜ ਕੇ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। मैं इस वक्त बहुत ही टाइम नहीं लेना चाहूँगा क्योंकि मैं बाद चो थोड़ी दसूँगा मतलब इस सफर के बारे, इस मोर्चे के बारे। पर जदों असीं शुरू किया इसी उत्थे बेकरस्फील्ड दे विच अक्टूबर 2 तरीक उस वेले एक असैंबली मैंबर उत्थे जदों असीं गुरु नानक सिख मिशन के शुरुआत दे विच उन्हां ने अरदास कीती सी। So I'm going to ask if Assemblymember Jasmeet Baines will come and share a few words with the Sangat. And she will also be joined by some of our Central Valley champions, Assemblymember Esmeralda Soria, as well as State Senator Ana Caballero. So I'm going to ask if they will come, and also our very local mayor here to join us, Mayor Steinberg from Sacramento. So I'm going to have Assemblymember Jasmeet. We'll have Senator Caballero share a few words first. You want to hold it? That one? I can do that. Oh, that's great. It's even better. Good morning, everybody. Good morning. Buenos dias. Welcome to the state capital of California. I'm Senator Ana Caballero, and I'm from the Central Valley. And it gives me great pleasure to welcome you to your state capital. Welcome to the marchers and to all of the participants in the Sikh community and families of all faiths that believe in peace and who seek justice for religious persecution. I want to thank Mr. Deep Singh for the invitation to join the marchers in Merced and to give a few comments today. I'm here to say that the rise of transnational repression is unacceptable in any society and highlights patterns of harassment, threats, and assaults directed at individuals based on their political and religious views. It is vital for all of us to stand together against these injustices to ensure that no group is persecuted. I fully support the efforts to raise awareness, combat misinformation, and advocate for the rights of the Sikh American community. My professional career has been dedicated to the protection of civil rights. I have worked with local Sikh American groups to raise cultural and religious awareness and to improve the relationship with the California Highway Patrol. And I have committed to work with my colleagues in the legislature to take swift and immediate action to ensure the health and safety of all members of the community. Living under the threat of violence is unacceptable, and you have a champion and an ally in me. Now more than ever, it is critical to work towards a peaceful and fair society, focusing on peace, especially in a world that is currently far from peaceful. In my experience visiting Gurdwaras, I have been offered a hot meal, a place to stay, and am welcomed with respect and kindness. Part of the Sikh belief that I admire is that everyone is treated equally and that leaders stand as protectors of the vulnerable, offering generosity, compassion, and service to humanity. It is in this spirit that marchers have made their way to Sacramento, and now I have the opportunity to greet you and welcome you and to affirm that I am your ally and your friend. Thank you for educating me and our community about the challenges you face, the atrocities that have occurred, and the need for action. I look forward to working together to promote peace and understanding and to protect the rights of all individuals. Thank you for coming. Thank you for being here today. ਧੰਨਵਾਦ ਸੈਨੇਟਰ ਐਨਾ ਕਾਬੇਰੋ ਦਾ। ਸੋ ਹੁਣ ਆਪਣੇ ਨਾਲ ਅਸੈਂਬਲੀ ਵੂਮਨ ਐਸਮਰਾਲਡਾ ਸੋਰੀਆ ਉਹ ਸ਼ੇਅਰ ਕਰਨਗੇ ਆਪਣੇ ਵਿਚਾਰ। ਸਤਿ ਸ੍ਰੀ ਅਕਾਲ।
I am Assemblywoman Esmeralda Soria, a longtime friend of the Sikh community since my days on the Fresno City Council, and today I have the honor of representing the communities of Fresno, Madera, and Merced counties, which many of our Sikh brothers and sisters have made their home. Thank you to every single person that participated in this 340-plus mile Fearless for Justice March. From Bakersfield to Sacramento, even if it was just to pray together, to walk 1 mile, 5 miles, or the entire stretch. You are all part of a movement that started in Bakersfield, Kerman, and Fresno over 8 years ago with local resolutions recognizing the 1984 Sikh genocide, which I had the great honor of co-sponsoring in the city of Fresno. Today, as we mark the 40th anniversary of the Sikh genocide, I will say that I am proud to have co-authored with Assemblywoman Jasmine Baines the Assembly resolution acknowledging for the first time the Sikh genocide here from the state capitol. I applaud the Assemblywoman for her efforts to bring your voice to Sacramento and your community's courage to educate our communities on this history, even amidst threats and the transnational repression that we are seeing and hearing about. We all know it's important to know our history and the history so that it's not repeated again. Today, I also want to express that I stand with all of you in solidarity and support your efforts to educate, to bring awareness to our communities, not just about the genocide that has occurred in 1984, but also to ensure that your American freedoms are protected, which allow you to exercise your First Amendment right to speak freely, including, we know, criticizing our own government or other authorities without fear of threats or violence. We have a lot of work to do in this next legislative session, but I'm ready to once again sponsor or co-author and support the transnational repression piece of legislation, and furthermore, urge the governor to support these efforts. But we also need Congress to act. We need them to pass the genocide resolution as well as take serious the acts of transnational repression. Our Sikh brothers and sisters must feel safe and be safe in our country. At this time, I just want to give a shout out to recognize one individual, and I wanted to say his name, Mr. Rajinder Singh Chauhan, who is a 1984 survivor who lost many of his family members and has been on this journey from day one, walking every single mile. I want to just recognize, his efforts to make sure that this was made well aware. So, I am honored to be here today. Thank you for including me in this important and historic day in the state of California. Thank you. So ਇਸ ਹਨ ਅਸੈਂਬਲੀਵੂਮਨ ਐਸਮਰਲਡਾ ਸੋਰੀਆ। ਸੋ ਬਹੁਤ ਲੰਬੇ ਸਮੇਂ ਤੋਂ ਸਿੱਖਾਂ ਦੇ ਨਾਲ ਇਹ ਮਦਦ ਕਰਦੇ ਆ ਰਹੇ ਆ ਤੇ ਨਾਓ ਆਈ ਵੁੱਡ ਲਾਈਕ ਟੂ ਵੈਲਕਮ ਸੈਕਰਾਮੈਂਟੋ ਮੇਅਰ ਡੈਰਲ ਸਟਾਈਨਬਰਗ। He wants to share his thoughts. Thank you. Thank you. Welcome to your state capital, your city, the proud city of Sacramento. I am
the mayor of Sacramento, and I'm also a proud Jewish American. And we often say among our people that the only way to prevent more evil, the only way to prevent more discrimination, the only way to prevent more genocide is to teach it, is to acknowledge it, is to remember it. Not just for the victims, but for everyone to see what happens when anyone is allowed to treat someone else as something other than a full human being. And so we must recognize the 1984 Sikh genocide. We must recognize it. We must do more than recognize it. We must teach it. We must make sure that all generations of Californians and Americans know what happened, with the belief and the faith that that is the only way to minimize the chance that it can ever happen again. I used to have another job. I was the president pro tem of the state senate from 2008 to 2014, and had the privilege to work in this beautiful building behind us. And I remember 12 years ago when 2 Sikh Americans were killed in Elk Grove, California, just south of here. And thank God we have the great mayor, Bobby Singh Allen, my friend, as mayor of Elk Grove. That was a terrible time and a terrible day. And I remember gathering with many Sikh Americans here at the Capitol and having the honor to don the turban and to say to you back then, 12 years ago, today, we are all Sikh Americans. And as you deal with the unacceptable transnational discrimination, who believes that anything like that could happen in the modern world? But it is the reality, and it is your reality. Just as in 2012, you were not standing alone. Here today in 2024, on the steps of your state capitol, let me proclaim loud and clear again, you do not stand alone. You will never stand alone. We stand with you. We are all Sikh Americans. We are all Americans. This is your country. To be able to express yourself freely, to be able to live the good and great American life while uplifting the Sikh faith and the Sikh culture. That's the best of American values, and that's why I'm here today. Thank you very much, everybody. Thank you, Mayor Steinberg. Thank you, Assemblywoman Esmeralda Soria and Senator Anna Caballero. So, ਜਿੱਦਾਂ ਤੁਸੀਂ ਸੁਣਿਆ ਇਹਨਾਂ ਸਾਰਿਆਂ ਨੇ ਸਿੱਖਾਂ ਦੇ ਨਾਲ ਖੜਨ ਦੀ ਗੱਲ ਕੀਤੀ, ਖੜੇ ਆ, ਖੜ ਰਹੇ ਆ, ਇਹ ਆਪਣੇ ਨਾਲ ਨੇ। ਜ਼ੋਰਦਾਰ ਇੱਕ ਇਹਨਾਂ ਦੇ ਲਈ ਤਾੜੀਆਂ ਤੇ ਬੋਲੇ ਸੋਨਿਹਾਲ। ट्रांसनैशनल रिप्रैशन के मुद्दे के उत्ते ये अपने नाल ने, सिख जैनोसाइड के मुद्दे के उत्ते ये अपने नाल ने, ह्यूमन राइट्स की गल करते हैं, इंसान को इंसान समझने की गल जिहड़ी वो कह रहे हैं कि भारत को भी उही कुछ करना चाहिए। अमरीका की सॉवरेनिटी, अमरीका की प्रभुसत्ता के उत्ते जब सवाल आता है तो सारे, चाहे वो खब्बे पासे दे आ, चाहे वो सज्जे पासे दे आ, वो नाल आके खड़ते हैं, चाहे वो रिपब्लिकन्स ने, चाहे वो डेमोक्रेट्स ने। बाई पार्टीजन आपां नूं जिहड़ा इस पूरे माहौल दे विच देखण नूं मिल रहा है। सो इन्हां दा असीं धन्नवाद करते हैं। ते हुण मैं इंट्रोड्यूस करना चाहता हां जिहड़े अपने असैंबली वूमन डॉक्टर जसमीत कौर बैंस, उन्हां नूं जिन्हां ने पिछले बरे सिख जैनोसाइड का मता इस असैंबली दे विच पिछे जिथे आपां खड़े हैं, जिसदियां
ਬਰੂਹਾ ਦੇ ਖੜੇ ਆ ਇੱਥੇ ਉਸ ਨੂੰ ਰੈਕੋਗਨਾਈਜ਼ ਕਰਾਇਆ। ਫਿਰ ਉਸ ਤੋਂ ਬਾਅਦ ਦੇ ਵਿੱਚ ਟ੍ਰਾਂਸਨੈਸ਼ਨਲ ਰਿਪਰੈਸ਼ਨ ਦਾ ਬਿੱਲ ਲਿਆਂਦਾ। ਅਨਫੋਰਚੂਨੇਟਲੀ ਸੈਨੇਟਰ ਐਨਾ ਕਬੀਰਾ ਨੂੰ ਉਦੋਂ ਪਤਾ ਨਹੀਂ ਸੀਗਾ, she didn't know what was the bill about at the time. ਉਹਨਾਂ ਨੂੰ ਗਲਤ information, she was fed wrong information, and that bill was put into a cold bucket, I would say, ਠੰਡੇ ਬਸਤੇ 'ਚ ਪਾਤਾ ਸੀਗਾ। ਸੋ ਪਰ ਹੁਣ ਜਦੋਂ ਉਹਨਾਂ ਨੂੰ ਪਤਾ ਲੱਗਾ ਆ, ਗੱਲ ਕੀਤੀ ਆ, ਤੇ ਉਹ ਆਪਣੇ ਨਾਲ ਜੁੜੇ ਆ। ਸੋ ਡਾਕਟਰ ਜਸਮੀਤ ਬੈਂਸ ਜਿਨ੍ਹਾਂ ਨੇ ਸਿੱਖਾਂ ਦੀ ਆਵਾਜ਼ ਇਸ ਅਸੈਂਬਲੀ 'ਚ ਬੁਲੰਦ ਕੀਤੀ, ਸਿੱਖਾਂ ਦੇ ਬਾਰੇ ਬਹੁਤ ਕੁਝ ਦੱਸਿਆ। ਮੈਂ ਚਾਹੁੰਦਾ ਆ ਵੀ ਤੁਸੀਂ ਸਾਰੇ ਜਾਣੇ ਜਕਾਰੇ ਦੇ ਨਾਲ ਉਹਨਾਂ ਨੂੰ ਜੀਆਂ ਨੂੰ ਆਖੋ ਤੇ ਆਪਾਂ ਉਹਨਾਂ ਦੇ ਵਿਚਾਰ ਸੁਣਦੇ ਆ। ਬੋਲੇ ਸੋ ਨਿਹਾਲ। ਸਾਧ ਸੰਗਤ ਜੀ ਸਾਰੇ ਜਾਣੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। First of all, I want to start off with thank you. Thank you to everybody that has shown up today. Thank you to notable people that are here. We have civil rights advocate Dolores Huerta that has joined us. And all of my colleagues and Senator Ana Caballero, Assemblymember Soria, our Mayor Steinberg, for those amazing, amazing speeches that they just made. And thank you to Jakarta, Mandeep, for putting and organizing such an amazing, amazing march. 300,000 turke aaye sare to make it known here. 350 plus miles we have walked from Bakersfield all the way to Sacramento to make sure that this building, government here knows who we are, what we are about. We are not terrorists. We're Sikh Americans. We are people that have fled persecution. Jali Saab Bella Esiden. The Indian government called for the annihilation and to destroy the Sikh community. 40 years ago today, they went on the radio, they went on the television, and they said, kill as many Sikh people as you want. Law enforcement will do nothing. Shame, shame, Indian government. What happened at that time? They tried to erase. They tried to say nothing happened in 1984. What are you talking about? Gintila, they cut down the numbers of people that were reported. Ajay vi minu unna di chita sundiyan. Sade behna, sade brava. Jinna nu khich ke bahar leke aaye, they burned them alive, raped the women. In 4 to 6 days they killed we all know, on the upwards of hundreds of thousands of Sikhs. So many were murdered within that time. And the Indian government said, go ahead and destroy the community. We don't need them anymore. There's no need, there's no purpose for the Sikh identity anymore. How can that be said about my identity? How can that be said about anybody's identity? We are the people that protected the vulnerable, the people that could not stand up in India. We protected everyone. For us, you won't hear the word Sikh phobia. You will hear the word, and the actual word, which is xenophobia. The anti-Asian hate that is happening to every single community
in the Asian community. And for you to make a comment that is only about your hate is denying the hate of all other communities. We will not tolerate that. When I became elected, and I became the first Sikh American elected to state office, I knew that this was the opportunity to make sure that what happened in 1984 was not a pogrom or a riot, but it was recognized for what it exactly was. It was a genocide to destroy our community, to destroy our identity by the Indian government, and it is still happening today. Still today, there are efforts to destroy our community. Why? The Sikh community is very small. Our numbers are small. We are a minority amongst the world. Why do we have to be destroyed? What happens to our identity? What happens to the future of our community? And I have something to announce today. Something I have not told the press yet. I was waiting for this moment. Because this march, this movement did something. It created that spark of awareness that was needed. And I'm very proud to announce that with the co-authorship of Senator Ana Caballero, Assemblymember Esmeralda Soria, we will be bringing back the transnational repression bill first week of January with an urgency clause to go straight to the governor's office. TNR is not gone. Transnational repression is still happening. And one thing is, ਸਾਧ ਜੀ ਤੁਹਾਡੀ ਧੀ ਇੱਥੇ ਖੜੀ ਆ ਤੇ ਮੈਂ ਹਟਣਾ ਨਹੀਂਗਾ। ਨਾ ਮੈਂ ਉਸ ਦਿਨ ਹਟੀ ਸੀ, ਨਾ ਮੈਂ ਹੁਣ ਹਟਣਾ ਆ। Because my identity is being threatened. I am so proud of my identity as Sikh American. I am so proud of every single person that has shown up today. You make the work here important. If your voices are not heard, we would not have been able to make sure that that bill gets brought back. And with an urgency clause. My community of Sikh means we protect all. We, after 9/11, when our community was labeled as terrorists, what did we do? We didn't say, oh no, we're not Muslim, no. Our statement was condemn terrorists, not turbans. Don't condemn Muslims or any other faith. We are accepting of everyone because we are the protectors of everyone. And I will end with this. I am so proud to be standing here, so thankful to all of my colleagues that have joined me. We are definitely not alone, Mayor Steinberg, and we will not be alone, and our fight will continue. Vaheguru Ji Ka Khalsa, Vaheguru Ji Ki Fateh. I'll be sharing a little bit more about the march later, but from the bottom of my heart and from all of those that are here, we want to thank each and every of you for sharing, for providing your thoughts. We're excited about the bill. We're here to support you in the Valley, in Sacramento, and everywhere in between. Thank you so much, all of you. Bole so nihal. Sat Sri Akal.
individual ones I'm going to get for your offices. Thank you so much. And I'll share. नहीं बात जो ਅਸੀਂ ਸ਼ੇਅਰ ਕਰਾਂਗੇ। ਥੈਂਕ ਯੂ ਬਹੁਤ ਬਹੁਤ ਧੰਨਵਾਦ ਇਹਨਾਂ ਸਾਰਿਆਂ ਦਾ। ਸੋ ਇਹਨਾਂ ਨੇ ਪੂਰੀ ਸਪੋਰਟ ਕੀਤੀ ਆ। ਸੋ ਡਾਕਟਰ ਬੈਂਸ ਨੇ ਜਿੱਦਾਂ ਦੱਸਿਆ ਕਿ ਜਿਹੜਾ ਟ੍ਰਾਂਸਨੈਸ਼ਨਲ ਡਿਪਰੈਸ਼ਨ ਦਾ ਬਿੱਲ ਜੋ ਠੰਡੇ ਬਸਤੇ 'ਚ ਪਿਆ ਸੀ ਉਸ ਨੂੰ ਮੁੜ ਦੁਬਾਰਾ ਇਕੱਠੇ ਹੋ ਕੇ ਅਰਜੈਂਸੀ ਕਲੌਜ਼ ਦੇ ਨਾਲ ਜਾਣੀ ਕਿ ਜਲਦੀ ਉਸ ਨੂੰ ਪਾਸ ਕਰਾਉਣ ਵੱਲ ਨੂੰ ਜਿਹੜਾ ਉਹ ਹੋਊਗਾ ਜਨਵਰੀ ਮਹੀਨੇ ਦੇ ਵਿੱਚ। ਇਸੇ ਦਰਮਿਆਨ ਆਪਾਂ ਨੂੰ ਇਹ ਵੀ ਪਤਾ ਵੀ ਬਹੁਤ ਸਾਰੀਆਂ ਜਿਹੜੀਆਂ ਅਜਿਹੀਆਂ ਸੰਸਥਾਵਾਂ HAF ਵਰਗੀਆਂ, ਹਿੰਦੂ ਅਮਰੀਕਨ ਫਾਊਂਡੇਸ਼ਨ, COHNA ਵਰਗੀਆਂ, ਉਹ ਸਿੱਖਾਂ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾਉਂਦੀਆਂ, ਜੜ੍ਹਾਂ ਵੱਢਣ ਦੀ ਕੋਸ਼ਿਸ਼ ਕਰਦੀ ਆ। ਸਿੱਖ ਗੁਰੂ ਘਰਾਂ ਨੂੰ ਹਥਿਆਰਾਂ ਦੇ ਅੱਡੇ, ਅੱਤਵਾਦ ਦੇ ਅੱਡੇ ਤੇ ਹੋਰ ਕਈ ਕੁਛ ਆਖਦੀ ਆ। ਲਾ ਐਨਫੋਰਸਮੈਂਟ ਨੂੰ ਬਹੁਤ ਗਲਤ ਚੀਜ਼ਾਂ ਸਿੱਖ ਅਮਰੀਕਨ ਦੇ ਬਾਰੇ ਆਖਦੀ ਆ, ਉਹਨਾਂ ਦੀ ਸਰਵੇਲੈਂਸ ਕਰਨ ਨੂੰ ਜਿਹੜਾ ਉਹ ਪ੍ਰੇਰ ਰਹੀ ਆ। ਪਰ ਤੁਸੀਂ ਸਾਰੇ ਜਾਣਿਆਂ ਨੇ ਅੱਜ ਇੱਥੇ ਆ ਕੇ ਉਸ ਚੀਜ਼ ਦਾ ਜਿਹੜਾ ਕਰਾਰਾ ਜਵਾਬ ਦਿੱਤਾ ਆ ਤੇ ਆਪਾਂ ਅਜਿਹੇ ਬਿੱਲਾਂ ਦੇ ਨਾਲ ਜਿਹੜਾ ਆ ਉਸ ਨੂੰ ਪੂਰੀ ਤਰ੍ਹਾਂ ਭੰਨ ਸਕਦੇ ਆ। ਆਪਣੇ ਲੋਕਲ ਸ਼ਹਿਰਾਂ ਦੇ ਵਿੱਚ ਆਪਣੇ ਲਾ ਐਨਫੋਰਸਮੈਂਟ ਇਲੈਕਟਿਡ ਅਫੀਸ਼ੀਅਲ ਦੇ ਨਾਲ ਮਿਲੋ, ਗੱਲਬਾਤ ਕਰੋ, ਉਹਨਾਂ ਨੂੰ ਅਸਲੀ ਸਿੱਖਾਂ ਦੇ ਬਾਰੇ ਜਿਹੜਾ ਦੱਸੋ, ਨਾ ਕਿ ਜੋ ਇਸ ਤਰੀਕੇ ਦੇ ਨਾਲ ਜਿਹੜਾ ਕੂੜ ਪ੍ਰਚਾਰ ਤੁਹਾਡੇ ਬਾਰੇ ਜਿਹੜਾ ਉਹ ਕਰਦੇ ਆ। ਮੈਂ ਹੁਣ ਬੇਨਤੀ ਕਰੂੰਗਾ ਬੀਬੀ ਪਰਮਜੀਤ ਕੌਰ ਖਾਲੜਾ ਜੀ ਨੂੰ। ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਉਹ ਵਾਈਫ ਨੇ। ਜਸਵੰਤ ਸਿੰਘ ਖਾਲੜਾ ਜੀ ਕਿਸੇ ਵੀ ਜਿਹੜੀ ਇੰਟਰੋਡਕਸ਼ਨ ਦਾ ਮੁਹਤਾਜ ਤਾਂ ਨਹੀਂ ਨੇ। ਆਪਾਂ ਨੂੰ ਪਤਾ ਵੀ ਹਿਊਮਨ ਰਾਈਟਸ ਦੇ ਲਈ ਅਣਪਛਾਤੀਆਂ ਲਾਸ਼ਾਂ ਜਿਹੜੀਆਂ ਉਹਨਾਂ ਨੇ ਨਿਸ਼ਾਨਦੇਹੀ ਕਰਕੇ ਜਿਹੜੀਆਂ ਉਹ ਦੱਸੀਆਂ, ਉਹਦੇ ਕਰਕੇ ਉੱਥੋਂ ਦੀ ਜ਼ਾਲਮ ਸਰਕਾਰ ਨੇ ਉਹਨਾਂ ਨੂੰ ਹੀ ਇੱਕ ਅਣਪਛਾਤੀ ਲਾਸ਼ ਬਣਾ ਦਿੱਤਾ ਸੀ। ਆਪਾਂ ਨੂੰ ਇਹ ਵੀ ਪਤਾ ਇੱਕ ਵਾਰੀ ਇਲੈਕਸ਼ਨ ਵੀ ਇਹਨਾਂ ਨੇ ਰਨ ਕੀਤੀ ਸੀ, ਪਰ ਅਫਸੋਸ ਦੇ ਨਾਲ ਉਦੋਂ ਸਿੱਖ ਕੌਮ ਸਾਥ ਨਹੀਂ ਦਿੱਤਾ। ਪਰ ਇਸ ਵਾਰ ਆਪਾਂ ਦੇਖਿਆ ਵੀ ਇਲੈਕਸ਼ਨ ਦੇ ਵਿੱਚ ਜਿਹੜੀਆਂ ਪੰਥਕ ਧਿਰਾਂ ਨੂੰ, ਪੰਥਕ ਰਵਾਇਤਾਂ ਨੂੰ ਉਹਨਾਂ ਨੇ ਥੋੜਾ ਜਿਹੜਾ ਜਿਤਾਇਆ ਆ। ਬਹੁਤਾ ਸਮਾਂ ਨਾ ਲੈਂਦਾ ਹੋਇਆ ਮੈਂ ਜਿਹੜੇ ਆ ਬੀਬੀ ਪਰਮਜੀਤ ਕੌਰ ਖਾਲੜਾ ਜੀ ਨੂੰ ਬੇਨਤੀ ਕਰਦਾ ਆ ਉਹ ਆਉਣ, ਹਿਊਮਨ ਰਾਈਟਸ ਦੇ ਜਿਹੜੇ ਚੈਂਪੀਅਨ ਆ, ਹਿਊਮਨ ਰਾਈਟਸ ਦੀ ਗੱਲ ਆ, ਟ੍ਰਾਂਸਨੈਸ਼ਨਲ ਡਿਪਰੈਸ਼ਨ ਦੀ ਗੱਲ ਆ, ਸਿੱਖ ਜੈਨੋਸਾਈਡ ਦੀ ਗੱਲ ਆ, ਉਹਦੇ ਬਾਰੇ ਆਪਣੇ ਵਡਮੁੱਲੇ ਵਿਚਾਰ ਸਾਂਝੇ ਕਰਨ। ਬੀਬੀ ਪਰਮਜੀਤ ਕੌਰ ਖਾਲੜਾ ਜੀ। ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਂਝ ਤਾਂ ਮੈਂ ਤੁਹਾਨੂੰ ਸੁਣਨ ਆਈ ਸੀ ਕਿ ਅੱਜ, ਕਿਉਂਕਿ ਮੈਂ ਕੋਈ ਬਹੁਤਾ ਤਕੜਾ ਬੁਲਾਰਾ ਤਾਂ ਨਹੀਂ ਹੈ, ਪਰ ਮੈਂ ਗੁੱਡ ਲਿਸਨਰ ਜ਼ਰੂਰ ਹੈ। ਮੈਨੂੰ ਬਹੁਤ ਚੰਗਾ ਲੱਗਦਾ ਜਦੋਂ ਇਸ ਤਰ੍ਹਾਂ ਦੀਆਂ ਚਰਚਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਵਾਪਰੀਆਂ ਤੇ ਉਹਨਾਂ ਦੀ ਚਰਚਾ ਹੁੰਦੀ ਹੈ। ਤੇ ਉੱਥੋਂ ਚਲੋ ਅਸੀਂ ਇਹ ਤੇ ਨਹੀਂ ਕਹਿੰਦੇ ਕਿ ਅਸੀਂ ਆਪਣੀ ਜ਼ਖਮ ਉਚੇੜ ਕੇ ਕੁਛ ਸਿੰਪਥੀ ਵੇਨ ਕਰਨਾ ਚਾਹੁੰਦੇ ਹਾਂ, ਪਰ ਜਿਹੜੀ ਲੜਾਈ ਮਨੁੱਖੀ ਅਧਿਕਾਰਾਂ ਦੀ ਪੰਜਾਬ ਦੇ ਵਿੱਚ ਹੋਈ ਹੈ, ਉਲੰਘਣਾ ਹੋਈ ਹੈ, ਅਸੀਂ ਕਹਿ ਸਕਦੇ ਹਾਂ ਕਿ ਉਹ ਸਾਰਾ ਪੀਰੀਅਡ ਅਸੀਂ ਵੇਖਿਆ ਹੈ। ਮੈਂ 80 ਤੋਂ ਲੈ ਕੇ ਅੱਜ ਤੱਕ ਇਹ ਸਾਰੀ ਮੂਵਮੈਂਟ ਦੇ ਵਿੱਚ ਦੀ ਆਪਣੇ ਆਪ ਨੂੰ ਲੰਘਦਿਆਂ ਦੇਖਿਆ। ਜਿਹੜੇ ਲੋਕਾਂ ਦਾ ਜਨਮ ਹੋਇਆ ਉਹਨਾਂ ਨੂੰ ਮਿਲੀ ਵੀ ਹੈ, ਮੈਂ ਉਹਨਾਂ ਨਾਲ ਸਾਡੀ ਵਾਹ ਵੀ ਹੈ, ਉਹਨਾਂ ਲੋਕਾਂ ਦੇ ਨਾਲ ਸਾਡੀ ਸਾਂਝ ਵੀ ਹੈ, ਇੱਕ ਪਰਿਵਾਰਕ ਸਾਂਝ ਵੀ ਹੈ। ਤੇ ਮੈਨੂੰ ਲੱਗਦਾ ਹੈ ਕਿ ਅੱਜ ਦਾ ਜਿਹੜਾ ਦਿਨ ਹੈ 1 ਨਵੰਬਰ, ਇਹ ਉਹ ਦਿਨ ਹੈ ਜਿਸ ਦਿਨ ਸਾਡੇ ਘਰਾਂ ਦੇ ਵਿੱਚ ਟਾਇਰ ਪਾ ਕੇ ਸਾਨੂੰ ਸਾੜਿਆ ਗਿਆ ਸੀ। ਇਹਨੂੰ ਭੁਲਾਉਣਾ ਤੇ ਬੜੀ ਦੂਰ ਦੀ ਗੱਲ ਹੈ, ਪਰ ਅਸੀਂ ਅੱਗੇ ਕੀ ਕਰਨਾ ਹੈ? ਇਹ ਜਿਹੜਾ ਮੈਨੂੰ ਲੱਗਦਾ ਹੈ ਇਨਸਾਫ ਮਾਰਚ ਕੱਢਿਆ ਗਿਆ ਹੈ ਬੇਕਰ ਸਟਰੀਟ ਤੋਂ ਲੈ ਕੇ ਅੱਜ ਤੱਕ, ਇਹ ਮੈਂ ਸਮਝਦੀ ਹਾਂ ਕਿ ਇਹ ਇੱਕ ਅਵੇਅਰਨੈਸ ਹੈ। ਜਿਹੜੇ ਬੱਚਿਆਂ ਨੇ ਇਹਨਾਂ ਨੂੰ ਨਹੀਂ ਵੇਖਿਆ ਇਸ ਚੀਜ਼ ਨੂੰ, ਉਹਨਾਂ ਨੂੰ ਦੱਸਣ ਦੇ ਲਈ ਇਹੋ ਜਿਹੀਆਂ ਮਾਰਚ ਸਮਝ ਲਓ ਜਾਂ ਤੁਸੀਂ ਅਵੇਅਰਨੈਸ ਸਮਝ ਲਓ, ਇਹ ਬਹੁਤ ਜ਼ਰੂਰੀ ਹੈ। ਤੇ ਇਹ ਬੜੇ ਉਦਮ ਦੇ ਨਾਲ ਜਿਹੜੇ ਇੱਥੋਂ ਦੇ ਬੱਚੇ ਲੱਗੇ ਹੋਏ ਆ, ਭਾਵੇਂ ਉੱਥੇ ਕਦੇ ਨਹੀਂ ਗਏ, ਉਹਨਾਂ ਨੇ ਇਹ ਚੀਜ਼ ਨੂੰ ਸਮਝਿਆ ਨਹੀਂ ਆ ਤੇ ਹੁਣ ਉਹਨਾਂ ਨੂੰ ਦੱਸਣ ਦੀ ਲੋੜ ਹੈ।
ਤੇ ਇਹ ਜ਼ਰੂਰੀ ਸੀਗਾ ਕਿ ਇਸ ਦਿਨ ਦੇ ਉੱਤੇ ਇਹ ਜਿਹੜੀ ਕੌਮ ਹੈ ਇਹਨੂੰ ਅਵੇਅਰ ਕੀਤਾ ਜਾਵੇ। ਮੈਂ ਗੱਲ ਕਰੂੰਗੀ ਕਿ ਮੈਂ ਤਾਂ ਇਹੋ ਹੀ ਸੋਚਦੀ ਰਹਿੰਦੀ ਹਾਂ ਕਿ ਅਸੀਂ ਕਈ ਵਾਰ ਇਹ ਸੋਚਣ ਲੱਗ ਜਾਂਦੇ ਹਾਂ ਕਿ ਸਾਡੇ ਜਿਹੜੇ ਲੀਡਰ ਹੈ ਉਹ ਸਾਨੂੰ ਕੋਈ ਰਾਜ ਲੈ ਦੇਣਗੇ, ਉਹ ਸਾਨੂੰ ਕੋਈ ਐਫਰਟ ਕਰ ਦੇਣਗੇ, ਸਾਡੇ ਇਨਸਾਫ ਲਈ ਕੋਈ ਕੰਮ ਕਰਨਗੇ। ਭੁੱਲ ਜਾਓ ਇਸ ਗੱਲ ਨੂੰ। ਸਾਡੇ ਲੀਡਰ ਹੈ ਜਿਹੜੇ ਉਹ ਆਪਣੀਆਂ ਤਾਕਤਾਂ ਨੂੰ ਵਧਾਉਣ ਦੇ ਲਈ, ਆਪਣੀਆਂ ਸ਼ਕਤੀਆਂ ਨੂੰ ਵਧਾਉਣ ਦੇ ਲਈ ਥਾਂ ਥਾਂ ਸਮਝੌਤੇ ਕਰਨਗੇ, ਥਾਂ ਥਾਂ ਸਮਝੌਤੇ ਕਰਨਗੇ। ਕੁਛ ਲੋਕ ਹੀ ਹੈ ਜਦੋਂ ਸੰਤਾਂ ਦੀ ਗੱਲ ਹੁੰਦੀ ਹੈ, ਸਦੋਂ ਸਰਦਾਰ ਜਸਵੰਤ ਸਿੰਘ ਖਾਲੜਾ ਦੀ ਗੱਲ ਹੁੰਦੀ ਹੈ, ਜਿਹੜੇ ਮੌਤ ਨੂੰ ਨੇੜੇ ਕਰਕੇ ਵੇਖਦੇ ਰਹੇ, ਜਿਹੜੇ ਮੌਤ ਤੋਂ ਡਰਦੇ ਨਹੀਂ ਰਹੇ। ਹੁਣ ਤੁਸੀਂ ਆਪਣੇ ਵਿੱਚੋਂ ਵੀ ਵੇਖ ਲਓ, ਜਿਹੜਾ ਬੰਦਾ ਅੱਜ ਮੌਤ ਦਾ ਭੈ ਲਾ ਦੂਗਾ, ਮੈਨੂੰ ਲੱਗਦਾ ਕਿ ਉਹਨੂੰ ਹੋਰ ਤਾਂ ਕੋਈ ਭੈ ਹੈ ਹੀ ਨਹੀਂ ਹੈ। ਰੋਟੀ ਤਾਂ 2 ਰੋਟੀਆਂ ਦੇ ਪਰਮਾਤਮਾ ਨੇ ਤੁਹਾਡੇ ਲਈ ਲਿਖੀਆਂ ਹੀ ਹੈ, ਕਿਤੋਂ ਨਾ ਕਿਤੋਂ ਤੁਹਾਨੂੰ ਜੋੜੀ ਜਾਂਦੀ। ਤੁਸੀਂ ਕੰਮ ਕਰੋ ਜਾਂ ਨਾ ਕਰੋ, ਸਾਡੇ ਗੁਰਦੁਆਰਾ ਸਾਹਿਬਾਨਾਂ ਨੇ ਲੰਗਰ ਲਾ ਕੇ ਹੀ ਤੁਹਾਨੂੰ ਖਵਾ ਦੇਣੀਆਂ, ਤੁਹਾਨੂੰ ਉੱਥੋਂ ਹੀ ਮਿਲ ਜਾਣੇ ਨੇ। ਪਰ ਇੱਕ ਗੱਲ ਹੈ ਵੀ ਜੇ ਅਣਖ ਨਾਲ ਜਿਉਣਾ, ਮੈਂ ਕਈ ਵਾਰੀ ਸਮਝਦੀ ਹਾਂ ਕਿ ਕੋਈ ਫਾਰਮੂਲਾ ਤਾਂ ਹੋਣਾ ਚਾਹੀਦਾ ਹੈ ਨਾ ਵੀ ਸਿੱਖਾਂ ਨੂੰ ਕੀ ਹੁਣ ਕਰਨਾ ਚਾਹੀਦਾ ਹੈ। ਤੇ ਮੇਰੇ ਕੋਲ ਹੈ ਇੱਕ ਕੁੜੀ ਇਹੋ ਜਿਹੀ ਜਿਹੜੀ ਮੈਂ ਤੁਹਾਨੂੰ ਅੱਜ ਖੋਲ ਦੇਣੀ। ਮੇਰੇ ਕੋਲ ਕੁੜੀ ਹੈ ਕਿ ਜਦੋਂ ਸਿੱਖਾਂ ਦਾ ਇਸ ਤੋਂ ਵੀ ਜ਼ਿਆਦਾ ਬੁਰਾ ਹਾਲ ਸੀ, ਜਦੋਂ ਮੁਗਲਾਂ ਨੇ ਸਾਨੂੰ ਸਿਰੇ ਤੱਕ ਲੈ ਆਂਦਾ ਸੀ ਤੇ ਉਦੋਂ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਪੈਦਾ ਹੋ ਗਏ ਸੀ। ਮੈਂ ਤੁਹਾਨੂੰ ਇਹੋ ਹੀ ਕਹਿਣਾ ਚਾਹੁੰਦੀ ਹਾਂ ਕਿ ਜਿੱਥੇ ਵੀ ਕੋਈ ਅਨਿਆਂ ਹੁੰਦਾ ਉੱਥੇ ਹੀ ਬਾਬਾ ਬੋਤਾ ਸਿੰਘ ਤੇ ਉੱਥੇ ਹੀ ਬਾਬਾ ਗਰਜਾ ਸਿੰਘ ਬਣ ਗਏ। ਕਿਸੇ ਤੋਂ ਆਸ ਨਾ ਰੱਖੋ ਕਿ ਅਸੀਂ ਕਿਸੇ ਸਮਝੌਤੇ ਨਾਲ ਕਿਸੇ ਤਰ੍ਹਾਂ ਸਾਨੂੰ ਜਿਹੜਾ ਇਹ ਰਾਜ ਮਿਲ ਜੂਗਾ। ਠੀਕ ਹੈ, ਡਿਪਲੋਮੈਸੀ ਡਿਪਲੋਮੈਟਿਕ ਢੰਗ ਨਾਲ ਹੁਣ ਮੌਕਾ ਮੇਲ ਬਣ ਗਿਆ ਹੈ। ਜਿਹੜੇ ਲੋਕ ਜੀਓ ਪੋਲਿਟਿਕਸ ਸਮਝਦੇ ਆ, ਮੈਨੂੰ ਲੱਗਦਾ ਹੈ ਕਿ ਉਹ ਇਸ ਗੱਲ ਨੂੰ ਜ਼ਿਆਦਾ ਸਮਝਦੇ ਆ ਕਿ ਜੇ ਸਿੱਖਾਂ ਨੇ ਕੁਛ ਲੈਣਾ ਹੈ, 47 ਵਾਲੀ ਗਲਤੀ ਨਹੀਂ ਕਰਨੀ, ਤਾਂ ਫਿਰ ਡਿਪਲੋਮੈਸੀ ਵੀ ਬੜੀ ਜ਼ਰੂਰੀ ਹੈ। ਪਰ ਡਿਪਲੋਮੈਸੀ ਇਹੋ ਜਿਹੀ ਨਾ ਹੋਵੇ ਕਿ ਅਸੀਂ ਫਿਰ ਉਸੇ ਵਿੱਚ ਫਸ ਗਏ, ਉਸੇ ਉਲਝਣ ਵਿੱਚ ਫਸ ਗਏ ਜਿਹੋ ਜਿਹੀ 47 ਵਿੱਚ ਫਸੀ ਸੀ। ਕਿਉਂਕਿ ਸਾਡੇ ਲੀਡਰ ਤਾਂ ਵਿਕਾਊ ਹੈ, ਉਹ ਵੀ ਚਾਹੁੰਦੇ ਆ ਕਿ ਸਾਨੂੰ ਰਾਜ ਕਰਨ ਦੇ ਲਈ ਜਿਹੜਾ ਕੋਈ ਨਾ ਕੋਈ ਤਰੀਕਾ ਲੱਭ ਜੇ ਤੇ ਉਹ ਉਸੇ ਤਰ੍ਹਾਂ ਕਰਦੇ ਰਹਿਣ। ਹੁਣ ਪਰਮਾਤਮਾ ਨੇ ਤੁਹਾਡੇ ਤੇ ਕਿਰਪਾ ਕੀਤੀ ਹੈ। ਕੀ ਕਿਰਪਾ ਕੀਤੀ ਆ? ਆਪਣੇ ਤੇ ਪਤਾ ਨਹੀਂ ਹਜੇ ਹੋਈ ਹੈ ਕਿ ਨਹੀਂ ਹੋਈ। ਬਾਦਲ ਪਰਿਵਾਰ ਤੇ ਤਾਂ ਕਿਰਪਾ ਹੋ ਗਈ ਨਾ। ਉਹਨਾਂ ਨੂੰ ਜੋ ਲੋਕਾਂ ਨੇ ਅਰਦਾਸਾਂ ਕੀਤੀਆਂ ਸੀ, ਜੋ ਬੀਬੀ ਸਿਮਰਤ ਕੌਰ ਬਾਦਲ ਨੇ ਅਰਦਾਸ ਕੀਤੀ ਸੀਗੀ, ਤੇ ਵਾਹਿਗੁਰੂ ਉਹਨਾਂ ਨੂੰ ਉੱਥੇ ਲੈ ਆਇਆ। ਅੱਜ ਉਹਨਾਂ ਦੇ ਜਿਹੜਾ ਟੈਗ ਲੱਗ ਗਿਆ, ਜਿਹੜਾ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ, ਜਿੰਨਾ ਸਦੀਆਂ ਤੱਕ ਚਲੇ ਜਾਣ, ਜਿੰਨਾ ਮਰਜ਼ੀ ਇਤਿਹਾਸ ਲਿਖਿਆ ਜਾਵੇ, ਜਿਹੜਾ ਇਹ ਟੈਗ ਉਹਨਾਂ ਦੀ ਤਖਤੀ ਪਤਾ ਨਹੀਂ ਦੇ ਗਲ 'ਚ ਪੈਣੀ ਹੈ ਕਿ ਨਹੀਂ ਪੈਣੀ। ਪਰ ਸਿੱਖ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਉਹਨਾਂ ਨੂੰ ਹਜੇ ਇੱਥੋਂ ਤੱਕ ਹੀ ਲੈ ਕੇ ਆਉਂਦਾ। ਅਸੀਂ ਜਿੱਥੇ ਜ਼ੁਲਮ ਸਹਿੰਦੇ ਆਏ ਹਾਂ, ਜਿਵੇਂ ਪੰਜਾਬ ਦੇ ਵਿੱਚ 78 ਤੋਂ ਲੈ ਕੇ 95 ਤੱਕ ਦਾ ਸਮਾਂ, ਲੋਕ ਇਹਨੂੰ ਕਹਿੰਦੇ ਆ ਕਿ ਇਹ ਜਿਹੜਾ ਸਮਾਂ ਹੈ ਇਹ ਕਾਲਾ ਦੌਰ ਹੈ, ਇਹ ਅੱਤਵਾਦੀਆਂ ਦਾ ਦੌਰ ਹੈ। ਨਹੀਂ, ਇਹ ਬਹੁਤ ਵੱਡਾ ਸਿੱਖ ਕੌਮ ਦੇ ਲਈ ਮੈਨੂੰ ਲੱਗਦਾ ਇੱਕ ਸੁਨਹਿਰੀ ਸਮਾਂ ਹੈ। 47 ਤੋਂ ਪਹਿਲਾਂ ਅਸੀਂ ਕੀ ਸੋਚਦੇ ਸੀਗੇ? ਅਸੀਂ 47 ਵਾਲਾ ਦਰਦ ਹੰਡਾਇਆ। 10 ਲੱਖ ਲੋਕ ਜਿਹੜੇ ਆ ਉਹ ਮਾਰੇ ਗਏ ਤੇ 10 ਲੋਕ ਉਹ ਅਸੀਂ ਅਜੇ ਭਰਪਾਈ ਨਹੀਂ ਕਰ ਸਕੇ ਤੇ 84 ਵਾਲਾ ਕਾਂਡ ਵਾਪਰ ਗਿਆ। ਜੇ ਤੁਸੀਂ ਇਸ ਤਰ੍ਹਾਂ ਵਾਪਰਦੇ ਘਟਨਾਕ੍ਰਮ ਨੂੰ ਵੇਖਣਾ ਹੈ ਤਾਂ 30-35 ਸਾਲ ਬਾਅਦ ਜਿਹੜਾ ਨਾ ਇੱਕ ਰੈਵੋਲੂਸ਼ਨ ਸਿੱਖਾਂ ਦੇ ਵਿੱਚ ਆਉਂਦਾ ਹੈ। ਮੈਨੂੰ ਲੱਗਦਾ ਹੈ ਕਿ ਹੁਣ ਜੀਓ ਪੋਲਿਟਿਕਸ ਦੇ ਵਿੱਚ ਵੀ ਸਾਨੂੰ ਜਿਹੜਾ ਕੋਈ ਸਮਝੌਤਾ ਤਾਂ ਨਹੀਂ ਕਰਨਾ ਚਾਹੀਦਾ, ਪਰ ਇਹ ਹੈ ਵੀ ਸਾਨੂੰ ਡਿਪਲੋਮੈਟਿਕ ਢੰਗ ਦੇ ਵਰਤਣਾ ਪਵੇ ਤੇ ਜਾਂ ਜਿਹੜਾ ਗਰਜਾ ਸਿੰਘ ਤੇ ਬੋਤਾ ਸਿੰਘ ਵਾਲਾ ਢੰਗ ਵਰਤਣਾ ਪਵੇ। ਉੱਥੇ ਅਸੀਂ ਸਾਨੂੰ ਫੜ ਕੇ ਜਿਹੜਾ ਉਹ ਕਰਨਾ ਪੈਣਾ ਹੈ। ਮੈਨੂੰ ਪਿੱਛੋਂ ਇਸ਼ਾਰਾ ਹੋ ਗਿਆ। ਹੁਣ ਇਹ ਮੈਂ ਇੱਕ ਗੱਲ ਵੀ ਕਰਨੀ ਹੈ ਕਿ ਸਾਡੀ ਟੀਮ ਨੇ ਸਾਰੀਆਂ ਲੜਾਈਆਂ ਲੜੀਆਂ,
ਸਾਡੇ ਸਿੱਖਾਂ ਨੇ ਹਥਿਆਰਬੰਦ ਲੜਾਈ ਲੜੀ। ਫਿਰ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਉਹਨਾਂ ਨੂੰ ਹਥਿਆਰਬੰਦ ਯੋਧਿਆਂ ਨੂੰ ਰੈਕੋਗਨਾਈਜ਼ ਕਰਾਇਆ। ਫਿਰ ਉਸ ਤੋਂ ਬਾਅਦ ਜਿਹੜੀ ਤੀਜੀ ਗੱਲ ਹੋਈ ਆ, ਅਸੀਂ ਇਹ ਸੋਚਦੇ ਸੀਗੇ ਕਿ ਕਿਤਾਬਾਂ ਹੋਣੀਆਂ ਚਾਹੀਦੀਆਂ, ਤਾਂ ਚਲੋ ਉਹ ਵੀ ਲਿਖਤਾਂ ਦੇ ਵਿੱਚ ਆ ਗਿਆ, ਜਾਂ ਸੁਪਰੀਮ ਕੋਰਟ ਦੇ ਜਿਹੜੇ ਆਰਡਰ ਸੀ ਉਹ ਜਸਵੰਤ ਸਿੰਘ ਖਾਲੜਾ ਦੇ ਕੇਸਾਂ ਦੇ ਵਿੱਚ, ਜਾਂ ਜਿਹੜੀ ਸਾਡਾ ਜੈਨੋਸਾਈਡ ਹੋਇਆ ਉਹਦੇ ਵਿੱਚ ਸਾਰਾ ਕੁਝ ਨੰਗਾ ਹੋ ਗਿਆ। ਉਸ ਤੋਂ ਬਾਅਦ ਅਸੀਂ ਸਟੈਪ ਬਾਏ ਸਟੈਪ ਜਿਵੇਂ ਇਹ ਵੀ ਸੋਚਿਆ ਕਿ ਜੇ ਅਸੀਂ ਹਥਿਆਰਾਂ ਦੀ ਲੜਾਈ ਲੜੀ ਹੈ ਤੇ ਚਲੋ ਵਿਚਾਰਾਂ ਦੀ ਵੀ ਸਾਨੂੰ ਲੜਨੀ ਚਾਹੀਦੀ ਹੈ। ਉਹ ਜਸਵੰਤ ਸਿੰਘ ਖਾਲੜਾ ਨੇ ਵਕੀਲਾਂ ਰਾਹੀਂ ਜਿਵੇਂ ਸਾਡੀ ਟੀਮ ਨੇ ਲੜੀ, ਤੇ ਇੱਕ ਲੜਾਈ ਰਹਿੰਦੀ ਸੀਗੀ ਜਿਹੜੀ ਅਖੀਰ ਦੇ ਵਿੱਚ ਮੈਂ ਸਮਝਦੀ ਹਾਂ ਕਿ ਅਸੀਂ ਇਲੈਕਸ਼ਨ ਕੈਂਪੇਨ ਦੇ ਵਿੱਚ ਵੀ ਸੋਚਿਆ ਕਿ ਸਾਨੂੰ ਇੱਥੇ ਵੀ ਆਉਣਾ ਚਾਹੀਦਾ। ਸੰਗਤ ਦਾ ਧੰਨਵਾਦ ਹੈ, ਪੂਰੀ ਸਿੱਖ ਕੌਮ ਦਾ ਧੰਨਵਾਦ ਹੈ ਜਿਨ੍ਹਾਂ ਨੇ ਇਸ ਗੱਲ ਨੂੰ ਸਮਝਿਆ। ਤੇ ਸਾਡੇ ਉਹ 2 ਕੈਂਡੀਡੇਟ ਜਿਨ੍ਹਾਂ ਨੂੰ ਅਸੀਂ ਸਾਰਾ, ਮੈਨੂੰ ਹੁਣ ਲੱਗਦਾ ਸੀ ਤੇ ਸਾਰਾ ਪੰਜਾਬ ਜਿੱਤ ਸਕਦੇ ਸੀ ਜੇ ਅਸੀਂ ਆਪਣੇ ਕੈਂਡੀਡੇਟ ਦਿੰਦੇ, ਪਰ ਹੁਣ ਕੰਨ ਹੋਏ ਪਏ ਆ ਸੈਂਟਰ ਸਰਕਾਰ ਨੂੰ ਵੀ। ਇੱਕ ਤਾਂ ਕਿਸਾਨੀ ਮੋਰਚਾ, ਉਹਨੇ ਕੰਨ ਖੜੇ ਕੀਤੇ ਹੋਏ ਆ, ਜਿਵੇਂ ਇੰਦਰਾ ਗਾਂਧੀ ਦੇ ਕੰਨ ਖੜੇ ਕੀਤੇ ਸੀਗੇ ਸਾਡੀ ਜਿਹੜੀ ਐਮਰਜੈਂਸੀ ਦਾ ਮੋਰਚਾ ਸੀਗਾ। ਤੇ ਹੁਣ ਜਿਹੜਾ ਸਾਨੂੰ ਜਿਹੜਾ ਕਹਿਣ ਨੂੰ ਬਹੁਤ ਕੁਝ ਹੈ, ਪਰ ਮੈਂ ਤੁਹਾਨੂੰ ਅਖੀਰ ਦੇ ਵਿੱਚ ਇਹੋ ਹੀ ਬੇਨਤੀ ਕਰਦੀ ਹਾਂ ਕਿ ਤੁਸੀਂ ਆਪ ਵੀ ਅਵੇਅਰ ਹੋਵੋ। ਜਿਹੜੇ ਸੰਘਰਸ਼ ਕਰਨ ਲੱਗੇ ਉਹਨਾਂ ਨੂੰ ਤਾਂ ਕੀ ਕਹਿਣਾ, ਪਰ ਜਿਹੜੇ ਆਪਣੇ ਬੱਚੇ ਆ ਉਹਨਾਂ ਨੂੰ ਇਹਦੇ ਤੋਂ ਅਵੇਅਰ ਕਰਾਓ। ਤੇ ਜਿਹੜੀ ਕੌਮ ਦੀ ਲੜਾਈ ਹੈ ਉਹ ਚੰਗੇ ਪ੍ਰਬੰਧਕਾਂ ਦੇ ਤੇ ਚੰਗੇ ਲੀਡਰਾਂ ਦੇ ਹੱਥ ਵਿੱਚ ਦਿਓ ਤਾਂ ਕਿ ਅਸੀਂ ਅੱਗੇ ਵਧ ਸਕੀਏ। ਇਹਨਾਂ ਕਹਿ ਕੇ ਪ੍ਰਬੰਧਕਾਂ ਦਾ ਤੇ ਸਾਰੀ ਸਿੱਖ ਸੰਗਤ ਦਾ ਜਿੱਥੇ ਕਿਤੇ ਵੀ ਬੈਠੀ ਹੈ ਮੈਂ ਧੰਨਵਾਦੀ ਹਾਂ, ਕਿਉਂਕਿ ਮੈਨੂੰ ਜਿੰਨਾ ਮਾਣ ਸਤਿਕਾਰ ਬੇਸ਼ੱਕ ਖਾਲੜਾ ਸਾਹਿਬ ਦੀ ਕੁਰਬਾਨੀ ਨਾਲ ਮਿਲਿਆ। ਤੇ ਬਸ ਮੇਰਾ ਤਾਂ ਇੰਨਾ ਕੀ ਹਿੱਸਾ ਹੈ ਕਿ ਮੈਂ ਇਸ ਪੀਰੀਅਡ ਦੇ ਵਿੱਚ ਆਪਣਾ ਤਿਆਗ ਤੇ ਆਪਣਾ ਹੱਥ ਨਹੀਂ ਛੱਡਿਆ। ਤੇ ਮੈਂ ਇਸ ਤਰ੍ਹਾਂ ਸੰਗਤ ਦੇ ਵਿੱਚ ਵਿਚਰਦੀ ਰਹੀ ਤੇ ਲੋਕਾਂ ਨੇ ਬਹੁਤ ਜ਼ਿਆਦਾ ਇੱਜ਼ਤ ਦਿੱਤੀ ਹੈ ਤੇ ਪਰਮਾਤਮਾ ਇਹ ਇੱਜ਼ਤ ਮੇਰੀ ਵੀ ਬਣਾਈ ਰੱਖੀ ਤੇ ਸਿੱਖ ਕੌਮ ਦੀ ਬਣਾਈ ਰੱਖੀ। ਅਖੀਰ ਦੇ ਵਿੱਚ ਇਹਨਾਂ ਦੀ ਗਲਤੀ ਲਈ ਮਾਫੀ ਇਹਨਾਂ ਕਹਿ ਕੇ ਮੈਂ ਸਮਾਪਤੀ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬਹੁਤ ਬਹੁਤ ਧੰਨਵਾਦ ਬੀਬੀ ਪਰਮਜੀਤ ਕੌਰ ਖਾਲੜਾ ਜੀ ਦਾ, ਜਿਨ੍ਹਾਂ ਨੇ ਆਪਣੇ ਵਡਮੁੱਲੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਭਾਈ ਖਾਲੜਾ ਜੀ ਦੀ ਕੁਰਬਾਨੀ ਆਪਾਂ ਦੇਖਦੇ ਹਾਂ ਵੀ 1984 ਜਿਹੜਾ ਵਾਪਰਿਆ ਆ, ਅੱਜ ਤੋਂ 40 ਸਾਲ ਪਹਿਲਾਂ ਉਹ ਸਾਰਾ ਕੁਝ ਵਾਪਰਿਆ। ਜਕਾਰਾ ਮੂਵਮੈਂਟ ਵਾਲੇ ਨੌਜਵਾਨਾਂ ਵਿੱਚੋਂ ਸ਼ਾਇਦ ਹੀ ਕੋਈ 40 ਸਾਲ ਦਾ ਹੋਵੇ। ਉਹਨਾਂ ਨੇ ਆਪ ਨਹੀਂ ਦੇਖਿਆ, ਪਰ ਵੀ ਫਿਰ ਵੀ ਉਹ ਕੌਮ ਦੇ ਦਰਦ ਨੂੰ ਸਮਝਦੇ ਹੋਏ ਇਹਨਾਂ ਨੇ ਇਹ ਜਿਹੜਾ ਮਾਰਚ ਲੱਭਿਆ। ਬਹੁਤ ਸਾਰੇ ਜਿਹੜੇ ਤੁਸੀਂ ਇੱਥੇ ਬੈਠੇ ਆ, ਤੁਸੀਂ ਆਪ ਉਹ ਸੰਤਾਪ ਹਟਾਏ, ਆਪ ਉਹ ਸਾਰਾ ਕੁਝ ਝੱਲਿਆ, ਤਾਂ ਹੀ ਇੱਥੇ ਜਿਹੜਾ ਆਉਣਾ ਪਿਆ, ਕਿਉਂਕਿ ਇੱਥੇ ਆਜ਼ਾਦੀ ਹੈ। ਇੱਥੇ ਆਜ਼ਾਦੀ ਦੇ ਨਾਲ ਆਪਾਂ ਗੱਲ ਕਰ ਸਕਦੇ ਹਾਂ। ਸੋ ਇਹਨਾਂ ਨੌਜਵਾਨਾਂ ਦੇ ਲਈ ਇੱਕ ਵਾਰ ਜ਼ੋਰ ਦੇਣੀ ਆਪਾਂ ਜਕਾਰਾ ਛੱਡੀਏ, ਜਿਨ੍ਹਾਂ ਨੇ ਆਪ ਤਾਂ ਉਹ ਚੀਜ਼ ਨਹੀਂ ਪੀੜ ਆਪਣੇ ਪਿੰਡ ਦੇ ਹਟਾਈ, ਪਰ ਫਿਰ ਵੀ ਉਸ ਪੀੜ ਨੂੰ ਸਮਝਦੇ ਹੋਏ, ਕੌਮੀ ਪੀੜ ਨੂੰ ਸਮਝਦੇ ਹੋਏ ਇਸ ਕੌਮ ਦੀ ਗੱਲ ਨੂੰ ਅੱਗੇ ਜਿਹੜਾ ਉਹਨਾਂ ਨੇ ਵਧਾਇਆ। ਬੋਲੇ ਸੋ ਨਿਹਾਲ। ਮੈਂ ਹੁਣ ਬੇਨਤੀ ਕਰਦਾ ਹਾਂ ਮੈਨੀ ਗਰੇਵਾਲ ਉਹਨਾਂ ਨੂੰ, ਚੇਅਰਮੈਨ ਨੇ ਸਟੈਨਿਸਲਾਸ ਕਾਉਂਟੀ ਬੋਰਡ ਆਫ ਸੁਪਰਵਾਈਜ਼ਰ ਦੇ, ਉਹ 2 ਮਿੰਟਾਂ ਦੇ ਲਈ ਆਪਣੇ ਨਾਲ ਵਿਚਾਰ ਜਿਹੜੇ ਉਹ ਸਾਂਝੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਵਧਾਈ ਦੇ ਪਾਤਰ ਹਾਂ ਕਿ ਜੋ ਪਿਛਲੇ ਕੁਝ ਦਿਨਾਂ ਤੋਂ ਸਾਡੀਆਂ ਮਾਤਾਵਾਂ, ਭੈਣਾਂ, ਵੀਰ ਇਹ ਮਾਰਚ 350 ਮੀਲ ਦੀ ਇਹ ਤੈਅ ਕੀਤੀ ਹੈ। ਇਹ ਇੱਕ ਏਕਤਾ ਦਾ ਪ੍ਰਤੀਕ ਹੈ, ਇੱਕ ਆਪਣੇ ਜੋ ਖਾਲਸਾ ਪੰਥ, ਅਕਾਲ ਪੁਰਖ ਦੀ ਫੌਜ, ਇਹ ਹਰੇਕ ਨੂੰ ਦੱਸਣਾ ਵੀ ਚਾਹੁੰਦੀ ਹੈ, ਦਰਸਾਉਣਾ ਵੀ ਚਾਹੁੰਦੀ ਹੈ ਕਿ ਅਸੀਂ ਇਸ ਤਰ੍ਹਾਂ ਦਾ ਪੰਥ ਹੈ ਕਿ ਨਾ ਕਿਸੇ ਦੇ ਉੱਤੇ ਜ਼ੁਲਮ ਕਰਦੇ ਹਾਂ ਤੇ ਨਾ ਹੀ ਅਸੀਂ ਜ਼ੁਲਮ ਸਹਿੰਦੇ ਹਾਂ। ਅਸੀਂ ਮਤ ਇਹ ਸੋਚੇ ਕੋਈ ਕਿ ਸਾਨੂੰ ਡਰਾ ਕੇ ਜਾਂ ਧਮਕਾ ਕੇ
ਅਸੀਂ ਜੋ ਆਪਣੀ ਹੋਂਦ ਹੈ ਉਹਨੂੰ ਮਿਟਾਇਆ ਜਾ ਸਕਦਾ ਹੈ। ਸੋ ਜੋ ਜਕਾਰਾ ਮੂਵਮੈਂਟ ਹੈ, ਸਮੁੱਚਾ ਖਾਲਸਾ ਪੰਥ ਸਿੱਖ ਭਾਈਚਾਰੇ ਜਿਨ੍ਹਾਂ ਨੇ ਇਹ ਰਲ ਕੇ, ਜੋ ਵੈਸਟਰਨ ਕਮਿਊਨਿਟੀ ਹੈ, ਜੋ ਇੱਥੇ ਦੇ ਇਲੈਕਟਡ ਅਫੀਸ਼ੀਅਲ ਹੈ, ਉਹਨਾਂ ਨੂੰ ਇਹ ਦੱਸਿਆ ਕਿ ਸਾਡਾ ਜੋ ਪੰਥ ਹੈ ਇਹ ਇੱਕ ਇਹਨਾਂ ਦੀ ਏਕਤਾ ਦਾ ਪ੍ਰਤੀਕ ਹੈ ਤੇ ਸਾਰੇ ਨਾਲ ਚੱਲਣ ਵਾਲੇ ਹਾਂ। ਸੋ ਜੋ ਮੇਰੇ ਤੋਂ ਪਹਿਲਾਂ ਬੁਲਾ ਰਿਹਾ ਸਾਰਾ ਕੁਝ ਦੱਸ ਚੁੱਕੇ ਹਾਂ, ਪਰ ਮੈਂ ਅਖੀਰ ਦੇ ਵਿੱਚ ਇਹੀ ਕਹਿਣਾ ਹੈ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜੋ ਮੰਨੂ ਸਾਨੂੰ ਦੱਬਦਾ ਅਸੀਂ ਦੂਣ ਸਵਾਏ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋਨਿਹਾ। ਸਤਿ ਸ੍ਰੀ ਅਕਾਲ। ਧੰਨਵਾਦ ਮੈਨੀ ਗਰੇਵਾਲ ਹੋਣਾ ਦਾ ਇਸ ਦੇ ਲਈ ਵੀ ਟਾਈਮ ਦੀ ਨਜ਼ਾਕਤ ਨੂੰ ਵੀ ਸਮਝਦੇ ਹੋਏ ਬਹੁਤ ਹੀ ਥੋੜੇ ਸ਼ਬਦਾਂ ਦੇ ਵਿੱਚ ਬਹੁਤ ਵੱਡੀਆਂ ਗੱਲਾਂ ਜਿਹੜੀਆਂ ਆਪਣੇ ਨਾਲ ਸਾਂਝ ਪਾ ਕੇ ਗਏ। ਮੈਂ ਹੁਣ ਬੇਨਤੀ ਕਰਦਾ ਹਾਂ Chino Rhodes, please come to the stage. He is Sacramento City Unified School District Vice President. He wants to share his thoughts with our community. Welcome. Thank you. Thank you, thank you. Today, as we gather to honor the lives lost in the 1984 Sikh genocide, I am humbled to stand here not just as a witness to the Sikh community's strength and resilience, but as someone who understands the weight of carrying unrecognized pain. Being African American, I know what it's like when history is brushed aside, when our struggles are met with silence. And I know the power that comes when we stand together demanding truth. This march, this journey from Bakersfield to the Capitol, is a testament to the determination of a community that refuses to let its story fade. It's a call to Congress to recognize the Sikh genocide, a simple yet profound acknowledgement that those lives matter, that their suffering cannot be erased. We're also here to stand against transnational repression. We know that freedom doesn't end at borders, and neither does injustice. And finally, we're here to build connections across communities, to link our stories and our struggles, because when we recognize each other, we strengthen each other. We show the world that our stories aren't separate, but woven together in a fabric of justice. Today's march not only remembers, but renews our commitment to truth and to each other. We will carry forward this memory, honor the lives, and continue to fight for justice, for recognition, for all of us. Thank you. Next, it's my honor to invite up really a person who has been an icon, who has been, in some ways, whether always she knew it or not, an inspiration for this march. Almost 60 years ago, 58 to be exact, Dolores Huerta, Larry Itliong, Cesar Chavez, and so many other farm workers and other people that love justice, that love dignity, that love self-determination, walked the same stretch of the 99 for 335 miles from the city of Delano to here to the Capitol. ਸਾਧ ਸੰਗਤ ਜੀ, ਅਸੀਂ ਇੱਥੇ ਅਮਰੀਕਾ ਦੇ ਵਿੱਚ ਬੈਠੇ ਨੇ, ਕਈ ਨਾਂ ਸਾਨੂੰ ਪਤਾ ਹੀ ਆ, ਜਿਵੇਂ ਮਾਰਟਨ ਲੂਥਰ ਕਿੰਗ, ਸ਼ਾਇਦ ਅਸੀਂ ਸੇਜ਼ਰ ਚਾਵਲਸ ਦੇ ਨਾਮ ਵੀ ਸੁਣਿਆ। ਇੱਥੇ ਕੈਲੀਫੋਰਨੀਆ ਦੇ ਵਿੱਚ ਜਿਹੜੀ ਡਲੋਰਸ ਹੁਰਤਾ, ਉਹ ਵੀ ਇੱਕ ਸਿਵਲ ਰਾਈਟਸ ਆਈਕਨ ਹੈ, ਜਿਨ੍ਹਾਂ ਨੇ ਉਹ ਇਨਾਮ ਮਿਲਿਆ ਸੀ the Presidential Medal of Freedom, and has been an inspiration for us in the Jakarta movement. The Dolores Huerta Foundation has always been a partner. So please ताड़ियां जोड़ के बजाओ for Dolores Huerta.
And Dean Sangha will be translating. Dolores, you will speak here, and then he's going to translate for you every paragraph or so. Hello, everybody. I am here today to thank you for all of the contributions that the Sikh community has made to California and the United States of America. Because we all know that California is the 5th largest economy in the world. But with all of your contributions that you have made with your work, particularly the people that have worked in farms, okay? The farm workers, in commerce, in trucking, in business. You have contributed so much, so I just want to say thank you all to make life better and richer for all of us. And this gathering here today is so important because we have to let people know how this community, the Sikh community, has been, how they have been harassed over the years. Yes, and you do need a protection. And what we want to happen from this rally today, not only do we want the people in Sacramento, our governor, our legislators to support you, but we want the message to go to Washington, D.C., okay? We gotta have to get the Congress, and we have to get, hopefully, our new president, Kamala, okay? So that they will also bring to the attention of the world what has been happening to your community. You know, in the Latino community, today, we remember those people that have passed on before us. We call it El Dia de los Muertos, remembering all of the people that have passed on. Today, you are commemorating them and remembering the people that were the victims of genocide and of harassment and of murder here in our community. With your presence here today, you will be able to put a stop to that, to make sure that you have the protection from law enforcement and communities that you need. And yes, let's give a special thank you to all of the marchers. Let's give them a big applause. That march was a sacrifice of your time and your energy, but you have brought us all here together today. And we know that together, united, we will keep working. And not only for the Sikh community here in California, in the United States, but also for the Sikh community in India, okay? Because there, again, they need the support of the United States of America. We say in Spanish, si se puede, si se puede, si se puede. That means we can do it all together, and this is how we win. Muchas gracias. Thank you very much. Thank you so much. ਇਹਨਾਂ ਦਾ ਬਹੁਤ ਕੁਝ ਬੋਲਤਾ ਪਰ ਮੈਂ ਕੋਸ਼ਿਸ਼ ਕਰੂੰਗਾ ਸਮਰਾਈਜ਼ ਕਰਨ ਦੀ। ਇਹਨਾਂ ਨੇ ਕਿਹਾ ਕਿ ਮੈਂ ਥੈਂਕ ਯੂ ਕਰਨਾ ਚਾਹੁੰਦੀ ਸਾਰੇ ਪੰਜਾਬੀ ਕਮਿਊਨਿਟੀ ਦਾ। ਇਹ ਬਹੁਤ ਹਾਰਡ ਵਰਕਿੰਗ ਕਮਿਊਨਿਟੀ ਹੈਗੀ ਹੈ। ਇਹ ਆਪਣੀ ਕੈਲੀਫੋਰਨੀਆ ਦੀ 5th ਲਾਰਜੈਸਟ ਇਕਨੋਮੀ ਦੇ ਵਿੱਚ ਬਹੁਤ ਜ਼ਿਆਦਾ ਕੰਟਰੀਬਿਊਸ਼ਨ ਦਿੰਦੇ ਆ ਟਰੱਕਿੰਗ ਇੰਡਸਟਰੀ ਆਪਣੀ ਫਾਰਮਿੰਗ ਦੇ ਵਿੱਚ ਕਰਕੇ। ਤੇ ਅੱਜ ਉਹਨਾਂ ਨੇ ਸਪੈਸ਼ਲ ਧੰਨਵਾਦ ਕੀਤਾ ਜਿਹੜੇ ਆਪਣੇ ਮਾਰਚ ਕੀਤੀ ਆ ਸਾਰੇ ਆਪਣੇ ਬੇਕਰਸਵਿਲ ਤੋਂ ਸੈਕਰਾਮੈਂਟੋ ਤੱਕ। ਤੇ ਕਹਿੰਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਤੋਂ ਜਿਹੜੇ ਪਹਿਲਾਂ ਵੀ ਜਿਹੜੇ ਸੀਜ਼ਰ ਸ਼ਾਵੇਜ਼ ਸੀਗੇ ਉਹਨਾਂ ਦੀ ਮਾਰਚ ਲਈ ਸੀ ਉਹਨਾਂ ਦਾ ਧੰਨਵਾਦ ਕਰੀਏ। ਤੇ ਬਾਕੀ ਕਹਿੰਦੇ ਸੀ ਕਿ ਸਾਨੂੰ ਕੈਲੀਫੋਰਨੀਆ ਦੇ ਵਿੱਚ ਤਾਂ ਸਾਨੂੰ ਆਵਾਜ਼ ਉਠਾਉਣੀ ਪੈਣੀ ਹੈ। ਅਸੀਂ ਸਾਰੇ ਇਕੱਠੇ ਹੋ ਕੇ ਆਪਣੇ ਯੂਨਾਈਟਿਡ ਸਟੇਟਸ ਦੇ ਉੱਥੇ ਵੀ ਆਪਾਂ ਆਵਾਜ਼ ਉਠਾਈਏ ਤੇ ਉਹਦੀ ਸਪੋਰਟ ਚਾਹੀਦੀ ਆ। ਤੇ ਅਖੀਰ ਦੇ ਵਿੱਚ ਇਹਨਾਂ ਨੇ ਕਿਹਾ ਸੀਗਾ ਕਿ ਆਪਣੇ ਜਿਹੜੇ ਪੰਜਾਬੀ ਕਮਿਊਨਿਟੀ ਆ ਉਹਨੂੰ ਇੱਥੇ ਦਾ ਪ੍ਰੋਟੈਕਸ਼ਨ ਚਾਹੀਦੀ ਆ ਪਰ ਉਹਨੂੰ ਇੰਡੀਆ ਦੇ ਵਿੱਚ ਵੀ ਪ੍ਰੋਟੈਕਸ਼ਨ ਚਾਹੀਦੀ ਆ। ਤੇ ਉਹਨਾਂ ਨੇ ਐਗਜ਼ਾਮਪਲ ਦਿੱਤੀਆਂ ਸੀਗੀਆਂ ਕਿ ਆਪਣੇ ਇਹ ਹਿਸਪੈਨਿਕ ਕਲਚਰ ਦੇ ਵਿੱਚ ਇੱਕ ਹੋਰ ਡੇ ਜਿਹੜਾ ਡੇ ਆਫ ਦਾ ਡੈਡ ਮਨਾਉਂਦੇ ਆ ਸਾਰੇ ਅਸੀਂ ਰਿਮੈਂਬਰ ਕਰਦੇ ਆ ਤੇ ਸਾਰੇ ਉਹਨਾਂ ਉਹ ਦੱਸਦੇ ਸੀਗੇ ਕਿ ਸਾਡੀ ਮਹੱਤਤਾ ਕਿੰਨੀ ਹੈ ਉਹਦੇ ਵਿੱਚ। ਤੇ ਬਾਕੀ ਅਗੇਨ ਉਹ ਸਾਰਾ ਥੋੜਾ ਧੰਨਵਾਦ ਕਰਦੇ ਆ ਤੇ ਕਹਿੰਦੇ ਵੀ ਜਿੱਦਾਂ ਅਸੀਂ ਸਾਰੇ ਇਕੱਠੇ ਹੋ ਕੇ ਕੰਮ ਕਰੀਏ ਤੇ ਆਪਣੇ ਸਿੱਖਾਂ ਨੂੰ ਜਿਹੜਾ ਟ੍ਰਾਂਸਨੈਸ਼ਨਲ ਰਿਪਰੈਸ਼ਨ ਹੈਗਾ ਉਹਨਾਂ ਨੇ ਵਰਡ ਤਾਂ ਨਹੀਂ ਯੂਜ਼ ਕੀਤਾ ਪਰ ਉਹਦਾ ਮਤਲਬ ਇਹੀ ਸੀਗਾ ਕਿ ਇਕੱਠੇ ਹੋ ਕੇ ਆਪਾਂ ਨਿਆਂ ਲਈਏ ਸਾਰੇ ਸਿੱਖਾਂ ਦੇ ਲਈ। ਇਹਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। Thank you so much again, Dolores, for that
what she didn't share is she grew up in South Stockton. She had shared with me once, just across the street from the Sikh temple, the very first Titwi Babia, the Gurdwara in Stockton. So she had shared that story the first time I met her, where she grew up. Next, Satsanguji, it's actually a deep honor for us because Sanu ਜਿਹੜੀ ਨਸਲ ਖੁਸ਼ੀ ਜਿਹੜੇ ਅਸੀਂ ਵੇਖਿਆ ਜਿਹੜਾ ਤੁਹਾਨੂੰ ਮਤਲਬ ਜਿਹੜੇ ਪੰਜਾਬ ਦੇ ਵਿੱਚ ਦਿੱਲੀ ਦੇ ਵਿੱਚ ਹਰ ਪਾਸੇ ਇੰਡੀਆ ਦੇ ਵਿੱਚ ਜਿਹੜਾ ਹੋਇਆ ਸਾਨੂੰ ਉਹਦੇ ਬਾਰੇ ਪਤਾ ਹੀ ਆ ਬਟ ਅਸੀਂ ਬੋਲਦੇ ਹਰ ਰੋਜ਼ ਸਾਡੀ ਅਰਦਾਸ ਦੇ ਵਿੱਚ ਅਸੀਂ ਸਰਬਤ ਦਾ ਭਲਾ ਅਸੀਂ ਮੰਗਦੇ ਨੇ ਸੋ ਅੱਜ ਅਸੀਂ ਉਹਨਾਂ ਨੂੰ ਵੀ ਬੁਲਾਇਆ ਇੱਕ ਗਰੁੱਪ ਜਿਹੜੇ ਆਇਓਟਸ ਨਾਪਾ 43 ਨੂੰ ਕਹਿੰਦੇ ਨੇ ਸੋ 10 ਸਾਲ ਪਹਿਲਾਂ ਮੈਕਸੀਕੋ ਦੇ ਵਿੱਚ ਕਈ ਸਟੂਡੈਂਟਸ ਸੀਗੇ ਉਹ ਐਕਚੁਅਲੀ ਪ੍ਰੋਟੈਸਟ ਤੇ ਜਾ ਰਹੇ ਸੀ ਮੈਕਸੀਕੋ ਸਿਟੀ ਦੇ ਵਿੱਚ ਤੇ ਫਿਰ ਕੀ ਹੋਇਆ ਬੇਸਿਕਲੀ ਜਿਹੜੀ ਕਰਪਟ ਗਵਰਨਮੈਂਟ ਨਾਲੇ ਜਿਹੜੀ ਡਰੱਗ ਦੀ ਗੈਂਗਸ ਤੇ ਇਵਨ ਮਿਲਟਰੀ ਇਹਨਾਂ ਨੇ ਜਿਹੜੀ 43 ਬੱਚੇ ਨੂੰ ਬੇਸਿਕਲੀ ਲਾਪਤਾ ਕੀਤਾ ਸੀ ਦੇ ਡਿਸਅਪੀਅਰਡ them ਬੀਬੀ ਪਰਮਜੀਤ ਕੌਰ ਖਾਲੜਾ ਨੇ ਉਹ ਵੀ ਦੱਸਿਆ ਸੀ ਸਾਨੂੰ ਪਤਾ ਸ਼ਹੀਦ ਜਸਵੰਤ ਸਿੰਘ ਖਾਲੜਾ ਕੀ ਉਹਨਾਂ ਨੇ ਪਿੰਡ ਜਾ ਕੇ ਉਹਨਾਂ ਦੇ ਨਾਂ ਲਿਖਵਾਇਆ ਸੀ ਜਿਨ੍ਹਾਂ ਨੇ ਮਤਲਬ ਡਿਸਅਪੀਅਰ ਕੀਤਾ ਸੀ ਸੋ ਵੀ ਵਾਂਟਡ ਟੂ open this conversation in a global level, in an international level, and share and listen to the pain of these families from the Mexican state of Guerrero, and learn about the Ayotzinapa 43. And so with that, I'm going to ask a couple of family members who lost their sons, who lost their college colleagues in the school, to actually come and join and share some. I want to thank Jose Leonel Flores Bustamante for helping arrange this. I'm going to ask Christine, his wife, who's going to be our translator for this section. But if I can invite Clemente Rodriguez Moreno, Juan Jose Gutierrez, Juan Eduardo Garcia Maganda, and Juan Castro Estrada to come to the stage. And then Christine will translate from Spanish to English, and then Gurvinder will translate from English to Punjabi. Muy buenas tardes, compañeros y compañeras del movimiento Jakarta en Sacramento, California. Good morning, colleagues and colleagues of the Jakarta movement in Sacramento, California. Nosotros, Juan Eduardo García Maganda, Juan Castro Estrada, miembros del Colectivo Nacional de Sobrevivientes del caso Ayotzinapa, junto con el señor Clemente Rodríguez, padre de nuestro compañero Cristian Alfonso Rodríguez de Lumbre, uno de los 43 compañeros detenidos desaparecidos por el Estado mexicano. We, Juan Eduardo García Maganda and Juan Castro Estrada, members of the National Collective of Survivors of the Ayotzinapa case, together Mr. Clemente Rodriguez, father of Christian Alfonso Rodriguez de Lumbre, one of our 43 colleagues detained, disappeared by the Mexican state the night and early morning of September 26 and 27, 2014. We greet and hug you with the great pride, resilience, and solidarity with your struggles, thanking you and turn up your kind invitation. Desaparecidos la noche y madrugada del 26 y 27 de septiembre del 2014, los saludamos y abrazamos con orgullo, resiliencia y solidaridad para con su lucha, agradeciendo a su vez su amable invitación. Nuestro propósito aquí es el de construir un puente binacional e internacional entre ustedes y nosotros, para que de manera humanitaria y con el tiempo podamos cerrar las heridas que no sanan aunque uno las platique. Al contrario, más sangran cuando se visten de palabras.
Our purpose here is to build a binational international bridge between you and us, so that in a humanitarian way and over time we can close the ones that do not heal even if one talks about them. On the contrary, they bleed more when they dress in words. Por ello, reconocemos en su movimiento una oportunidad para aprender de su digna resistencia y su fe inquebrantable en que otro mundo es posible si lo construimos desde abajo, de manera horizontal y colectiva. For this reason, we recognize in their movement an opportunity to learn from their dignified resistance and their unwavering faith that another world is possible if we build it from below, horizontally and collectively. Estamos aquí también para conmemorar los 10 años transcurridos desde la tragedia en Ayotzinapa y también para darles una actualización del estatus del caso, del cual ha habido varios avances, pero también muchísimos pendientes. Sin más, respecto a esto, quedamos a sus órdenes. We are here to commemorate the 10 years that have passed since the tragedy in Ayotzinapa, and also to give you the update of the status of the case, of which there has been several advances, but also many pending. Without further ado, we remain at your service. Conviértase el movimiento Jakarta en ejemplo de un mundo futuro, más justo y más humano. Si ustedes pueden, todos podemos. Let Jakarta become an example of future world, more just and more human. If we can, we all can. ¡Sí se puede! ¡Sí se puede! ¡Ayok sí vive! ¡Ayok sí vive! ¡Ayok sí vive! ¡La lucha sigue! ¡Ayok sí vive, vive! ¡La lucha sigue, sigue! ¡Ayok sí vive, vive, vive! ¡La lucha sigue, sigue! Thank you very much. मैं कोशिश करूंगा कि एक जगह और चढ़ दिए बोले ਤੇ ਇਹਨਾਂ ਨੇ ਕਿਹਾ ਆਪਣੇ ਸਾਰੇ ਪਹਿਲਾਂ ਜਿਹੜੇ ਨਾਲ ਦੇ ਆਏ ਉਹਨਾਂ ਨਾਂ ਲੈ ਕੇ ਇਹਨਾਂ ਨੇ ਕਿਹਾ ਸੀਗਾ ਕਿ 26 ਤੇ 27 ਸਤੰਬਰ ਨੂੰ 2014 ਨੂੰ ਇਹਨਾਂ ਦੇ 43 ਜਿਹੜੇ ਨਾਲ ਦੇ ਇਹਨਾਂ ਦੇ ਕੋਲੀਗ ਸੀਗੇ ਉਹ ਉਹਨਾਂ ਨੇ ਗਵਰਨਮੈਂਟ ਨੇ ਮੈਕਸੀਕਨ ਸਟੇਟ ਨੇ ਫੜ ਕੇ ਉਹਨਾਂ ਨੂੰ ਡਿਸਅਪੀਅਰ ਕਰ ਦਿੱਤਾ ਸੀਗਾ ਤੇ ਅਸੀਂ ਆਪਣੇ ਜਕਾਰਾ ਮੂਵਮੈਂਟ ਦੇ ਨਾਲ ਉਹਨਾਂ ਨੂੰ ਹੱਕ ਕਰਕੇ ਗ੍ਰੇਟ ਪ੍ਰਾਈਡ ਦੇ ਨਾਲ ਅਸੀਂ ਖੜੇ ਹਾਂ ਤੇ ਅਸੀਂ ਉਹਨਾਂ ਨੂੰ ਇਨਵੀਟੇਸ਼ਨ ਦਿੰਦੇ ਹਾਂ ਕਿ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਸਾਡਾ ਪਰਪਸ ਇੱਥੇ ਇਹੀ ਹੈ ਕਿ ਅਸੀਂ ਇੱਥੇ ਆ ਕੇ ਨੈਸ਼ਨਲ ਤੇ ਇੰਟਰਨੈਸ਼ਨਲ ਕੋਡ ਬਣਾ ਸਕੀਏ ਆਪਸ ਕਮਿਊਨਿਟੀਆਂ ਦੇ ਵਿੱਚ ਤੇ ਆਪਾਂ ਸਾਰੇ ਇਕੱਠੇ ਹੋ ਕੇ ਹਿਊਮੈਨਿਟੇਰੀਅਨ ਵੇ ਦੇ ਨਾਲ ਕੰਮ ਕਰੀਏ ਤੇ ਜਿਹੜੇ ਆਪਣੇ ਜ਼ਾਖਮ ਸੀਗੇ ਟਾਈਮ ਦੇ ਨਾਲ ਵੈਸੇ ਉਹ ਨੂੰ ਹੀਲ ਕਰੀਏ और इसे ही रीजन करके ਅਸੀਂ ਸਾਰੇ ਇੱਥੇ ਇਕੱਠੇ ਹੋਏ ਆ ਅਸੀਂ ਇਸ ਮੂਵਮੈਂਟ ਨੂੰ ਰੈਕਗਨਾਈਜ਼ ਕਰਦੇ ਆ ਤੇ ਅਸੀਂ ਇਹ ਸਾਡੇ ਲਈ ਓਪਰਚੁਨਿਟੀ ਹੈਗੀ ਹੈ ਕਿ ਆਪਾਂ ਇੱਕ ਬਹੁਤ ਹੀ ਸਹੀ ਤਰੀਕੇ ਦੇ ਨਾਲ ਇਸ ਮੂਵਮੈਂਟ ਨੂੰ ਸਪੋਰਟ ਕਰੀਏ ਤੇ ਇੱਕ ਚੰਗਾ ਭਵਿੱਖ ਸਾਰਿਆਂ ਲਈ ਕ੍ਰੀਏਟ ਕਰੀਏ ਅਸੀਂ ਇੱਥੇ ਹੈਗੇ ਆ 10 ਸਾਲ ਆਪਣੀ ਜਿਹੜੀ ਉਹਨਾਂ ਦੀ ਜਿਹੜੀ ਟ੍ਰੈਜਡੀ ਹੋਈ ਸੀ 2014 ਦੇ ਵਿੱਚ ਉਹਦਾ 10 ਸਾਲ ਨੂੰ ਕਮੈਮੋਰੇਟ ਕਰਨ ਦੇ ਲਈ ਤੇ ਅਸੀਂ ਹੋਰ ਇਕੱਠੇ ਹੋਏ ਕਿ ਤੁਹਾਨੂੰ ਅਸੀਂ ਅਪਡੇਟ ਦਈਏ ਉਸ ਕੇਸ ਦੇ ਵਿੱਚ ਕੀ ਹੋਇਆ ਆ ਤੇ ਹੁਣ ਸਾਡੀ ਕੋਸ਼ਿਸ਼ ਕਰਕੇ ਸਰਕਾਰ ਨੇ ਕਾਫੀ ਸਟੈਪ ਲਏ ਆ ਕੁਝ ਪਰ ਕਈ ਬਹੁਤ ਹਲੇ ਪਿੱਛੇ ਵੀ ਰਹਿ ਗਏ ਆ ਤੇ ਇਸ ਕਰਕੇ ਮੈਂ ਜਕਾਰਾ ਮੂਵਮੈਂਟ ਦਾ ਧੰਨਵਾਦ ਕਰਦਾ ਕਿ ਉਹ ਸਾਡੇ ਲਈ ਐਗਜ਼ਾਮਪਲ ਬਣੇ ਇੱਕ ਬਹੁਤ ਚੰਗਾ ਭਵਿੱਖ ਇੱਕ ਸੰਸਾਰ ਬਣਾਉਣ ਦੇ ਵਿੱਚ Yes, we can do it. Si se puede. Vaheguru Ji ka Khalsa, Vaheguru Ji ki Fateh. So, te apreciamos, te amamos,
lucharemos por la justicia contigo. Muchas gracias. And then we have a small award for Juan Castro Estrada. El pueblo unido jamás será vencido. El pueblo unido jamás será vencido. Juan Eduardo García Maganda. Estamos a la orden. Gracias. For Juan José Gutierrez. Sorry. All right. Thank you. Thank you for helping arrange all this. Yeah. Y Clemente Rodríguez Pereira. De norte a sur, de este a oeste, ganaremos esta lucha, cueste lo que cueste. De norte a sur, de este a oeste, ganaremos esta lucha, cueste lo que cueste. Ustedes, gracias. ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਦੇਖੋ ਵੀ ਇੱਕ ਚੀਜ਼ ਤਾਂ ਇਹ ਕਾਮਨ ਹੀ ਆ, ਜਦੋਂ ਕਿਤੇ ਵੀ ਅਤਿਆਚਾਰ ਹੁੰਦਾ ਸਰਕਾਰਾਂ ਅਤਿਆਚਾਰ ਕਰਦੀਆਂ ਤਾਂ ਇਦਾਂ ਹੀ ਆਵਾਜ਼ਾਂ ਬੁਲੰਦ ਕਰਨੀਆਂ ਪੈਂਦੀਆਂ। ਸੋ ਇਹਨਾਂ ਦਾ ਵੀ ਅਸੀਂ ਜਿਹੜਾ ਆ ਉਹ ਧੰਨਵਾਦ ਕਰਦੇ ਆ ਆਪਣੀ ਇਸ ਮਾਰਚ ਦੇ ਸਮਾਗਮ ਦੇ ਵਿੱਚ ਜਿਹੜਾ ਉਹ ਹਿੱਸਾ ਜਿਹੜਾ ਬਣਿਆ। ਮੈਂ ਅਗਲੀ ਜਿਹੜੀ ਬੇਨਤੀ ਕਰਦਾ ਆ ਆਥਰ ਤੇ ਆਰਟਿਸਟ ਨੇ, ਪੋਇਟ ਨੇ ਜਸਵੰਤ ਕੌਰ, ਉਹਨਾਂ ਨੂੰ ਉਹ ਜਿਹੜੀ ਇੱਕ ਪੋਇਟ ਆ, ਇੱਕ ਕਵਿਤਾ ਆ, ਉਹ ਤੁਹਾਡੇ ਨਾਲ ਜਿਹੜੀ ਉਹ ਸਾਂਝ ਪਾਉਣਗੇ ਇਸੇ ਹੀ 1984 ਦੇ ਜਿਹੜੇ ਜੋ ਆਪਣੇ ਨਾਲ ਉੱਥੇ ਵਾਪਰਿਆ ਸੀ ਉਸ ਨੂੰ ਲੈ ਕੇ, ਮੌਜੂਦਾ ਤੌਰ ਨੂੰ ਜਿਹੜਾ ਲੈ ਕੇ। ਨਾਲ ਦੇ ਨਾਲ ਪਰਮ ਸਿੰਘ ਜਿਹੜੇ ਆਰਟਿਸਟ ਨੇ, ਉਹ ਅੱਜ ਦੀ ਇਸ ਜੋ ਰੈਲੀ ਆ, ਜੋ ਇਹ ਮਾਰਚ ਨਿਕਲਿਆ 350 ਮੀਲ, ਜੋ ਇਹ ਚੜ੍ਹਦੀ ਕਲਾ ਦੀ ਭਾਵਨਾ ਦੇ ਵਿੱਚ ਜੋ ਨਿਕਲਿਆ ਆ, ਉਸ ਨੂੰ ਲਾਈਵ ਪੇਂਟਿੰਗ ਜਿਹੜੀ ਵੈਸੇ ਮੇਰੇ ਸੱਜੇ ਪਾਸੇ ਉਹ ਬਣਾ ਰਹੇ ਆ। ਕਾਫੀ ਹੱਦ ਤੱਕ ਉਹਨਾਂ ਨੇ ਜਿਹੜੀ ਪੇਂਟਿੰਗ ਆ ਉਹ ਤਿਆਰ ਕਰ ਲਈ ਆ। ਜਿਸ ਤਰੀਕੇ ਦੇ ਨਾਲ ਨਿਸ਼ਾਨ ਸਾਹਿਬ ਆਪਾਂ ਦੇਖ ਰਹੇ ਆ, ਨਿਸ਼ਾਨ ਸਾਹਿਬ ਦੀ ਅਗਵਾਈ ਦੇ ਵਿੱਚ ਉਹੀ ਜਿਹੜੀ ਇੱਕ ਭਾਵਨਾ ਆ ਉਸ ਨੂੰ ਦਰਸਾਉਂਦੇ ਹੋਏ ਜਿਹੜੀ ਲਾਈਵ ਪੇਂਟਿੰਗ ਆ ਪਰਮ ਸਿੰਘ ਹੁਣੀ ਜੋ ਕਿ ਕੈਨੇਡਾ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਉਹ ਬਣਾ ਰਹੇ ਆ। ਤੇ ਹੁਣ ਬੇਨਤੀ ਕਰਦਾ ਹਾਂ ਮੈਂ ਜਿਹੜੇ ਆਰਟਿਸਟ ਤੇ ਆਥਰ ਜਸਵੰਤ ਕੌਰ, ਉਹਨਾਂ ਨੂੰ ਉਹ ਸਟੇਜ ਦੇ ਉੱਤੇ ਆਉਣ ਤੇ ਇੱਕ ਕਵਿਤਾ ਦੇ ਨਾਲ ਜਿਹੜੀ ਉਹ ਸਾਰਿਆਂ ਦੇ ਨਾਲ ਸਾਂਝ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। I bring pen to paper and wait for the right words. They never come. I conclude that some stories weigh heavier in blood than ink. Many years ago, I tried to write a poem about the Battle of Amritsar, about the events of June 1984. And as much as I tried, no words could come to me because I realized that there was so much deeper poetry in the sacrifices of our shaheeds than any words that can come out of our mouths. So today, before I share my own poetry, I want to share a poem written by Shaheed Baba Gurbachan Singh Ji Manojal, who themselves gave Shaheedi for the fun, along with over 15 family members, elders, young children. So this poem was written by Baba Ji in the 1990s, and it was around New Year's time when people would expect a New Year's message or a greeting. But Baba Gurbachan Singh Ji Manojal did not want to say Happy New Year's to everybody, having witnessed the injustice and devastation that they had seen. So this is a translation of Baba Gurbachan Singh Ji Manojal's own poetry. My friends may be waiting for a New Year greeting from me, but my friends, how can I congratulate you for a new year? As of yet, I'm looking after my culture. So many efforts are being made to eliminate it.
I'm still searching for my father's dastard that has been thrown in the corner of some police station. My mother's tears have not dried. My sister still grieves her beautiful children, tender flowers crushed in false encounters beneath a bridge somewhere. My beloved sister's journey has not been found. It was lost during the violence in Delhi. Sadness is eating me like the delicate butterfly whose wings have lost color, and I am anxious that in the churning of time, even my reflection will also be lost somewhere. My pen blossoms tears of blood, singing the sohila of those who have been killed. In such a horrific environment, how can I say congratulations for a new year? Keep watch. I will send a greeting card when our rebels, our cartoons break free. My friends may be waiting for a New Year greeting card from me, but my friends, how can I congratulate you for a new year? The next poem that I want to share is a poem that I wrote about Shaheed Bibi Amandeep Kaur, whose story many of you may have already heard, and I'll share a little bit about her. Bibi Amandeep Kaur was the sister of Bhai Harminder Singh Goldie. And in the 1990s, her family was preparing for her wedding. She was going to be married and move abroad to England or Canada, I believe. And just before she was to be married, her mother, her father, other family members, her younger sister, they were all taken by Indian police. They were taken into a jail cell. And there what happened, we cannot even fully imagine it. Each of her family members, mother, father, little sisters, they were tortured violently. And the family had to see the other family members being tortured as well. Can we imagine what it would be like to see your mother, your younger sibling being tortured in front of you? Somehow, after she left that Indian police station, we would think that if you went through that so much pain, you would never want to speak again. We would think that you would want to go hide somewhere. But Bibi Amandeep Kaur, even though her family went through all this, she bravely told her story in her own words. She wrote down her story, the truth of what happened to her, for human rights workers, so that her story would not be hidden away the way that the Indian government would want it to be hidden. And I believe that her voice, her truth, the truth of what happened to her was so powerful that Indian police decided they needed to get rid of her. They needed to erase her. You can go today to read her whole story on 1984tribute.com. Just look up Bibi Amandeep Kaur's name and her story will be there. But today I want to share a poem that celebrates even the little details of who she was, because I believe that when the Indian government wants to erase our shaheeds from our memory, erase them from our mind, even to remember them is revolution. They wanted to erase you so bad. So as an act of rebellion, I study the minute details of you. The strong curve of your jaw, the dark moons of your eyes, where I see myself most readily. I think of you endlessly, you know? Throughout the mundane tasks of my day, but most often in the dead of night when my bedroom lamp is still lit and I'm staring at my own face in the mirror. Perhaps it doesn't make so much sense that I see you here, since we aren't bound by blood. Or perhaps it makes all the sense in the world, given that we can look into each other's eyes and find a dark exhaustion that neither of us needs words for. When I imagine you standing before me, or sitting beside me, or pacing the white carpet of my bedroom, it's always in the before. That earnest, hopeful joy that you will always be worthy of. I wonder whether your little sister painted your nails in that particular shade of burgundy, whether those bunga were your mom's, where you bought those dangling earrings, and how long it took you to choose them. I wonder who stitched that sunshine yellow salwar kameez in which you glow like the most honest morning sky, and how it felt putting it on for the first time.
Was there any relief knowing you were leaving? Did you soothe your racing heart at night, planning to one day bring your whole family with you, away from Punjab? I've been staring at your pictures for hours, weeks, searching for the language to capture everything that spills from my eyes. And words will always elude me when it comes to you. But there could be 1,000 people surrounding me in an endless, quiet audience. And you are the only one I am ever speaking to. And maybe that is a poem. Vaheguru Ji Ka Khalsa, Vaheguru Ji Ki Fateh. बहुत बहुत धन्यवाद साड़ी नौजवान बच्ची जसमन कौर जिन्हों ने जी भाई मानो चाल ते अमनदीप कौर उन्होंने नाल संबंधित जी पोएम उसकी सांझ पाई है। मैं देख रहा भी काफ़ी जने पिछे खड़े ने, उन्होंने बेनती आ काफ़ी सीट्स इतने खाली पईयां ने, उन्होंने प्लीज़ आके इत्थे बैठो, खड़े खड़े थकन की बजाय तुसीं कुर्सियां ते आके बैठ सकते हैं। बाकी धन्यवाद करते करी फिर गुरुद्वारा साहिब रोजविल उन्होंने कमेटी का उन्होंने सेवादार का जिन्होंने जी लंगर की सेवा अज के इस समागम के नाल कर रहे हैं तो इन्हों का बहुत बहुत धन्यवाद। साउंड के उत्ते डीजे रणजीत सिंह उन्हों का बहुत बहुत धन्यवाद जी आवाज़ तुहाडे सारे तक पहुँच रही है, सो उसका भी थैंक यू। तो शटल जिन्होंने जिन्होंने जो वापस जाना है गुरुद्वारा साहिब वेस्ट सैक्रामेंटो शटल रेडी आ। जे किसी ने जाना है जे मैं तो बेनती यही करूँगा भी सारे जने सारे के विचार सुन के जाओ, पर फिर भी जे तुसीं जाना तो शटल रेडी हैगी आ। तो जेडे खड़े आ मैं उन्होंने एक बार फिर बेनती करदा हाँ भी सीट्स खाली ने तो सीट्स के उत्ते आके प्लीज़ बैठो, सारे जने एक दूजे के जेडे आपां विचार आ ओह सुनीए। हुण मैं अगे बेनती करदा हाँ डॉक्टर गुरप्रीत ढुग्गा जी उन्होंने ਉਹ ਆਪਣੇ ਨਾਲ ਇੱਥੇ ਆਉਣਗੇ ਤੇ ਉਹ ਆਪਣੇ ਵਿਚਾਰ ਸਾਂਝੇ ਕਰਨਗੇ ਤੇ ਨਾਲ ਹੀ ਆਪਾਂ ਦੇਖ ਰਹੇ ਹਾਂ ਵੀ ਜਿਹੜੇ ਬਾਪੂ ਸੂਰਤ ਸਿੰਘ ਖਾਲਸਾ ਜੀ ਉਹ ਵੀ ਆਪਣੇ ਨਾਲ ਪਹੁੰਚੇ ਹੋਏ ਆ, ਉਹਨਾਂ ਦਾ ਵੀ ਇਸ ਸਮਾਗਮ ਦੇ ਵਿੱਚ ਪਹੁੰਚਣ ਦੇ ਲਈ ਧੰਨਵਾਦ। ਤੁਹਾਨੂੰ ਫਤਿਹ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਡਾਕਟਰ ਢੁੱਗਾ ਉਹ ਆਪਣੇ ਨਾਲ 2-3 ਮਿੰਟ ਦੇ ਲਈ ਜਿਹੜੀ ਉਹ ਸਾਂਝ ਪਾਉਣਗੇ। पंजाब ते पंजाबियत नूं प्यार करने वाले बहादुर कौम के बहादुर वारसो, वाहिगुरू जी का खालसा वाहिगुरू जी की फतेह। जयकारा जथेबंदी के सारे प्रबंधकों नूं नौजवान लीडरां नूं देख के लगता है कि सानू अपनी कौम के भविख की बहुती चिंता करने की लोड़ नहीं, क्योंकि जिथे वो नौजवान ਜਿਹੜੇ उस समय अजे उन्होंने जन्म नहीं सी होया, उन्हें 84 का समा नहीं भी देखा तो किन्ने पैशन नाल उन्होंने जो जज्बात ने वो देख रहे हैं। ये साडा इतिहास है जो जनरेशन तो जनरेशन अगे तो अगे साडे खून दे विच दौड़दा है। कई चीज़ां अज मैं नोटिस कर रहा सी। सब तो पहला तो चलो अपना फर्ज बनता है कि जिन्ने इलैक्टेड ऑफिशियल्स इत्थे आए, we should thank them for standing with us and standing for the justice. That is the American spirit and we should all be very thankful to them. नाल ही एक सवाल पैदा होता है, जे 40 साल गुजर गए तो अज भी आपां इंसाफ की जिहड़ी गुहार ला रहे हैं। एक तो है जे मार्चां दा जिहड़ा 350 मील का सफ़र करके जिन्हें भी आए उन्होंने इत्थे पहुंचे ने, इन्ना पीसफुल मार्च ऑर्गेनाइज कर ली जिथे जयकारा मूवमेंट का उन्होंने जो विजन सी उसकी दाद देनी बनती है। एक यह जे मार्च या यह जी जो भी आप कोई इकट्ठ होंदा है, प्रोटेस्ट होंदा पीसफुल, एक तो साडी अवेयरनेस होंदी है अगे सारिਆਂ ਨੂੰ कहते कि कोई भी यह जी चीज़ां भुलनी नहीं चाहिए। जरूरी नहीं होंदा कि तुहानूं अपने लाइफ टाइम दे विच कोई जस्टिस मिल जाए, पर एक प्रिवेंशन भी होंगी है कि अगे तो यह जा कोई मौका फिर ना बने। हुण सवाल पैदा होंदा है कि की गल है कि सानू जो 40 साल दे विच
ਉਹ ਜੋ ਇਨਸਾਫ ਅਸੀਂ ਚਾਹੁੰਦੇ ਹਾਂ ਜਾਂ ਜਿਹੜਾ ਸੈਟੀਸਫੈਕਟਰੀ ਕੋ ਰਿਜ਼ਲਟ ਹੋਣਾ ਚਾਹੀਦਾ ਉਹ ਕਿਉਂ ਨਹੀਂ ਹੋਇਆ। ਕਈ ਵਾਰ ਸਵਾਲਾਂ ਦੇ ਜਵਾਬ ਜਿਹੜੇ ਸਾਡੇ ਇਤਿਹਾਸ 'ਚ ਲੁਕੇ ਹੁੰਦੇ ਆ। ਜੇ ਆਪਾਂ ਥੋੜਾ ਪਿੱਛੇ ਜਾ ਕੇ ਦੇਖੀਏ, ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਸਿੱਖ ਕੌਮ ਦੇ ਇਤਿਹਾਸ ਦੇ ਵਿੱਚ 3 ਇਹੋ ਜਿਹੇ ਮੌਕੇ ਆਏ ਆ ਜਿੱਥੇ ਆਪਾਂ ਕਹਿ ਸਕਦੇ ਸਾਡੀ ਕੌਮ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਜਾਂ ਸਫਲਤਾ ਜਿਹੜੀ ਉਹ ਮਿਲੀ ਹੈ। ਇੱਕ ਮਿਸਲਾਂ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਅੰਤ ਤੱਕ, ਦੂਸਰਾ ਗੁਰਦੁਆਰਾ ਸੁਧਾਰ ਲਹਿਰ ਦੇ ਸ਼ੁਰੂ ਹੋਣ ਤੋਂ ਲੈ ਕੇ 1925 ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੰਸਥਾਪਨਾ ਵੇਲੇ, ਤੀਸਰਾ ਕਿਸਾਨ ਮੋਰਚੇ ਤੋਂ ਜਿਹੜਾ ਸਿੰਘੋ ਬਾਰਡਰ ਤੇ ਜਿਹੜੀਆਂ ਆਪਣੀਆਂ ਮੰਗਾਂ ਮਨਾਉਣ ਤੱਕ ਜਿਹੜਾ ਸੀ, ਉਹਦੇ ਵਿੱਚ ਜੇ ਇੱਕ ਕੜੀ ਸਾਰਿਆਂ ਦੇ ਵਿੱਚ ਸਾਂਝੀ ਹੈ ਉਹ ਇਹ ਹੈ ਕਿ ਸਾਨੂੰ ਆਵਾਮ ਦਾ ਬਹੁਤ ਵੱਡਾ ਸਾਥ ਮਿਲਿਆ ਸੀ, ਕਿਉਂਕਿ ਅਸੀਂ ਗਿਣਤੀ ਦੇ ਵਿੱਚ ਥੋੜੇ ਹਾਂ। ਤੁਸੀਂ ਮਹਾਰਾਜਾ ਰਣਜੀਤ ਸਿੰਘ ਦੀ ਆਪਾਂ ਰਾਜ ਦੀ ਗੱਲ ਕਰਦੇ ਹਾਂ, ਯਾਦ ਕਰਦੇ ਹਾਂ, ਉਸ ਸਮੇਂ ਸਿੱਖਾਂ ਦੀ ਸਿਰਫ 18% ਆਬਾਦੀ ਸੀ। ਕਿੰਨਾ ਲੰਬਾ ਤੇ ਕਿੰਨਾ ਸਕਸੈਸਫੁਲ ਰਾਜ ਜਿਹੜਾ ਸੀ ਉਹ ਇੱਕ ਸਿੱਖ ਮਹਾਰਾਜਾ ਨੇ ਕੀਤਾ। ਜਦੋਂ ਸਿੱਖ ਗੁਰਦੁਆਰਾ ਸੁਧਾਰ ਲਹਿਰ ਚੱਲੀ ਆ ਉਦੋਂ ਵੀ ਸਿੱਖਾਂ ਦੀ ਬਹੁਤੀ ਵੱਡੀ ਗਿਣਤੀ ਨਹੀਂ ਸੀ। ਉਹ ਇੱਕ ਕੋਲੀਸ਼ਨ ਹੈ। ਇਹੀ ਮੈਂ ਗੱਲ ਕਰ ਰਹੀ ਸੀ, ਜੈਕਾਰਾ ਮੂਵਮੈਂਟ ਦੇ ਅੱਜ ਦੇ ਪ੍ਰੋਟੈਸਟ ਦੇ ਵਿੱਚ ਮੈਨੂੰ ਕੋਲੀਸ਼ਨ ਦੀ ਝਲਕ ਦਿਖ ਰਹੀ ਹੈ। ਜਿਹੜਾ ਨੈਪਾ 43 ਜਿਨ੍ਹਾਂ ਨੂੰ ਆਪਾਂ ਹੁਣੇ ਸੁਣਿਆ, ਜਿਹੜੇ ਵੀ ਮਾਈਨੋਰਿਟੀ ਨੇ ਜਿਨ੍ਹਾਂ ਨਾਲ ਇਨਜਸਟਿਸ ਹੋਇਆ, ਕਿਉਂਕਿ ਹੁਣ ਜ਼ਮਾਨਾ ਇਦਾਂ ਦਾ ਹੈ, ਗਿਣਤੀ ਨਹੀਂ ਹੈ। ਸਾਡੇ ਸਿੱਖਾਂ ਦੀਆਂ ਕੌਮਾਂ ਵੀ ਘੱਟ, ਵੋਟਾਂ ਵੀ ਘੱਟ ਨੇ, ਆਸ ਵਿੱਚ ਕਈ ਵਾਰ ਰਾਜਨੀਤਿਕ ਤੌਰ ਤੇ ਧਾਰਮਿਕ ਤੌਰ ਤੇ ਵਖਰੇਵੇਂ ਵੀ ਬਹੁਤ ਨੇ। ਇੱਕ ਕੋਲੀਸ਼ਨ ਇਹੋ ਜਿਹੀ ਚੀਜ਼ ਹੈ ਜਿਹਦਾ ਕਿ ਪ੍ਰੈਸ਼ਰ ਗਰੁੱਪ ਕ੍ਰੀਏਟ ਹੁੰਦਾ ਹੈ। ਇਹ ਪ੍ਰੈਸ਼ਰ ਗਰੁੱਪ ਅੱਜ ਕੱਲ੍ਹ ਇੰਟਰਨੈਸ਼ਨਲ ਲੈਵਲ ਤੇ ਵੀ ਹੁੰਦਾ, ਲੋਕਲ ਵੀ ਹੁੰਦਾ। ਪੰਜਾਬ 'ਚ ਵੀ ਬਹੁਤ ਕੁਝ ਕਰਨ ਦੀ ਲੋੜ ਹੈ। ਸੋ ਸਮਾਂ ਘੱਟ ਹੈ। ਮੈਂ ਅਰਦਾਸ ਕਰਦਾ ਕਿ ਸਾਨੂੰ ਸਾਰਿਆਂ ਨੂੰ ਇਹਦੇ ਇੱਕ ਵਿਜ਼ਨਰੀ ਕੋਈ ਕਨਸੈਪਟ ਮਿਲੇ। ਜੈਕਾਰਾ ਸਾਡੇ ਯੰਗ ਲੀਡਰ ਜਿਨ੍ਹਾਂ ਨੂੰ ਆਪਾਂ ਸਪੋਰਟ ਵੀ ਕਰਦੇ ਹਾਂ, ਇਹਨਾਂ ਨੂੰ ਦੇਖ ਕੇ ਸਾਨੂੰ ਕੁਝ ਸਿੱਖਣ ਦੀ ਲੋੜ ਹੈ। ਉਸ ਕੰਮ ਲਈ ਅਸੀਂ ਅਰਦਾਸ ਕਰਦੇ ਹਾਂ ਤੇ ਮਨ ਨੀਵਾਂ ਮੱਤ ਉੱਚੀ ਦੀ ਅਸੀਸ ਮੰਗਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਡਾਕਟਰ ਗੁਰਪ੍ਰੀਤ ਸਿੰਘ ਧੁੱਗਾ ਜੀ। ਬੜੇ ਸਮੇਂ ਦੇ ਪਾਬੰਦ ਰਹਿ ਕੇ ਤੁਸੀਂ ਇਹ ਜਿਹੜਾ ਆਪਣੇ ਵਿਚਾਰ ਸਾਂਝੇ ਕੀਤੇ ਆ। ਆਪਣੇ ਨਾਮ ਗੁਰਜੀਤ ਸਿੰਘ ਨੇ ਇੱਕ ਸਕਿੰਟ ਬੋਲਦਾ ਜਸਟ ਐਜ਼ ਅ ਮਾਈਂਡ ਜੀ। ਗੁਰਜੀਤ ਸਿੰਘ ਕੋਈ ਨਹੀਂ। ਮੇਰੀ ਬੇਨਤੀ ਹੈ ਸਾਰੇ ਸਪੀਕਰਸ ਨੂੰ ਕਿ ਪਲੀਜ਼, ਆਈ ਥਿੰਕ ਸਾਡੇ ਕੋਲ ਸਪੀਕਰਸ ਕਾਫੀ ਨੇ ਸਟਿਲ, ਕਿ ਬੇਨਤੀ ਇਹ ਹੈ ਕਿ ਪਲੀਜ਼ ਥੋੜੇ ਤੋਂ ਥੋੜੇ ਸਮੇਂ ਦੇ ਵਿੱਚ ਆਪਣੇ ਵਿਚਾਰ ਰੱਖ ਕੇ ਤਾਂ ਕਿ ਸਾਰੇ ਸਪੀਕਰਸ ਦੀ ਲਿਸਟ ਆਪਾਂ ਗੋ ਥਰੂ ਹੋ ਸਕੀਏ। ਬੇਨਤੀ ਹੈ ਸਾਰਿਆਂ ਨੂੰ ਹੱਥ ਜੋੜ ਕੇ। ਧੰਨਵਾਦ। ਧੰਨਵਾਦ ਗੁਰਜੀਤ ਜੀ। ਤੇ ਅਗਲੇ ਆਪਣੇ ਨਾਲ ਸਪੀਕਰ ਨੇ ਜਸਜੀਤ ਸਿੰਘ, ਸੈਕਰਾਮੈਂਟੋ ਸਿਟੀ ਯੂਨੀਫਾਈਡ ਸਕੂਲ ਡਿਸਟ੍ਰਿਕਟ ਦੇ ਜਿਹੜੀ ਵਾਈਸ ਪ੍ਰੈਜ਼ੀਡੈਂਟ ਨੇ, ਤੇ ਆਪਣੇ ਨਾਲ ਵਿਚਾਰ ਸਾਂਝੇ ਕਰਨਗੇ। ਤੇ ਇਸ ਤੋਂ ਬਾਅਦ ਦੇ ਵਿੱਚ ਡਾਕਟਰ ਅਮਰਜੀਤ ਸਿੰਘ ਜੀ ਜੋ ਆਪਣੇ ਕੋਲ ਪਹੁੰਚੇ ਆ, ਉਹਨਾਂ ਨੂੰ ਬੇਨਤੀ ਹੈ ਵੀ ਉਹ ਰੈਡੀ ਰਹਿਣ। ਉਹਨਾਂ ਤੋਂ ਬਾਅਦ ਆਪਾਂ ਉਹਨਾਂ ਦੇ ਵਿਚਾਰ ਸੁਣਦੇ ਹਾਂ। ਹੁਣ ਜਸਜੀਤ ਸਿੰਘ ਆਪਣੇ ਨਾਲ ਵਿਚਾਰ ਸਾਂਝੇ ਕਰਨਗੇ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੋਸ਼ਿਸ਼ ਕਰੂੰਗਾ ਸਪੀਚ ਛੋਟੀ ਰੱਖਣ ਲਈ, ਪਰ ਪੰਜਾਬੀ ਤੇ ਅੰਗਰੇਜ਼ੀ ਵਿੱਚ ਗੱਲ ਕਰੂੰਗਾ। ਸੋ ਮੈਂ ਸੈਕਰਾਮੈਂਟੋ ਸ਼ਹਿਰ ਦੇ ਸਕੂਲ ਬੋਰਡ ਦਾ ਵਾਈਸ ਪ੍ਰੈਜ਼ੀਡੈਂਟ ਹਾਂ, ਪਰ ਪਿਛਲੇ 20 ਸਾਲਾਂ ਤੋਂ ਜੈਕਾਰਾ ਮੂਵਮੈਂਟ ਨਾਲ ਜੁੜਿਆ ਹੋਇਆ। ਮੈਂ 16 ਸਾਲਾਂ ਦਾ ਸੀ ਜਦ ਮੈਂ ਜੈਕਾਰਾ ਮੂਵਮੈਂਟ ਦੇ ਪਹਿਲੀ ਕਾਨਫਰੰਸ ਤੇ ਗਿਆ, ਤੇ ਅੱਜ ਉਸੇ ਆਰਗੇਨਾਈਜੇਸ਼ਨ ਨੇ 350 ਮੀਲ ਦੀ ਮਾਰਚ ਕੱਢੀ। ਤੇ ਆਪਾਂ ਨੂੰ ਸੋਚਣ ਦੀ ਲੋੜ ਹੈ ਵੀ ਕਿੰਨੇ ਸਾਲ ਹੋ ਗਏ, ਕਿੰਨੀਆਂ ਸੰਸਥਾਵਾਂ ਆਈਆਂ ਤੇ ਜਾਂਦੀਆਂ, ਆਉਂਦੀਆਂ ਤੇ ਜਾਂਦੀਆਂ, ਤੇ ਇਹ ਇੱਕ ਆਰਗੇਨਾਈਜੇਸ਼ਨ ਆ ਜਿਹੜੀ ਪਿਛਲੇ 20-25 ਸਾਲਾਂ ਤੋਂ ਆਪਣੇ ਯੰਗ ਨਿਆਣਿਆਂ ਨੂੰ, ਆਪਣੇ ਨੌਜਵਾਨ ਮੁੰਡੇ ਕੁੜੀਆਂ ਨੂੰ ਜੋੜਦੀ ਆ। ਤੇ ਸਾਨੂੰ ਬੜਾ ਫਖਰ ਤੇ ਮਾਣ ਹੋਣਾ ਚਾਹੀਦਾ ਕਿ ਇਹ ਜਿਹੀ ਆਰਗੇਨਾਈਜੇਸ਼ਨ ਬਣੀ ਆ ਤੇ ਅਸੀਂ ਇਹਨੂੰ ਜ਼ਰੂਰ ਸਪੋਰਟ ਕਰਦੇ ਰਹੀਏ। ਮੈਂ ਬਹੁਤ ਮਾਣ ਨਾਲ ਕਹਿੰਦਾ ਵੀ ਇਹ ਆਰਗੇਨਾਈਜੇਸ਼ਨ ਦਾ ਮੈਂ ਬੋਰਡ ਮੈਂਬਰ ਹਾਂ, ਤੇ ਜਿੰਨਾ ਵੀ ਸਟਾਫ ਆ ਉਹਨਾਂ ਨੇ ਪਲੀਜ਼ ਇੱਕ ਗੱਜ ਕੇ ਜੈਕਾਰਾ ਛੱਡੋ ਵੀ ਇਹੋ ਜਿਹੇ ਸਟਾਫ ਸਾਨੂੰ ਹੋਰ ਮਿਲਣ ਤੇ ਇਹੋ ਜਿਹੇ ਨਿਆਣੇ ਸਾਡੇ ਨਾਲ ਹੋਰ ਜੁੜਨ। ਸੋ ਜਿਵੇਂ ਕਿ ਤੁਹਾਨੂੰ ਪਤਾ ਹੈ 31 ਅਕਤੂਬਰ 1984 ਨੂੰ ਭਾਈ ਬਿਆਨ ਸਿੰਘ ਤੇ ਸੁਲਤਾਨ ਸਿੰਘ ਨੇ ਸਾਡੇ ਲਈ ਇਨਸਾਫ ਦਿਵਾਇਆ ਹੈ, ਪਰ ਅਗਲੇ ਜਿਹੜੇ ਕਈ ਦਿਨ ਲੰਘੇ ਆ, ਅੱਜ 40 ਸਾਲ ਹੋ ਗਏ, ਤੇ ਦਿੱਲੀ ਦੇ ਉਹੀ ਗੁੰਡੇ ਜਿਨ੍ਹਾਂ ਨੇ ਗਲਾਂ ਵਿੱਚ ਟਾਇਰ ਪਾਏ ਆ, ਉਹੀ ਅਫਸਰ, ਉਹੀ ਨੇਤੇ ਅੱਜ ਕੱਲ੍ਹ ਬੜੇ ਐਸ਼ ਤੇ ਆਰਾਮ ਵਾਲੀ ਜ਼ਿੰਦਗੀ ਜਿਉਂਦੇ ਨੇ। ਭਾਰਤੀ ਹਕੂਮਤ ਤੋਂ ਇਨਸਾਫ
ਉਹ ਦਿੰਦੀ ਹੈ ਕਿ ਨਹੀਂ ਇਹ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਪਰ ਜੋ ਸਾਡੀ ਹਕੀਕਤ ਆ, ਜੋ ਸਾਡੀ ਕਹਾਣੀ ਆ, ਇਹ ਲੜਾਈ ਸਾਡੀ ਹੋਣ ਤੇ ਸਾਡੀ ਪਛਾਣ ਦੀ ਹੈ ਤੇ ਸੱਚ ਦੀ ਲੜਾਈ ਹੈ। ਜੋ ਇਹ ਲੜਾਈ ਚੱਲਦੀ ਹੈ ਸਾਨੂੰ ਇਸ ਗੱਲ ਦੀ ਕੋਸ਼ਿਸ਼ ਹੋਣੀ ਚਾਹੀਦੀ, ਜਿੰਨੇ ਵੀ ਅੱਜ ਆਏ ਆਪਣੇ ਅਸੈਂਬਲੀ ਮੈਂਬਰ, ਕਾਂਗਰਸ ਮੈਂਬਰ, ਆਪਣੇ ਮੇਅਰ, ਦੂਸਰੇ ਲੋਕ, ਇਹਨਾਂ ਦੇ ਬਹੁਤ ਜ਼ਿਆਦਾ ਵਧੀਆ ਇਹਨਾਂ ਦੀ ਸਪੋਰਟ ਕਰੋ ਤੇ ਆਪਾਂ ਜੋ ਦਿਖਾਈਏ। ਜਦੋਂ ਆਪਾਂ ਇਕੱਠੇ ਹੁੰਦੇ ਹਾਂ ਤੇ ਇੱਕਦਮ ਇਕੱਠੇ ਹੋ ਕੇ ਆਉਂਦੇ ਹਾਂ, ਇੱਕ ਨਿਸ਼ਾਨ ਸਭ ਥੱਲੇ ਹੁੰਦੇ ਹਾਂ, ਫਿਰ ਦੁਨੀਆ ਨੂੰ ਸਾਡੀ ਤਾਕਤ ਦਾ ਪਤਾ ਲੱਗਦਾ ਹੈ। ਜਦੋਂ ਇੱਕ ਅੱਧਾ ਬੰਦਾ ਜਾ ਕੇ ਇਹਨਾਂ ਨਾਲ ਗੱਲਾਂ ਕਰਦਾ, 2-3 ਬੰਦੇ ਖੜੇ ਹੋ ਜਾਂਦੇ ਆ ਤੇ ਉਹਦੇ 'ਚ ਪੁਰਾਣੇ ਬੰਦੇ ਹੋਣ, ਨਵੇਂ ਲੋਕਾਂ ਨੂੰ ਲਿਆਓ, ਕੁੜੀਆਂ ਨੂੰ ਲਿਆਓ, ਮੁੰਡਿਆਂ ਨਾਲ ਇਕੱਠੇ ਕਰੋ ਸਾਰਿਆਂ ਨੂੰ, ਤਾਂ ਹੀ ਆਪਣਾ ਕੋਈ ਕੰਮ ਬਣੂਗਾ। ਇਹ ਇੱਕ ਬੰਦੇ ਦੇ ਕੰਮ ਨਹੀਂ ਹੈਗੇ, ਇਹ ਬਹੁਤ ਵੱਡੀ ਕੌਮ ਲਈ ਬਹੁਤ ਵੱਡਾ ਕੰਮ ਆ ਵੀ ਅਸੀਂ ਇਹ ਜਿਹੜਾ ਰੈਜ਼ੋਲੂਸ਼ਨ ਪਾਸ ਕਰਾਈਏ, ਇਕੱਲੇ ਕਾਂਗਰਸ ਵਿੱਚ ਨਹੀਂ। ਤੇ ਇੱਥੇ ਜਿਹੜੇ ਆਪਣੇ ਜਸਮੀਤ ਕੌਰ ਬੈਂਸ ਆਪਣੇ ਭੈਣ ਜੀ ਬੋਲ ਕੇ ਗਏ ਆ, ਉਹਨਾਂ ਦੀ ਆਪਾਂ ਪੂਰੀ ਸਪੋਰਟ ਕਰੀਏ, ਕਿਉਂਕਿ ਜੇ ਆਪਣੇ ਕੋਲ ਇਹ ਲੋਕਲ ਲੈਵਲ ਤੇ ਇਹੋ ਜਿਹੀ ਚੀਜ਼ਾਂ ਚੇਂਜ ਹੁੰਦੀਆਂ ਤਾਂ ਫਿਰ ਜਿੰਨੇ ਵੀ ਆਪਣੇ ਦੂਜੇ ਸਟੇਟ ਆ ਉਹਨਾਂ 'ਚ ਵੀ ਚੇਂਜ ਹੋਣਗੇ। ਇਕੱਲੇ ਕੈਲੀਫੋਰਨੀਆ 'ਚ ਨਹੀਂ ਆਪਣੇ ਸਿੱਖ ਬੈਠੇ, ਆਪਣੇ ਸਿੱਖ ਨਿਊਯਾਰਕ, ਟੈਕਸਸ, ਜਿੱਥੇ ਵੀ ਆਪਾਂ ਆਪਣੇ ਕਾਰੋਬਾਰ ਖੋਲ੍ਹੇ ਆ, ਆਪਾਂ ਉੱਥੇ ਗਏ ਆ, ਉਹ ਵੀ ਸਟੇਟਾਂ ਵਿੱਚ ਸਾਨੂੰ ਇਹੋ ਜਿਹੇ ਲਾਅ ਪਾਸ ਕਰਨੇ ਚਾਹੀਦੇ ਆ। ਤੇ ਮੈਂ ਤਾਂ ਕਹਿਣਾ 40 ਸਾਲ ਹੋ ਗਏ, 40 ਸਾਲ ਹੋਣ ਤੋਂ ਬਾਅਦ ਵੀ ਆਪਾਂ ਨੂੰ ਇਹ ਹੋਣਾ ਚਾਹੀਦਾ ਸਾਡੇ ਨਿਆਣੇ ਇਸ ਸੱਚਾਈ ਬਾਰੇ ਖੁੱਲ੍ਹ ਕੇ ਬੋਲ ਸਕਣ, ਸਾਡੇ ਵੀ ਨਿਆਣੇ ਅੱਗੇ ਜਾ ਕੇ ਹੱਕ ਦੀ ਲੜਾਈ ਵਿੱਚ ਆਪਣੀ ਆਵਾਜ਼ ਉਠਾਉਣ ਤੇ ਉਸ ਹੱਕ ਦੀ ਲੜਾਈ ਦੇ ਵਿੱਚ ਆਪਾਂ ਨੂੰ ਇਹ ਡਰ ਨਾ ਹੋਵੇ ਵੀ ਕੱਲ੍ਹ ਨੂੰ ਕਿਸੇ ਨੇ ਚੱਕ ਲੈਣਾ, ਕੱਲ੍ਹ ਨੂੰ ਕਿਸੇ ਨੇ ਗੋਲੀ ਮਾਰ ਦੇਣੀ, ਕੱਲ੍ਹ ਨੂੰ ਕਿਸੇ ਨੇ ਸਾਡੇ ਨਿਆਣ ਨੂੰ ਇੱਦਾਂ ਕੁਛ ਕਰ ਦੇਣਾ, ਕਿਉਂਕਿ ਆਪਾਂ ਨੇ ਉਹ ਸਮਾਂ ਆਲਰੇਡੀ ਹਟਾਇਆ ਹੋਇਆ 40 ਸਾਲ ਪਹਿਲਾਂ। ਆਪਾਂ ਇਸ ਕੰਟਰੀ ਵਿੱਚ ਤਾਂ ਨਹੀਂ ਆਏ ਵੀ ਉਹੀ ਏਜੰਸੀਆਂ, ਉਹੀ ਗੌਰਮੈਂਟ ਦੇ ਬੰਦੇ ਸਾਡੇ ਮਗਰ ਵੀ ਪੈਣ ਤੇ ਇੱਥੇ ਸਾਡੇ ਨਿਆਣਿਆਂ ਨੂੰ ਤੰਗ ਕਰਨ ਤੇ ਸਾਡੇ ਖਿਲਾਫ ਗਲਤ ਇਲਜ਼ਾਮ ਲਾ ਕੇ ਸਾਡੇ ਮੁੰਡੇ ਕੁੜੀਆਂ ਨੂੰ ਜੇਲ੍ਹਾਂ 'ਚ ਪਾਉਣ। I'll close it out in English, and the truth is, what I'm trying to say is that for our young folks to be able to speak their truth, to speak their honesty about what's happened to us, and for them to continue to speak out, because all of us are not going to be here someday, but these young folks are. And when they're going to be here, we need to make sure we have given them the tools, the power, the resolutions, the language, the laws to make sure that they stay safe. And you need to elect, all of you need to elect good people. ਚੰਗੇ ਲੋਕਾਂ ਨੂੰ ਵੋਟ ਪਾਓ, ਇਹੋ ਜਿਹੇ ਇਨਸਾਨਾਂ ਨੂੰ ਵੋਟ ਪਾਓ ਜੋ ਤੁਹਾਡੇ ਹੱਕ ਦੀ ਆਵਾਜ਼ ਉਠਾਉਂਦੇ ਆ, ਜੋ ਤੁਹਾਡੇ ਨਾਲ ਖੜ ਕੇ ਬੋਲ ਕੇ ਗਏ ਆ, ਇਹਨਾਂ ਨੇ ਵਾਅਦਾ ਕੀਤਾ ਵੀ ਤੁਹਾਡੇ ਨਾਲ ਖੜੂਗੇ। ਇਹੋ ਜਿਹੇ ਲੋਕਾਂ ਨੂੰ ਵੋਟ ਪਾਏ ਕਰੋ, ਆਪਾਂ ਉਹਨਾਂ ਤੇ ਨਾ ਵੋਟ ਪਾਈਏ, ਉਹਨਾਂ ਨੂੰ ਆਪਣੇ ਸਟੇਜਾਂ ਤੇ ਟਾਈਮ ਨਾ ਦੇਈਏ ਜੋ ਸਾਡੇ ਨਾਲ ਖੜਦੇ ਨਹੀਂ। 40 ਸਾਲ ਹੋ ਗਏ, ਜਿਹੜਾ ਅੱਜ ਤੱਕ 40 ਸਾਲਾਂ ਤੱਕ ਨਹੀਂ ਬੋਲਿਆ ਉਹ ਅੱਜ ਨਹੀਂ ਬੋਲਣ ਲੱਗਿਆ ਤੁਹਾਡੇ ਲਈ। ਸੋ ਇਹ ਬਹੁਤ ਧਿਆਨ ਨਾਲ, ਤੁਹਾਡੀ ਵੋਟ ਤੁਹਾਡੀ ਤਾਕਤ ਆ। ਸੋ ਪਲੀਜ਼ ਬੜੇ ਧਿਆਨ ਨਾਲ, ਬੜੇ ਪਿਆਰ ਨਾਲ, ਬੜੇ ਸਤਿਕਾਰ ਨਾਲ ਸਭ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜਸਪ੍ਰੀਤ ਸਿੰਘ। ਡਾਕਟਰ ਅਮਰਜੀਤ ਸਿੰਘ ਜੀ ਆਪਣੇ ਨਾਲ ਜੁੜੇ ਨੇ, ਸੋ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੇ ਨੇ। ਆਪਾਂ ਸਾਰੇ ਜਾਣੇ ਜਾਣਦੇ ਹਾਂ ਸਿੱਖ ਕੌਮ ਦੇ ਬੁੱਧੀਜੀਵੀ ਆ, ਬਹੁਤ ਚੰਗੇ ਢੰਗ ਦੇ ਨਾਲ ਇਹ ਆਪਾਂ ਨੂੰ ਐਕਸਪਲੇਨ ਕਰਦੇ ਆ। ਅੱਜ ਆਪਣੇ ਕੋਲ ਸਮਾਂ ਥੋੜਾ ਜਿਹਾ ਸੀਮਤ ਆ, ਡਾਕਟਰ ਸਾਹਿਬ ਨੂੰ ਬੇਨਤੀ ਆ ਵੀ ਥੋੜੇ ਸਮੇਂ ਵੱਧ ਤੋਂ ਵੱਧ ਗੱਲ ਕਰਨ ਦੀ ਕੋਸ਼ਿਸ਼ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। बल छुटक्यो बंधन परै, कछु न होत उपाय, कहो नानक अब ओट हर, गज ज्यों हो सहाय। बल होआ बंधन छुटै, सब किछ होत उपाय, नानक सब किछ तुमरे हाथ में, तुम ही होत सहाय। Brothers and sisters, today, almost 13,000 miles away from the city of Amritsar, the seat of Akal Takht, a message is being given here in front of the state capitol building. Jakarta movement, Jakarta organization deserves our thanks and congratulations that they have revived a tradition. Sometimes when we look at the history, there was a time when Baba Buddha Ji led a peaceful agitation from Akal Takht, which we call Chonkiyan. Sikhs used to go up to the fort of Gwalior,
bow their head there and used to come back. And our history tells us that that was like Jahangir feeling lions on his chest. That is the awakening. 450 years ago, when in 1609 Akal Takht was found, its seat was kept 2 feet higher than the Delhi Takht. And history of these 4 centuries reminds us that in these 4 centuries, 4 powerful regimes, they may be Mughals, which came through Babur in 1526, they may be Afghan invaders coming through Darai Khyber, they may be British colonials, or they may be Hindu Tabi rulers of today who got power 77 years ago, as our leadership could not decide what we want, and we, from one slavery of the Britishers, we were caught in the second slavery of the Brahmins. But history itself reminds us, as Panji Paramjit Kaur Khalida, who is a legendary figure, not only that Sardar Jaswant Singh Khalida sacrificed his life, who gave identity to the unidentified, but Bibi Paramjit Kaur Khalida kept the flame burning, and when she said, today's need is Baba Bhota Singh, Baba Garja Singh. We don't need big crowds. As long as even one Sikh is alive on this planet, he raises his arm and says, Khalistan, Zindabad, our movement is alive. Today, 2 bigger challenges. One thing should be very clear, that in the first week of June 1984, it was not mere attack on Akal Takht and Sikh historical shrines 37. It was declaration of a total war against the Sikhs. And the answer in these 4 decades is, now that war is not limited to the map of India, where they eliminated our one generation, put the other generation to the drugs, but now transnational repression crime, which began with, in the month of May, they killed Bhai Paramjit Singh Panwad in Lahore. On June 15, 2023, they killed Bhai Avtar Singh Khanda in Birmingham. On June 18, 2023, they killed Bhai Hardeep Singh Nijjar in Surrey Gurdwara Sahib complex, and with the Gurpatwant Singh Pannu murder plot unfoiled by the US Justice Department, we know that what does this challenge means. And we are thankful to Dr. Jasmeet Kaur Baines, who brought the legislation on transnational repression, but you know how it was brought before Senate Appropriation Committee and killed. And it was a good day when I heard from the lawmakers here that she will be reviving this legislation. Similarly, we are thankful to Congressman Vanadio, US Congressional Sikh Caucus, that they have brought a legislation at the federal level in the US Congress to recognize November 84 as the Sikh genocide. These things go together. The recognition of Sikh genocide will mean accountability, and accountability is what Sant Jarnail Singh Ji Khalsa Pindrawale used to say, Khalsa Ji, Shaheedan de Khoon da haq lene, and Shaheedan de Khoon da haq खालिस्तान की प्राप्ति नाल जुड़िया हुआ है. इस बारे कोई इफ एंड बट नहीं होना चाहिए. मैं शुक्रगुजार हाँ जयकारा मूवमेंट का, ऑर्गेनाइजेशन का, कि उन्होंने मैनू तुहाडे दीदार भी करवाए ने. लेकिन एक गल मैं जरूर कंक्लूजन तो पहला कहनी चाहता है, ये जिहड़ी टोटल वार हुंदी है, जिन्होंने सर्वनाश की जंग, एक फ्रीलांसर थिंकर होया मिलान कुंद्रा, उसके लफज ने जिहड़े हर फ्रीडम मूवमेंट ते साडी स्टेज तो लतीनोज नूं रैकगनाइज किया गया, अफ्रीकन अमेरिकन स्ट्रगल नूं रैकगनाइज किया गया, ईवन मैक्सीकन वर्कर्स की 60 साल पहला जिस राउट ते इन्होंने मार्च किया. और ये गल बड़ी इंटरेस्टिंग है कि अमृतसर तो दिल्ली का सफर भी लगभग 350 मील है, और बेकरफील्ड तो इस मोमेंट तक का सफर ये याद दहानी है कि जे 3 पावरफुल रजीम
बीते दे विच सिखां नूं नहीं चुका सके ते हिंदू तवी जिहड़े 1000 साल की गुलामी जुत्तियां खाते रहे। जे अलाउद्दीन खिलजी का फरमान सी कि मुसलमान थुकना चाहे तो हिंदू मूँह वढ़ देण, वो भी मनते रहे। अज वो सिक्खी का सर्वनाश करना चाहते हैं। मिलान कुंदरा के लफ्ज़ों नाल मैं कंक्लूड करांगा ताकि सानू इस गल का एहसास होए कि मैं एक चैलेंज छोटा नहीं है। ये स्टेट सिखां का नामो निशान मिटाना चाहती है और वो अल्फाज ने मिलान कुंदरा दे द फर्स्ट स्टेप टुवर्ड्स लिक्विडेशन ऑफ ए पीपल इज टू डिस्ट्रॉय इट्स बुक्स, its culture, its history, then have somebody to write new books, invent new culture, create new history. Before long, those people will forget what they were and what they are. The struggle is of memory against forgetting. As long as we will remember, ਅਸੀਂ याद कर रहे हैं 40 वरियां बाद बापू सूरत सिंह भी बैठे ने, इन्हां ने बंदी ਸਿੰਘਾਂ ਦੀ रिहाई ਲਈ बहुत बड़ा यतन किया, अपना आपा पेश किया। तो सतगुरु रहमत करन अज असी सिख जेनोसाइड नूं याद कर रहे हैं, ट्रांसनेशनल रिप्रैशन की गल कर रहे हैं, पर बहुत जल्द साडा मुल्क खालिस्तान दरियाए जमुना तो वाघा तक इंडिपेंडेंट होएगा ते इसे ही सैक्रामेंटो के मुकाम ते असी खालिस्तान की आज़ादी का जश्न मनावांगे। वाहिगुरू जी का खालसा, वाहिगुरू जी की फतेह। खालिस्तान जिंदाबाद। वाहिगुरू जी का खालसा, वाहिगुरू जी की फतेह। धन्यवाद डॉक्टर साहब। ਤੇ ਹੁਣ ਮੈਂ ਬੇਨਤੀ ਕਰਦਾ ਹਾਂ ਬੀਬੀ ਜਸਵਿੰਦਰ ਕੌਰ ਤੇ ਬਲਰਾਜ ਸਿੰਘ ਇਆਲੀ ਇਹਨਾਂ ਦੇ ਢਾਡੀ ਜਥੇ ਨੂੰ 10-15 ਮਿੰਟ ਦੇ ਲਈ ਆਪਣੇ ਨਾਲ ਆਵਾਜ਼ ਸਾਂਝੀ ਕਰਨਗੇ ਤੇ ਉਸ ਤੋਂ ਬਾਅਦ ਦੇ ਵਿੱਚ ਨਾਲ ਹੀ ਜਿਹੜੇ ਕਮਿਸ਼ਨਰ ਭਾਈ ਮਹਿਲ ਸਿੰਘ ਜੀ ਉਹ ਵੀ ਪਹੁੰਚੇ ਹੋਏ ਆ, ਉਹਨਾਂ ਨੇ ਵੀ ਨਾਲ ਹੀ ਮਗਰ ਜਿਹੜੀ ਉਹ ਹਾਜ਼ਰੀ ਹੋਣੀ ਆ। ਆਪਣੇ ਕੋਲ ਸਪੀਕਰ ਅਜੇ ਪਏ ਨੇ, ਸਾਰੇ ਜਣੇ ਇਦਾਂ ਹੀ ਕਾਗਰ ਹੋ ਕੇ ਜਿਹੜੇ ਉਹ ਬੈਠੇ ਰਹੋ। ਵਿੱਚ ਜੇ ਤੁਸੀਂ ਚਾਹ ਪ੍ਰਸ਼ਾਦਾ ਛਕਣਾ ਆ ਉਹ ਵੀ ਗੁਰਦੁਆਰਾ ਸਾਹਿਬ ਰੋਜ਼ਵਿਲ ਦੇ ਸੇਵਾਦਾਰਾਂ ਉਹਨਾਂ ਦੀ ਕਮੇਟੀ ਦੇ ਦੁਆਰਾ ਪ੍ਰਬੰਧਕਾਂ ਦੇ ਦੁਆਰਾ ਤੁਸੀਂ ਨਾਲ ਉਹ ਵੀ ਜਿਹੜਾ ਉਹ ਛਕ ਸਕਦੇ ਆ। ਤੇ ਸਾਰਿਆਂ ਨੂੰ ਬੇਨਤੀ ਆ ਵੀ ਜਿਹੜੇ ਵੀ ਪਿੱਛੇ ਖੜੇ ਨੇ ਕੁਰਸੀਆਂ ਖਾਲੀ ਆ, ਕੁਰਸੀਆਂ ਦੇ ਉੱਤੇ ਆ ਕੇ ਬੈਠਣ ਦੀ ਜਿਹੜੀ ਉਹ ਖੇਚਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਦੀ ਇਹ ਮਹਿਰ ਨੇ ਹਕੂਮਤ ਤੇ ਇੱਕ ਦਿਨ ਲਿਖ ਦੇਣ
ਉਹ ਕਿਸੇ ਆਖਿਆ ਕੌਮਾਂ ਦੀ ਜ਼ਿੰਦਗੀ ਨੂੰ ਕਾਇਮ ਰੱਖਦੇ ਨੇ ਦਾਨੀਆਂ ਦੇ, ਕਿਸੇ ਤਾਕਤ ਤਲਵਾਰ ਨੂੰ ਮੁੱਖ ਮੰਨਿਆ, ਕਿਸੇ ਫਲਸਫੇ ਦੱਸੇ ਰੂਹਾਨੀਆਂ ਦੇ। ਬੇਸ਼ੱਕ ਸਾਰੀਆਂ ਗੱਲਾਂ ਚੰਗੀਆਂ ਨੇ, ਚੰਗੇ ਗੁਣ ਨੇ ਚੰਗੀਆਂ ਨਿਸ਼ਾਨੀਆਂ ਦੇ। ਐ ਪਰ ਤੱਤ ਸਿਆਣਿਆਂ ਕੱਢ ਕਿਹਾ, ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਦੇ, ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਦੇ। ਆਓ ਸਭ ਤੋਂ ਪਹਿਲਾਂ ਆਪਾਂ ਉਹਨਾਂ ਮਹਾਨ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਆਪਾਂ ਸਾਰੀ ਸੰਗਤ ਪ੍ਰਣਾਮ ਕਰਦੇ ਹੋਏ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਵੇਂ ਭਰਮ ਹੈ ਸਾਡਿਆਂ ਕਾਤਲਾਂ ਨੂੰ, ਅਸੀਂ ਹੋਵਾਂਗੇ 2 ਜਾਂ 4 ਲੋਕੋ, ਸਿੱਖ ਕੌਮ ਨਹੀਂ ਮਾਰਿਆ ਮੁੱਕ ਸਕਦੀ। ਐਡੀ ਲੰਮੀ ਹੈ ਸਾਡੀ ਕਤਾਰ ਲੋਕੋ, ਐਡੀ ਲੰਮੀ ਹੈ ਸਾਡੀ ਕਤਾਰ ਲੋਕੋ। ਜੈਕਾਰਾ ਮੂਵਮੈਂਟ ਸਮੂਹ ਨੌਜਵਾਨ ਵੀਰ ਭੈਣਾਂ ਨੇ ਰਲ ਮਿਲ ਕੇ ਜੋ ਇਹ ਬਹੁਤ ਵੱਡਾ ਉਪਰਾਲਾ ਕੀਤਾ, ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਪੈਦਲ ਮਾਰਚ, ਉਹਨਾਂ ਨੌਜਵਾਨ ਵੀਰਾਂ ਨੇ ਭੈਣਾਂ ਨੇ ਰਲ ਮਿਲ ਕੇ ਬਹੁਤ ਵੱਡਾ ਉਪਰਾਲਾ ਕੀਤਾ। ਕਿਉਂਕਿ ਸਾਡੀ ਜਿਹੜੀ ਕੌਮ ਹੈ, ਸਾਡੀ ਕੌਮ ਜੈਕਾਰੇ ਗਜਾਉਣ ਵਾਲੀ ਕੌਮ ਹੈ। ਸਾਡੀ ਸਿੱਖ ਕੌਮ ਲਲਕਾਰੇ ਮਾਰਨ ਵਾਲੀ ਕੌਮ ਨਹੀਂ ਹੈ। ਬਾਪੂ ਸੂਰਤ ਸਿੰਘ ਜੀ ਬੈਠੇ ਨੇ, ਜਿਨ੍ਹਾਂ ਨੇ ਬਹੁਤ ਵੱਡਾ ਪੰਥ ਦੇ ਵਾਸਤੇ ਮਹਾਨ ਕਾਰਜ ਕਰਿਆ, ਬੰਦੀ ਸਿੰਘਾਂ ਵਾਸਤੇ, ਤੇ ਸਿੱਖ ਕੌਮ ਦੇ ਮਹਾਨ ਮਰਜੀਵੜੇ ਸਿੱਖ, ਮਹਾਨ ਯੋਧੇ, ਸੂਰਬੀਰ ਯੋਧੇ, ਖਾਲਸਤਾਨ ਦੀ ਮੰਗ ਰੱਖਣ ਵਾਲੇ ਪੰਥਕ ਦਰਦੀ, ਉਹਨਾਂ ਨੇ ਇਸ ਮਹਾਨ ਸਮਾਗਮ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਮੈਂ ਸਭਨਾਂ ਨੂੰ ਜੀਓ ਆਇਆ ਤੇ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਕਿਉਂਕਿ ਇਹ ਇੱਕ ਦਾ ਕੰਮ ਨਹੀਂ ਹੈ, ਪੰਥ ਦਾ ਕਾਰਜ ਹੈ। ਇਹ ਪੰਥ ਦਾ ਕਾਰਜ ਤਾਂ ਸਿਰੇ ਚੜ੍ਹੇਗਾ ਜੇ ਆਪਾਂ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਤਰਤ ਹੋਵਾਂਗੇ ਤੇ ਸਾਡੀ ਸਿੱਖ ਕੌਮ ਦੀ ਮਰਿਆਦਾ ਇੱਕ ਹੋਵੇਗੀ ਤੇ ਸਾਡੇ ਵਿਚਾਰ ਇੱਕ ਹੋਣਗੇ। ਇਸ ਕਰਕੇ ਜੈਕਾਰਾ ਮੂਵਮੈਂਟ ਨੇ ਜੋ ਇਹ ਵਿਸ਼ੇਸ਼ ਉਪਰਾਲਾ ਕੀਤਾ, ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਹੈ, ਜਿਹੜੇ ਸ਼ਹੀਦ ਨਵੰਬਰ 1984 ਦੇ ਵਿੱਚ ਜਿਨ੍ਹਾਂ ਨੇ ਗਲਾਂ ਦੇ ਵਿੱਚ ਟਾਇਰ ਪਾ ਕੇ ਉਹਨਾਂ ਨੂੰ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਘਰ-ਬਾਰ ਉਜਾੜ ਦਿੱਤੇ। ਸਾਡੇ ਸਿੱਖ ਕੌਮ ਦੇ ਉੱਤੇ ਹੀ ਕਿਉਂ ਇਹ ਸਾਰਾ ਕੁਝ ਹੁੰਦਾ ਹੈ? ਇਹ ਸਿੱਖ ਦੰਗੇ ਹੀ ਕਿਉਂ ਹੁੰਦੇ ਨੇ? ਸਾਡੇ ਸਿੱਖਾਂ ਦੇ ਨਾਲ ਹੀ ਇਹ ਵਿਤਕਰਾ ਕੀਤਾ ਜਾਂਦਾ ਹੈ। ਤੇ ਜਿਹੜੀ ਕੌਮ ਦੀ ਜਿਹੜੀ ਰੀੜ ਦੀ ਹੱਡੀ ਹੈ, ਜਿਹੜੀ ਕੌਮ ਦਾ ਅਕਾਲ ਤਖਤ ਹੈ, ਅਕਾਲ ਤਖਤ ਨੂੰ ਆਪਾਂ ਸਾਰੇ ਸਮਰਪਿਤ ਹਾਂ ਤੇ ਅਕਾਲ ਤਖਤ ਦੇ ਥੱਲੇ ਆਪਾਂ ਇੱਕ ਮਰਿਆਦਾ ਦੇ ਥੱਲੇ ਆਈਏ। ਆਓ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਓਟ ਆਸਰਾ ਲੈ ਕੇ ਜੋ ਜੈਕਾਰਾ ਮੂਵਮੈਂਟ ਨੇ ਇਹ ਕਾਰਜ ਹੰਭੇ ਨੇ, ਇਹ ਕਾਰਜ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਇਹਨਾਂ ਕਾਰਜਾਂ ਦੇ ਵਿੱਚ ਸਫਲਤਾ ਬਖਸ਼ਿਸ਼ ਕਰਨ। ਤੇ ਜਿਹੜੀ ਸਾਡੀ ਗੌਰਮੈਂਟ ਹੈ, ਇੰਡੀਆ ਦੀ ਗੌਰਮੈਂਟ ਕਹਿੰਦੀ ਇਹ ਸਿੱਖ ਚਾਹੁੰਦੇ ਕੀ ਨੇ, ਇਹ ਸਿੱਖ ਸਾਡੇ ਕੋਲੋਂ ਕੀ ਚਾਹੁੰਦੇ ਨੇ। ਤੇ ਉਹ ਜਿਹੜੀ ਦਿੱਲੀ ਦੀ ਸਰਕਾਰ ਹੈ, ਦਿੱਲੀ ਦੀ ਹਕੂਮਤ ਨੂੰ ਇੱਕ ਢਾਡੀ ਜੱਥੇ ਵੱਲੋਂ ਸਿੱਖ ਕੌਮ ਵੱਲੋਂ ਇੱਕ ਬੰਗਾਰ ਹੈ ਕਿ ਉਹਨਾਂ ਨੂੰ ਫਾਂਸੀਆਂ ਦੇ ਉੱਤੇ ਕਿਉਂ ਨਹੀਂ ਚਾੜਿਆ ਜਾਂਦਾ, ਜਿਨ੍ਹਾਂ ਦੇ ਹੁਕਮ ਦੇ ਨਾਲ ਸਾਡੇ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਸਾਨੂੰ ਸਾੜਿਆ ਗਿਆ, ਸਾਡੇ ਘਰ-ਬਾਰ ਉਜਾੜੇ ਗਏ, ਉਹਨਾਂ ਨੂੰ ਹਜੇ ਤੱਕ ਫਾਂਸੀਆਂ ਦੇ ਉੱਤੇ ਕਿਉਂ ਨਹੀਂ ਚਾੜਿਆ ਗਿਆ। ਸੁਪਰੀਮ ਕੋਰਟ ਦੀਆਂ ਅੱਖਾਂ ਖੋਲ੍ਹਣ ਵਾਸਤੇ ਤੇ ਇੰਡੀਆ ਦੀ ਸਰਕਾਰ ਨੂੰ ਇੱਕ ਬੰਗਾਰ ਢਾਡੀ ਜੱਥੇ ਵੱਲੋਂ ਇੰਝ ਕੀਤੀ ਜਾ ਰਹੀ ਹੈ।
नेक अमल इंसान नूं पार लाउंदे वधिया करन ते लानतां पैंदियां ने चिट्टे कपड़े नूं जेकर दाग लगे उड उड के मक्खियां बहंदियां ने ओ भले पुरुषां दा करदी ए जस दुनिया ते फटका बुरियां नूं पैंदियां रहंदियां ने सच्चे आदमी दा हुंदा रब राखा ते कला झूठे दियां ढेडियां रहंदियां ने कला झूठे दियां ढेडियां रहंदियां ने। सो इन्ना कुछ कहंदे हुए खिमा दे राज खां समुची टीम जो USA रेडियो समुची टीम है समुचा मीडिया सारियां दा ही असीं तहे दिलों धन्नवाद करदे हां। जयकारा मूवमेंट उन्हां दा समुचे पंथ दा असीं धन्नवाद करदे हां ते साडे बहुत सत्कारयोग कविश्री जत्था भाई महल सिंह जी चंडीगढ़ वाले उन्हां दा भी असीं धन्नवाद करदे हां। मेरे उस्ताद ਗਿਆਨੀ ਸਰੂਪ ਸਿੰਘ ਜੀ ਕੜਿਆਣਾ ਉਹਨਾਂ ਨੇ ਬਹੁਤ ਲੰਮਾ ਸਮਾਂ ਸਿੱਖ ਸੰਗਤਾਂ ਦੇ ਦਰਸ਼ਨ ਦੀਦਾਰ ਕੀਤੇ ਸੋ ਉਹਨਾਂ ਦਾ ਵੀ ਅਸੀਂ ਆਪਣੇ ਸਮੁੱਚੇ ਜਥੇ ਵੱਲੋਂ ਧੰਨਵਾਦ ਕਰਦੇ ਹਾਂ। ਸਭ ਤੋਂ ਵੱਧ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਜਿਨ੍ਹਾਂ ਨੇ ਇਹ ਅਪਾਰ ਕਿਰਪਾ ਕਰਕੇ ਇਹ ਪੰਥ ਦੇ ਮਹਾਨ ਕਾਰਜ ਦੇ ਵਿੱਚ ਸਾਨੂੰ ਸੇਵਾ ਕਰਨ ਦਾ ਵਡਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। बहुत बहुत धन्यवाद बीबी जसविंदर कौर ਅਤੇ ਬਲਰਾਜ ਸਿੰਘ ਆਦਿ ਬਣਾ ਦੇ ਤੁਹਾਡੇ ਜਥੇਦਾਰ। ਹੁਣ ਮੈਂ ਬੇਨਤੀ ਕਰਦਾ ਹਾਂ ਭਾਈ ਮਹਿਲ ਸਿੰਘ ਜੀ ਚੰਡੀਗੜ੍ਹ ਵਾਲੇ ਅਤੇ ਉਹਨਾਂ ਦੇ ਸਾਥੀਆਂ ਨੂੰ ਵੀ ਉਹ ਸਟੇਜ ਦੇ ਉੱਤੇ ਆਉਣ
ਤੇ 10 ਮਿੰਟ ਦੇ ਲਈ ਆਪਣੇ ਨਾਲ ਹਾਜ਼ਰੀ ਲਵਾਉਣ। ਜਦੋਂ ਪੰਥਕ ਕਾਰਜ ਹੁੰਦੇ ਆ ਉਦੋਂ ਥੋੜਾ ਬਹੁਤਾ ਸਮਾਂ ਉੱਤੇ ਥੱਲੇ ਜਿਹੜਾ ਉਹ ਹੋ ਹੀ ਜਾਂਦਾ ਆ। ਸੋ ਤੁਸੀਂ ਸਾਰੇ ਜਣੇ ਬੜੀ ਇਕਾਗਰਤਾ ਦੇ ਨਾਲ ਬੈਠੇ ਸੁਣ ਰਹੇ ਆ, ਸਾਰਿਆਂ ਦੇ ਵਿਚਾਰ ਵੀ ਸੁਣ ਰਹੇ ਆ, ਤੁਹਾਡੀ ਪ੍ਰਸੰਗ ਵੀ ਸੁਣ ਰਹੇ ਆ। ਸੋ ਇਹ ਬਹੁਤ ਖੁਸ਼ੀ ਦੀ ਗੱਲ ਆ ਤੇ ਇੱਕ ਵਾਰੀ ਫਿਰ ਤੁਸੀਂ ਸਾਰੇ ਜਣੇ ਬਹੁਤ ਵਧਾਈ ਦੇ ਪਾਤਰ ਹੋ ਜੋ ਇਸ ਨਿਰਭਉ ਤੇ ਨਿਆਂ ਮਾਰਚ ਦੀ ਇਸ ਸੰਪੂਰਨਤਾ ਦੇ ਉੱਤੇ ਇਸ ਮੌਕੇ ਦੇ ਉੱਤੇ ਤੁਸੀਂ ਸਾਰੇ ਪਹੁੰਚੇ ਆ। ਜਿੱਥੇ ਲੰਗਰ ਦਾ ਸਟਾਲ ਉੱਥੇ ਨਾਲ ਆਰਟ ਐਗਜ਼ੀਬਿਸ਼ਨ ਵੀ ਲੱਗੀ ਆ ਜੋ ਕਿ 1984 ਤੇ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਜਿਹੜੀ ਐਗਜ਼ੀਬਿਸ਼ਨ ਲੱਗੀ ਆ। ਭਾਈ ਪਰਮ ਸਿੰਘ ਹੁਣਾਂ ਦੀ ਜਿਹੜੀ ਪੇਂਟਿੰਗ ਆ ਜੋ ਕਿ ਲਾਈਵ ਪੇਂਟਿੰਗ ਬਣਾ ਰਹੇ ਆ ਉਹ ਤਕਰੀਬਨ ਸਮਾਪਤ ਹੋਣ ਵਾਲੀ ਆ। ਸਮਾਪਤੀ ਦੇ ਉਹ ਤੁਹਾਡੇ ਨਾਲ ਆਪਾਂ ਉਹ ਵੀ ਰੂਬਰੂ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਜੀ ਜਿਨ੍ਹਾਂ ਨੇ ਸੜਕ ਤੇ ਆਪਣੀ ਗੱਡੀਆਂ ਲਾਈਆਂ ਆ, ਜੇ ਤੁਸੀਂ ਮੀਟਰ ਨਾਲ ਗੱਡੀਆਂ ਲਾਈਆਂ ਆ, ਇੱਕ ਉਹ ਆਫਸਰ ਉਹ ਟਿਕਟਾਂ ਸ਼ੁਰੂ ਦੇ ਰਿਹਾ ਆ ਇੱਥੇ ਆਪਣੇ ਸੱਜੇ ਪਾਸੇ। ਸੋ ਪਲੀਜ਼ ਬੇਨਤੀ ਹੈ ਕਿਰਪਾ ਕਰਕੇ ਆਪਣੀ ਜੇ ਤੁਸੀਂ ਇੱਥੇ ਗੱਡੀਆਂ ਲਾਈਆਂ, ਜੇ ਤੁਸੀਂ ਉੱਥੇ ਗੱਡੀ ਨਹੀਂ ਲਾ ਸਕਦੇ ਜਾਂ ਤੁਹਾਡਾ ਮੀਟਰ ਤੁਹਾਨੂੰ ਰਨ ਆਊਟ ਹੋ ਗਿਆ ਆ, ਤੁਸੀਂ ਜਾ ਕੇ ਮੀਟਰ ਨੂੰ ਰੀਫਿਲ ਕਰ ਦਿਓ ਤੇ ਜਾ ਕੇ ਫਿਰ ਕਿਸੇ ਕੋਲ ਟਿਕਟ ਨਾ ਮਿਲੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੀ ਭਾਈ ਸਾਹਿਬ। ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ। ਦੇਸ਼ ਵਾਸੀਓ ਮਿੱਤਰੋ ਮਿਹਰਬਾਨੋ ਤੁਹਾਡਾ ਧਰਮ ਬਚਾਇਆ ਤਾਂ ਖਾਲਸੇ ਨੇ ਕਾਲੀ ਤਵੀ ਵਰਗੇ ਤੁਹਾਡੇ ਚਿਹਰਿਆਂ ਨੂੰ ਤੇ ਸੂਹਾ ਰੰਗ ਚੜਾਇਆ ਤਾਂ ਖਾਲਸੇ ਨੇ ਆਪ ਫਾਂਸੀਆਂ ਤੇ ਝੂਟੇ ਲੈ ਪਹਿਲਾਂ ਦਿੱਲੀ ਤਖਤ ਦਵਾਇਆ ਤਾਂ ਖਾਲਸੇ ਨੇ ਤੁਹਾਡੇ ਮੋਏ ਇਤਿਹਾਸ ਦੇ ਪੰਨਿਆਂ ਨੂੰ ਤੇ ਜੋਣ ਜੋਗੇ ਬਣਾਇਆ ਤਾਂ ਖਾਲਸੇ सूरा सो पहचानिए जो नरे दीन के हेत पुरजा प्रजा कट मारे कदहू न छड़े खेत ਪਹਿਲਾਂ ਕੀਤੇ ਵਾਰ ਸੀ ਤੂੰ ਗੁਰੂ ਹਿੰਦ ਦੀ ਚਾਦਰ ਤੇ ਮਤੀ ਦਾਸ ਤੇ ਸਤੀ ਦਾਸ ਗੁਰੂ ਤੇ ਬਹਾਦਰ ਤੇ ਮਤੀ ਦਾਸ ਤੇ ਸਤੀ ਦਾਸ ਗੁਰੂ ਤੇ ਬਹਾਦਰ ਤੇ ओ भाई दियां ने तार जाए असली हकदारां दी दिल्लीए खातर बन गई तू सिंगा सरदारां दी ओ दिल्लीए खातर बन गई तू सिंगा सरदारां दी ਪਹਿਲਾਂ ਕੀਤੇ ਵਾਰ ਸੀ ਤੂੰ ਗੁਰੂ ਹਿੰਦ ਦੀ ਚਾਦਰ ਤੇ ਮਤੀ ਦਾਸ ਤੇ ਸਤੀ ਦਾਸ ਗੁਰੂ ਤੇ ਬਹਾਦਰ ਤੇ ਮਤੀ ਦਾਸ ਤੇ ਸਤੀ ਦਾਸ ਗੁਰੂ ਤੇ ਬਹਾਦਰ ਤੇ ओ भाई दियां ने तार जाए असली हकदारां दी दिल्लीए खातर
बच्चे दे दिल छुरी चलाउंदी रही ओ फुल टेकदी तोड़ी तू राखी कर खरा दी दिलिए कातिल बन गई तू सिंगा सरदारा दी ओ दिलिए कातिल बन गई तू सिंगा सरदारा दी सिखा दे लुट के दी तू जश्न मनाउंदी रही तू पापड़े बलद टायर सिखा गल पाउंदी रही तू पापड़े बलद टायर सिखा गल पाउंदी रही ओ चीख चीख के दसदी हर सुर्खी अखबारां दी दिलिए कातिल बन गई तू सिंगा सरदारां दी ओ दिलिए कातिल बन गई तू सिंगा सरदारां दी कीता ना तू तरस पापड़े कीता ना तू तरस पापड़े बाल मासूमां दे सदा जुल्म तू ढोंदी रही किरती मजलूमां ते सदा जुल्म तू ढोंदी रही किरती मजलूमां ते ओ भुजियां जीना प्यास तेरियां तेज कटारां दी दिलिए कातिल बन गई तू सिंगा सरदारां दी दिलिए कातिल बन गई तू सिंगा सरदारां दी काकड़ गज जे जुल्म सानू सैणे आउंदे याद रखी सिंगा नू बदले लैणे आउंदे याद रखी सिंगा नू बदले लैणे आउंदे ओ बारस दी फिर अग के लोड़ पवे हथियारां दी दिलिए कातिल बन गई तू सिंगा सरदारां दी दिलिए कातिल बन गई तू सिंगा सरदारां दी गोबिंद मरगिंद गुर हिंद बख्शिंद दाते दाते गोबिंद मरगिंद गुर हिंद बख्शिंद दाते दुखियां दे तारने ਲਈ ਸਾਜਿਆ ਇਹ ਖਾਲਸਾ ਅਰੋਂਦਿਆਂ ਹਸਾਉਣ ਹਿੱਤ ਡਿੱਗਿਆ ਉਠਾਉਣ ਹਿੱਤ ਬੰਦਾ ਸ਼ਰਵਾਉਣ ਹਿੱਤ ਸਾਜਿਆ ਇਹ ਖਾਲਸਾ ਵੀਰ ਦਸ਼ਵੇਸ਼ ਤੇ ਕਲੇਸ਼ ਤੇ ਹਰ ਹਾਰੇ ਤੇਰੀ ਲਲਕਾਰ ਸੁਣ ਸਾਰਾ ਸੰਸਾਰ ਡਰੇ ਚੜਦਾ ਤੇ ਲਹਿੰਦਾ ਡਰੇ दक्षिण पहाड़ डरे अरब ईरान डरे दिल्ली मुल्तान डरे काबुल कंधार डरे तीन लोक विच तेरी जय जयकार खालसा गुरु गोबिंद सिंह दे बहादुर खालसा जीओ आप जी दे दर्शन दिदारियां दी खुशी अंदर फतेह अज कर लगे आस करदे भी आप जो पुत्र दे के धन्नवादी बनाओगे सारियां संगतां एक बार रसना पवित्र करो ते गज के आखो जी वाहिगुरू जी का खालसा वाहिगुरू जी की फतेह। अज आपां जो साडे नाल दिल्ली विच होया किते दोबारा फिर ना होवे मेरे जकारा मूवमेंट दे वीर निरभौ ते न्याय संस्था जिन्हां ने लम्मा सफर करके साडे विच जागती लियाउण वास्ते उदम उपराला कीता। मैं राती वीरां दे पैर भी वेख लिया सन उन्हां दे पैरां विच छाले पए होए सी पट्टियां बधी होईयां सी काहदा करके भी साडे नाल दोबारा फिर ना होवे जो साडे नाल होया ਉਹ ਸਾਡੇ ਬੱਚਿਆਂ ਨਾਲ ਗਾਹ ਨਾ ਹੋਵੇ। ਗੁਰੂ ਕੇ ਸਿੱਖੋ ਗੁਰੂ ਨਾਨਕ ਸਾਹਿਬ ਮਹਾਰਾਜ ਜਿਨ੍ਹਾਂ ਦੇ ਆਪਾਂ ਸਿੱਖ ਹੋਣੇ ਆ ਉਹਨਾਂ ਨੇ ਸਾਡੇ ਮੋਢਿਆਂ ਤੋਂ ਵਹਿਮਾਂ ਭਰਮਾਂ ਦਾ ਜੂੜਾ ਲਾ ਕੇ ਸਾਨੂੰ ਇੱਕ ਜਵਾਨ ਮਰਦਾਂ ਵਾਂਗ ਉਹਨਾਂ ਜਿਉਣ ਦੀ ਜਾਚ ਸਿਖਾਈ। ਜੇ ਉਹਨਾਂ ਨੇ ਸਮੇਂ ਦੇ ਰਾਜਿਆਂ ਨੂੰ ਵੇਖਿਆ ਤੇ ਕਹਿ ਦਿੱਤਾ ਰਾਜੇ ਸ਼ੀਮ ਕਦਮ ਕੁੱਤੇ ਜੇ ਪੰਡਤਾਂ ਨੂੰ ਕਰਾਇਆ ਪਿਆ ਵੇਖਿਆ ਤੇ ਲਿਹਾਜ਼ ਉਹਨਾਂ ਦਾ ਵੀ ਕੀਤਾ। ਮਾੜੀ ਨੇ ਲਿਖ ਦਿੱਤਾ मथे टिक्का तेल धोती का खाई हथ छुरी जगत का साई। जे उस वेले दे खतरियां नूं मुगल बादशाह दे पैरां ते तलवारां सुट के अपनियां बेटियां
दुनिया वेख्या ते पुकार उठे ते ऐलान किया जो बाणी विच दर्ज है, जे जीवे पत लथी जाए सब हराम जेता किछ खाए वो लोको जीवना ते पत नाल जियो नहीं ते तुहाडे जीण खलो की थुड़िया एवें धरती ते भार बड़े बैठे जे। गुरु नानक दी सिੱਖੀ दे घर विच साडा जन्म होया ते जे वहिमां भरमां दा भार अपने मोढियां ते फिर चुकी रखिए ते फिर गुरु नानक दी सिੱਖੀ तरह ना होई। धन गुरु नानक सच्चे पातशाह महाराज जिन्हां दा जवाब इथों दे पृथ्वी राज चौहान वर्गे ना दे सके, जिन्हां दा जवाब इथों दे शिवाजी भट्टे तलवार पकड़ के ना दे सके, उन्हां दा जवाब गुरु नानक ने रबाब पकड़ के शब्द नाल दिता। देखो उन्हां विच कितनी शक्ति सी जेहड़ी सारी अपने सिखां नूं हिबा करके गया। देखो जो बचा भी है कि नहीं, जो महाराज दे बचन सी उन्होंने पालिया भाई सतरंग सिंह, भाई केर सिंह ते भाई बेअंत सिंह ने, जो कल इंदिरा पापन नूं जिन्हें साडे ते कहर कीता उन्होंने मौत की गड्डी चढ़ाया। इंदिरा नूं मारन दा कारण नहीं सी सिखां दी कतलेआम। 31 अक्तूबर नूं 9:40 ते इंदिरा मरी। सारा दिन 31 अक्तूबर का निकल गया, रात भी निकल गई, ये मतलब भी कोई भी कतल नहीं होया। 1 नवंबर नूं ਇਹ सरकार ने उन्होंने गुंडियां नूं आप शह दी भी ये सिखां दा खुरा खोज बटा दो, आप हथियार दिते, आप डीजल ते आप पेट्रोल दिता। किहो जे हाल सिखां दे होए। गुरु के सिखो ये मनसूबा पहलों ही बनाया घड़िया सी भी इन्हां दे दिल्ली विच कारोबार बहुत वड्डे सरदारां दे, एक ते दिल्ली दे तख्ते ना बह जांदे होण, ये पैसा इन्हां बैंकां इन्हां पैसे ना भरियां होईयां, एक ते दिल्ली दे राजे ना बन जांदे होण। ये जान बुझ के 36 घंटे किस तरह सरकार ने गुंडियां नूं खुल दित्ती, साडे नौजवान बच्चियां नूं किस तरह बेपत कीता, चराइयां विच किस तरह रोड़ दित्ते, किस तरह गलां च टैर पा पा के साडे सिखां नूं साड़िया। शन दा सिर लेख है, भुल ना जाओ सका सिखो झूठ 84 दा कविता अपना आप प्रचार करेगी। की तशद्दद ते की कहर साडे उत्ते होए, आओ लेना समय के हिसाब नाल जोड़ी बयान करनी पई। हाथ कालजे धर के साखी सच बयाना जी, जो जान साडी दे दुश्मन उन्हां नाल चराना जी, जो जान साडी दे दुश्मन उन्हां नाल चराना जी। ओ असर मना ते करियो जे गल सच्ची आखीदा, बोलण जायो सिखो साका जून 84 दा, बोलण जायो सिखो साका जून 84 दा। कालजे धर के साखी सच बयाना जी, जो जान साडी दे दुश्मन उन्हां नाल चराना जी, जो जान साडी दे दुश्मन उन्हां नाल चराना जी। ओ असर मना ते करियो जे गल सच्ची आखीदा, बोलण जायो सिखो साका जून 84 दा, बोलण जायो सिखो साका जून 84 दा। के चढ़दी कला सादी कहर न चढ़दे सी, नित साजिशां कढ़ के कन पापण दे परदे सी, नित साजिशां कढ़ के कन पापण दे परदे सी। ओ कन्ना दी कच्ची पागी फल चलाकी दा, बोलण जायो सिखो साका जून 84 दा, बोलण जायो सिखो साका जून 84 दा। कुरान दे दर्शन नूं गन्ना ना राड़े गए, एक मारी पापड़ इंदिरा ते लखा सिख साड़े गए, मारी पापड़ इंदिरा ते लखा सिख साड़े गए। ओ दिल कमला जद चेता योदा पीती चाकी दा, बोलण जायो सिखो
ਤੀਜਾ ਭਾਈ ਕੇਰ ਸਿੰਘ। ਦੋ ਨੂੰ ਫਾਂਸੀ, ਇੱਕ ਨੂੰ ਮੌਕੇ ਤੇ ਹੀ ਗੋਲੀਆਂ ਦੇ ਨਾਲ ਸ਼ਹੀਦ ਕਰ ਦਿੱਤਾ ਗਿਆ। ਕਿੰਨੇ ਹਜ਼ਾਰ ਸਿੱਖਾਂ ਦਾ ਕਤਲੇਆਮ ਹੋਇਆ, ਕਿੰਨਾਂ ਦੀ ਪੱਤ ਲੱਥੀ, ਕਿਸੇ ਇੱਕ ਨੂੰ ਹੀ ਫਾਂਸੀ ਹੋਈ। ਕੋਈ ਇਹੋ ਜਿਹੀ ਕੰਟਰੀ, ਕੋਈ ਇਹੋ ਜਿਹਾ ਮੁਲਕ ਨਹੀਂ ਹੋਣਾ ਜਿੱਥੇ ਸਿੱਖਾਂ ਦੀ ਸਜ਼ਾ ਵੀ ਪੂਰੀ ਹੋਵੇ ਤੇ ਫਿਰ ਉਹਨਾਂ ਨੂੰ ਰਿਹਾਅ ਨਾ ਕੀਤਾ ਜਾਵੇ। ਇਹ ਸਾਡੇ ਨਾਲ ਘੱਟ ਗਿਣਤੀ ਕਰਕੇ ਸਾਡੇ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ। ਆਓ ਏਕਤਾ ਦੇ ਝੰਡੇ ਥੱਲੇ ਆ ਕੇ ਆਪਣੇ ਜੋ ਕਲਗੀਧਰ ਪਾਤਸ਼ਾਹ ਨੇ ਸਾਨੂੰ ਬਚਨ ਆਖਿਆ ਕਿ ਆਪਾਂ कौन किसी को राज न दे है जो ले हैं ਇਹਦੇ ਉੱਤੇ ਪਹਿਰਾ ਦਈਏ। ਸਾਰੀਆਂ ਸੰਗਤਾਂ ਦਾ ਜੈਕਾਰਾ ਮੂਵਮੈਂਟ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸੇਵਾ ਦਾ ਮੌਕਾ ਬਖਸ਼ ਕੀਤਾ। ਸਾਰੀਆਂ ਸੰਗਤਾਂ ਦਾ ਧੰਨਵਾਦ। ਫਤਿਹ ਬੁਲਾਓ ਤੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਮਹਿਲ ਸਿੰਘ ਜੀ ਚੰਡੀਗੜ੍ਹ ਵਾਲੇ, ਉਹਨਾਂ ਦਾ ਜਿਨ੍ਹਾਂ ਨੇ ਆਪਣੇ ਨਾਲ ਇਤਿਹਾਸਿਕ ਪ੍ਰਸੰਗ ਜਿਹੜਾ ਆ ਉਹ ਸਾਂਝ ਪਾਈ। ਇਸ ਮੌਕੇ ਆਪਾਂ ਇੱਕ ਬਹੁਤ ਹੀ ਖਾਸ ਕਹਿ ਸਕਦੇ ਹਾਂ ਵੀ ਜਿਨ੍ਹਾਂ ਨੇ ਮਾਰਚ ਦੇ ਵਿੱਚ ਇੱਕ ਇੱਕ ਕਦਮ ਜਿਹੜਾ ਉਹ ਨਾਲ ਚੱਲ ਕੇ ਆਏ ਆ, ਉਹਨਾਂ ਨੂੰ ਆਪਾਂ ਰੈਕੋਗਨਾਈਜ਼ ਕਰਨਾ ਹੈ, ਉਹਨਾਂ ਨੂੰ ਆਪਾਂ ਸਰੋਪਾਓ ਜਿਹੜਾ ਉਹ ਭੇਂਟ ਕਰਨਾ ਆ। ਬੇਕਰਸਫੀਲਡ ਤੋਂ ਜਦ 9 ਅਕਤੂਬਰ ਨੂੰ ਚੱਲੇ ਸੀ, ਰਜਿੰਦਰ ਸਿੰਘ ਚੌਹਾਨ ਜੀ ਆਪਣੇ ਨਾਲ ਜੁੜੇ ਸੀ। ਕਹਿੰਦੇ ਵੀ ਜਦ ਪਹਿਲੀ ਵਾਰ ਅਨਾਉਂਸਮੈਂਟ ਸੁਣੀ ਸੀ ਰੇਡੀਓ ਦੇ ਉੱਤੇ ਤਾਂ ਮੈਂ ਉਦੋਂ ਹੀ ਮਨ ਬਣਾ ਲਿਆ ਸੀਗਾ ਵੀ 350 ਮੀਲ ਪੂਰੇ ਜਿਹੜੇ ਉਹ ਮੈਂ ਤੈਅ ਕਰਨੇ ਆ, ਕੱਲਾ ਕੱਲਾ ਕਦਮ ਜਿਹੜਾ ਉਹ ਮੈਂ ਚੱਲਣਾ ਆ। 2 ਵੀਕ ਦੇ ਲਈ 10-10 12-12 ਮੀਲ ਚੱਲ ਕੇ ਉਹਨਾਂ ਨੇ ਪੂਰੀ ਪ੍ਰੈਕਟਿਸ ਕੀਤੀ। ਕਹਿੰਦੇ ਵੀ ਹਾਂ ਹੁਣ ਮੈਂ ਰੈਡੀ ਆ। ਜਦ ਪਹਿਲੇ ਦਿਨ ਮੈਂ ਇਹਨਾਂ ਦੇ ਨਾਲ ਗੱਲਬਾਤ ਕਰ ਰਿਹਾ ਸੀ ਤੇ ਮੈਂ ਹੁਣ ਆਪ ਸਭ ਜਕਾਰਿਆਂ ਦੀ ਗੂੰਜ ਦੇ ਵਿੱਚ ਆਪਾਂ ਇਹਨਾਂ ਦਾ ਸਨਮਾਨ ਕਰੀਏ ਵੀ ਇਹਨਾਂ ਨੇ ਜਿਹੜਾ ਅੱਜ 350 ਮੀਲ ਪੈਂਡਾ ਤੈਅ ਕੀਤਾ ਆ, ਇਹਨਾਂ ਨੇ ਇੱਕ ਵੀ ਕਦਮ ਵਿੱਚੋਂ ਨਹੀਂ ਰੁਕੇ, ਇੱਕ ਮਿੰਟ ਵੀ ਜਿਹੜਾ ਉਹ ਨਹੀਂ ਰੁਕੇ। ਇਹਨਾਂ ਨੂੰ ਕਹਿੰਦੇ ਰਹੇ ਵੀ ਭਾਈ ਸਾਹਿਬ ਤੁਸੀਂ ਜੇ ਆਰਾਮ ਕਰਨਾ ਆ ਮਿੰਟ ਲਈ ਬਹਿ ਲਓ, 2 ਮਿੰਟ ਲਈ ਬਹਿ ਲਓ, 5 ਮਿੰਟ ਲਈ ਬਹਿ ਲਓ। ਕਹਿੰਦੇ ਨਹੀਂ, ਮੈਂ ਪ੍ਰਣ ਕਰਕੇ ਜਿਹੜਾ ਉਹ ਨਿਕਲਿਆ ਆ, ਮੈਂ ਅਰਦਾਸ ਕਰਕੇ ਨਿਕਲਿਆ ਵੀ 350 ਮੀਲ ਮੈਂ ਇਕੱਲੇ ਜਿਹੜੇ ਉਹ ਤੈਅ ਕਰਨੇ ਹੀ ਕਰਨੇ ਆ। ਸੋ ਬਹੁਤ ਬਹੁਤ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਸਿੱਖ ਕੌਮ ਲਈ ਇੱਕ ਇੱਕ ਕਦਮ ਜਿਹੜਾ ਉਹ ਆਪਣਾ ਲੈ ਕੇ ਲਾਤਾ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਮੈਂ ਭਾਈ ਮਹਿਲ ਸਿੰਘ ਚੰਡੀਗੜ੍ਹ ਵਾਲੇ ਉਹਨਾਂ ਦੇ ਜਥੇ ਨੂੰ ਬੇਨਤੀ ਕਰਦਾ ਵੀ ਭਾਈ ਰਜਿੰਦਰ ਸਿੰਘ ਚੌਹਾਨ ਜੀ ਨੂੰ ਸਰੋਪਾਓ ਪਾ ਕੇ ਜਿਹੜਾ ਬਾਤਾਂ ਜੀ ਚਲੋ ਜੀ ਬਹੁਤ ਬਹੁਤ ਵਧਾਈ ਜੀ। ਇੱਕ ਜੀ ਮੈਂ ਭਾਈ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਉਸ ਦਿਨ ਤੋਂ ਆਪਾਂ ਹੁਣ ਗੁਰੂ ਸਾਹਿਬ ਨੇ ਜਿਹੜੀ ਬਖਸ਼ਿਸ਼ ਦਿੱਤੀ ਆ ਤੁਹਾਨੂੰ ਤੁਰ ਕੇ ਤੇ ਹੁਣ ਕੇਸਾਂ ਦੀ ਵੀ ਇਹ ਦਾਤ ਜਿਹੜੀ ਗੁਰੂ ਸਾਹਿਬ ਤੋਂ ਅਰਦਾਸ ਕੀਤੀ ਸੀ ਉਹਨੂੰ ਸੋ ਬੇਨਤੀ ਆ ਸਿੰਘ ਸਾਹਿਬ ਨੂੰ ਅੱਗੇ ਤੋਂ ਅਗਲੇ ਸਾਲ ਜੇ ਕੋਈ ਪ੍ਰੋਗਰਾਮ ਰੱਖੀਏ ਨਾਲਾ ਤੁਹਾਡਾ ਇੱਥੇ ਤੱਕ ਮੈਂ ਦੇਖਣਾ ਪਊਗਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਸੀਂ 1 ਮਿੰਟ ਜੀ ਸ਼ੇਅਰ ਕਰਨਾ ਮੰਗਦੇ ਨਹੀਂ ਕਰ ਲਓ ਬਸ ਤੁਸੀਂ ਕਰਤਾ ਜਿਹੜਾ ਜੀ। ਰਜਿੰਦਰ ਸਿੰਘ ਚੌਹਾਨ ਜੀ ਜ਼ਰੂਰ 2 ਮਿੰਟ ਸੰਗਤਾਂ ਦੇ ਸਾਨੂੰ। ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਜਿੱਦੇ ਆਪਣੇ ਰੇਡੀਓ ਤੋਂ ਅਨਾਉਂਸ ਹੋਇਆ ਸੀਗਾ ਤੇ ਉਸ ਦਿਨ ਉਹਨਾਂ ਨੇ ਆਖਿਆ ਸੀਗਾ ਵੀ ਇਹ ਮੌਕਾ ਕਦੇ ਕਦੇ ਮਿਲਦਾ ਜ਼ਿੰਦਗੀ 'ਚ, ਤੇ ਮੈਂ ਉਦੋਂ ਹੀ ਸੋਚ ਲਿਆ ਸੀ ਮੈਂ ਇਹ ਮੌਕਾ ਨਹੀਂ ਜਾਣ ਦੇਣਾ। ਤੇ ਉਦੋਂ ਘਰੇ ਹੀ ਮੈਂ ਦੱਸਿਆ ਨਹੀਂ ਸੀ, ਮੈਂ ਖਬਰਾਂ ਸੁਣ ਕੇ ਮੈਂ ਥੱਲੇ ਆਇਆ ਤਾਂ ਤੋਂ ਤੇ ਮੈਂ ਕਹਿੰਦਾ ਵੀ ਮੈਂ ਜਾ ਰਿਹਾ। ਕਹਿੰਦੀ ਕਿੱਥੇ ਜਾ ਰਿਹਾ? ਮੈਂ ਕਿਹਾ ਵੀ ਮਾਰਚ ਨਿਕਲਦਾ ਮੈਂ ਉੱਥੇ ਜਾ ਰਿਹਾ। ਤੇ ਕਹਿੰਦੀ ਠੀਕ ਆ ਵਧੀਆ। ਸਾਰਾ ਉੱਥੇ ਕਹਿ ਕੇ ਮਨ 'ਚ ਧਾਰ ਲਿਆ ਸੀਗਾ ਵੀ ਉੱਥੇ ਅਰਦਾਸ ਤਾਂ ਨਹੀਂ ਕਰਾਈ, ਆਪਦੇ ਮਨ 'ਚ ਹੀ ਮੰਨੀ ਸੀਗੀ ਤੇ ਹੁਣ ਜਾ ਕੇ ਉੱਥੇ ਬੈਕ ਸਪੀਡ ਹੀ ਅਰਦਾਸ ਕਰਨੀ ਤੇ ਜੋ ਵੀ ਪੂਰਾ ਹੋਇਆ, ਜਿੰਨਾ ਮੈਂ ਕਹਿਤਾ ਉਹਨਾਂ ਪੂਰਾ ਹੋ ਗਿਆ। ਤੇ ਵਾਹਿਗੁਰੂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਬਾਬੇ ਜੀ ਦਾ। ਤੇ ਮੈਨੂੰ ਇਹ ਮੌਕਾ ਮਿਲਿਆ, ਨਹੀਂ ਮਿਲਦਾ ਨਹੀਂ ਆਮ। ਮੈਂ ਆਪਣੇ ਦੂਜੇ ਭਾਈ ਸਾਹਿਬ ਨੂੰ ਕਿ ਦੱਸ ਰਿਹਾ ਸੀ ਵੀ ਤੁਹਾਡਾ ਕਰਕੇ ਮੈਨੂੰ ਮੌਕਾ ਮਿਲ ਗਿਆ ਤੇ ਨਹੀਂ ਹੋ ਸਕਦਾ ਨਹੀਂ ਮਿਲਣਾ ਸੀਗਾ। ਨੈਣ ਦੀ ਨਾਲ ਗੱਲ ਹੋਈ ਸੀ। ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਸਤਿ ਸ੍ਰੀ ਅਕਾਲ। ਜੋ ਬੋਲੇ ਸੋ ਨਿਹਾਲ।
बहुत धन्यवाद रजिंदर सिंह चौहान जी। सो परमात्मा अगे ही अरदास है कदम कदम जिहड़ा इत्थे चल के आया कौम दे लई वो देखे जिहड़ा हो लगे ते इन्हां नूं ये प्रेरणा स्रोत हुंदे ने। ये 1984 का जब कतलेआम होया सी उत्थे सीगे कहंदे मैं 11वीं जमात दा विद्यार्थी सी जद पता लगा किस तरीके दे नाल उत्थे सिखां नूं खो के मारिया किस तरीके दे नाल इन्हां ने अखीं देखिया वो सारा कुछ आप पिंडे ते खड़ाया ते उन्हां दी याद दे विच उन्हां शहीदां दी याद दे विच नाल चले आ। सो आओ अजिहे ਜਿਹੜੇ ਸਿੰਘ ਨੇ ਉਹਨਾਂ ਤੋਂ ਆਪਾਂ ਜ਼ਰੂਰ ਪ੍ਰੇਰਨਾ ਜ਼ਰੂਰ ਲਈਏ। ਹੁਣ ਅਗਲੀ ਜਿਹੜੀ ਮੇਰੀ ਬੇਨਤੀ ਆ ਆਪਣੇ ਕੋਲ ਕੁਝ ਹੋਰ ਜਿਹੜੇ ਬੁਲਾਰੇ ਨੇ ਫਿਰ ਉਸ ਤੋਂ ਬਾਅਦ ਦੇ ਵਿੱਚ ਆਏ ਪ੍ਰੋਗਰਾਮ ਜਿਹੜਾ ਸਮਾਪਤੀ ਵੱਲ ਨੂੰ ਸਭ ਨੂੰ ਪਤਾ ਮੈਨੂੰ ਪਤਾ ਵੀ ਸਾਰੇ ਜਾਣੇ ਕਾਲੇ ਪੈ ਰਹੇ ਆ ਵੀ ਆਪਾਂ ਯੂਨੀਵਰਸਿਟੀ ਦੇ ਨਗਰ ਕੀਰਤਨ ਦੇ ਵੱਲ ਨੂੰ ਵੀ ਜਿਹੜਾ ਉਹ ਵਧਣਾ ਆ। ਸੋ ਉਹ ਵੀ ਆਪਾਂ ਜ਼ਰੂਰ ਕਰਨਾ ਆ ਪਰ ਕੁਝ ਹੋਰ ਬੁਲਾਰੇ ਆ ਜੇ ਇਕਾਗਰਤਾ ਦੇ ਨਾਲ ਤੁਸੀਂ ਬਾਕੀਆਂ ਨੂੰ ਸਰਵਣ ਕੀਤਾ ਇਹਨਾਂ ਦੇ ਵੀ ਵਿਚਾਰ ਜਿਹੜੇ ਜ਼ਰੂਰ ਸਰਵਣ ਕਰਿਓ। ਉਮਰ ਸਿੰਘ ਜੀ ਇਹ ਸੈਕਰਾਮੈਂਟੋ ਡਿਪਟੀ ਡਿਸਟ੍ਰਿਕਟ ਅਟਾਰਨੀ ਨੇ ਤੇ ਖਾਲਸਾ ਏਡ USA ਦੇ ਜਿਹੜੇ ਡਾਇਰੈਕਟਰ ਵੀ ਨੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕੁਝ ਵਿਚਾਰ ਆਪਣੇ ਸੰਗਤਾਂ ਦੇ ਨਾਲ ਸਾਂਝ ਪਾਉਣ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। It was 40 years ago in the first few days of June when the first bullets of this movement were fired. And they've been continuously firing for 40 years, all the way to the Shahadat of Bhai Hardeep Singh Nijjar in Canada. Everything in Sikhi comes back full circle. This march is a dedication to those that lost their lives in Delhi November 1st through 3rd. They were killed brutally, their mothers and sisters raped before them, their children torn apart, fathers scalped because of their gays and burnt alive. There has been murder and mayhem, drugs, propaganda and misinformation spread throughout Punjab and outside to discredit Sikhs. Many people would shy away, get quiet, or cry under those circumstances. But when you are a nation and have no doubt about the fact that the collective Sikhs of the world are a nation, a panth that believes in the ideal of Chardi Kala, that's not what happens. I grew a beard and it turned white at protests, and I'm not the only one. There are children here that will continue to do that for the next 40 years because we live with the ideal of Chardi Kala. Chardi Kala is something that is sustained for those 40 years. That is what they are afraid of. That's why there is transnational aggression against the Sikh nation. Because Sikhs will always take Chardi Kala and stand with truth. Truth is what scares the tyrant. So I want to congratulate Jakarta for walking those 300 plus miles with truth first. ਦੋ ਚਾਰ ਗੱਲਾਂ ਮੈਂ ਪੰਜਾਬੀ ਦੇ ਵਿੱਚ ਵੀ ਕਹਿਣੀਆਂ ਚਾਹੁੰਦਾ ਕਿਉਂਕਿ ਕਈ ਗੱਲਾਂ ਜਿਹੜੀਆਂ ਇੰਗਲਿਸ਼ ਤੁਸੀਂ ਕਹਿ ਸਕਦੇ ਆ ਉਹਨਾਂ ਦਾ ਸਵਾਦ ਪੰਜਾਬੀ ਦੇ ਵਿੱਚ ਆਟੇ ਹੁੰਦਾ। ਸਭ ਤੋਂ ਪਹਿਲਾਂ ਇਹ ਜਿਹੜਾ ਮਾਰਚ ਆ ਇਹ ਮਾਰਚ ਅਕਤੂਬਰ 9 ਨੂੰ ਸ਼ੁਰੂ ਹੋਇਆ ਸ਼ਹਾਦਤ ਦੇ ਨਾਲ, ਭਾਈ ਸੁੱਖਾ ਭਾਈ ਜਿੰਦਾ ਦੀ ਸ਼ਹਾਦਤ ਦੇ ਨਾਲ। ਇਹ ਮੁੱਕਿਆ ਵੀ ਨਵੰਬਰ 1 ਤਰੀਕ ਨੂੰ ਆ ਜਦੋਂ ਦਿੱਲੀ ਦੇ ਵਿੱਚ ਸ਼ਹਾਦਤ ਹੋਈ ਹੈ। ਸਿੱਖ ਪੰਥ ਦੇ ਵਿੱਚ ਜਦ ਵੀ ਸ਼ਹੀਦਾਂ ਦੀ ਲੋੜ ਪਈ ਆ ਸ਼ਹੀਦ ਉੱਠ ਕੇ ਭੱਜ ਕੇ ਆਪਣੀ ਸ਼ਹਾਦਤ ਦਿੰਦੇ ਆ। ਇਹ ਜਿਹੜਾ ਬਿੱਲ ਆ ਟ੍ਰਾਂਸਨੈਸ਼ਨਲ ਅਗਰੈਸ਼ਨ ਦੇ ਖਿਲਾਫ ਇਹ ਭਾਈ ਅਵਤਾਰ ਸਿੰਘ ਖੰਡਾ, ਭਾਈ ਪੰਜਵਰ ਤੇ ਭਾਈ ਹਰਦੀਪ ਸਿੰਘ ਜੀ ਨਿੱਜਰ ਉਹਨਾਂ ਦੇ ਮੋਢਿਆਂ ਤੇ ਖੜਾ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਤਾਂ ਕਰਕੇ ਅਸੀਂ ਇੱਥੇ ਖੜ ਕੇ ਕਹਿ ਸਕਦੇ ਵੀ ਸਾਨੂੰ ਇਹ ਬਿੱਲ ਦੀ ਲੋੜ ਆ। ਦੂਜੀ ਗੱਲ ਦਿੱਲੀ ਤੋਂ ਅੰਮ੍ਰਿਤਸਰ ਤੱਕ ਤੇ ਬੇਕਰਸਫੀਲਡ ਕੈਪੀਟਲ ਤੱਕ ਦੋਨੇ ਤਕਰੀਬਨ 300 ਮੀਲ ਦੀ ਦੂਰੀ ਆ। ਅੱਜ ਜਿਹੜੀ ਜ਼ਾਲਮ ਸਰਕਾਰ ਆ ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਕਿ ਜਿਸ ਤਰ੍ਹਾਂ ਸਿੰਘਾਂ ਨੇ ਦਿੱਲੀ ਦਾ ਤਖਤ ਘੜੀਸ ਕੇ ਅਕਾਲ ਤਖਤ ਸਾਹਿਬ ਦੇ ਪੈਰਾਂ ਦੇ ਵਿੱਚ ਰੱਖਿਆ ਸੀ ਜਿਹੜਾ ਹੱਲੇ ਵੀ ਉੱਥੇ ਪਿਆ, ਅੱਜ ਉਹਨਾਂ ਨੂੰ ਇਹ ਲੱਗ ਰਿਹਾ ਵੀ ਸਿੱਖ ਜਿਹੜੇ ਕੈਲੀਫੋਰਨੀਆ ਦੇ ਆ ਉਹਨਾਂ ਨੇ ਸਾਡਾ ਜਿਹੜਾ ਝੂਠਾ ਤਖਤ ਆ ਖਿੱਚ ਕੇ ਅਕਾਲ ਤਖਤ ਦੇ ਪੈਰਾਂ ਦੇ ਵਿੱਚ ਦੁਬਾਰਾ ਲਿਆ ਕੇ ਰੱਖ ਦਿੱਤਾ। ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ, ਤੁਸੀਂ ਇੱਥੇ ਆਏ ਆ, ਤੁਸੀਂ ਜੁੜੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਬਹੁਤ ਵੱਡੀ ਫਤਿਹ ਆ ਤੇ ਫਤਿਹ ਸਿਰਫ ਇੱਕ ਸਾਂਝ ਨਹੀਂ ਹੁੰਦੀ, ਇੱਕ ਐਲਾਨ ਹੁੰਦਾ ਚੜ੍ਹਦੀ ਕਲਾ ਦਾ।
ਅਸੀਂ ਉਹਨਾਂ ਨੂੰ ਫਤਿਹ ਦੇ ਰਾਹੀਂ ਸਾਂਝ ਪਾਉਣੀ ਆ ਤੇ ਉਹਨਾਂ ਨੂੰ ਇਹ ਦੱਸਣਾ ਕਿ ਅਸੀਂ ਚੁੱਪ ਨਹੀਂ ਹੋਣਾ, ਨਾ ਅਸੀਂ ਭੁੱਲਣਾ, ਨਾ ਅਸੀਂ ਤੁਹਾਨੂੰ ਭੁੱਲਣ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਕੁਮਾਰ ਸਿੰਘ ਉਹਨਾਂ ਦਾ। ਸੋ ਇਸ ਤੋਂ ਬਾਅਦ ਆਪਣੇ ਨਾਲ ਅਗਲੇ ਜਿਹੜੇ ਬੁਲਾਰੇ ਭਾਈ ਧਨਾ ਸਿੰਘ ਜੀ, ਉਹ ਆਪਣੇ ਨਾਲ ਜੁੜਨਗੇ ਵੈਸਟ ਸੈਕਰਾਮੈਂਟੋ ਗੁਰਦੁਆਰਾ ਸਾਹਿਬ। ਕੱਲ ਇਸ ਮਾਰਚ ਦਾ ਜਿਹੜਾ ਗੁਰਦੁਆਰਾ ਸਾਹਿਬ ਦਾ ਅਖੀਰਲਾ ਪੜਾਅ ਜਿਹੜਾ ਆ ਵੈਸਟ ਸੈਕਰਾਮੈਂਟੋ ਗੁਰਦੁਆਰਾ ਸਾਹਿਬ ਦੇ ਵਿੱਚ ਸੀਗਾ। ਸੋ ਉੱਥੋਂ ਅੱਜ ਸਵੇਰੇ ਬਹੁਤ ਹੀ ਵਧੀਆ ਢੰਗ ਦੇ ਨਾਲ ਇਹਨਾਂ ਨੂੰ ਰਿਸੀਵ ਕੀਤਾ। ਇਕੱਲੇ ਇਹੀ ਨਹੀਂ, ਹੋਰ ਵੀ ਬਹੁਤ ਸਾਰੇ ਗੁਰੂ ਘਰਾਂ ਨੇ। ਭਾਈ ਤਰਸੇਮ ਸਿੰਘ ਜੀ ਟਲਹਿਰੀ STBC ਵਾਲੇ, ਉਹ ਵੀ ਆਪਣੇ ਨਾਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਵਾਲੇ ਜਿਹੜੇ ਉਹ ਪਹੁੰਚੇ ਹੋਏ ਆ, ਉਹਨਾਂ ਦਾ ਵੀ ਧੰਨਵਾਦ। ਟਲਹਿਰੀ ਗੁਰੂ ਘਰ ਵਿਖੇ ਵੀ ਸਵਾਗਤ ਇਹਨਾਂ ਦਾ ਇੱਦਾਂ ਹੀ ਹੋਇਆ ਸੀ। ਹੋਰ ਵੀ ਜਿਹੜੇ ਗੁਰੂ ਘਰ ਦੀਆਂ ਕਮੇਟੀਆਂ ਇੱਥੇ ਪਹੁੰਚੀਆਂ, ਉਹ ਉਹਨਾਂ ਨੇ ਸਾਥ ਦਿੱਤਾ। ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਹੁਣ ਬੇਨਤੀ ਕਰਦੇ ਹਾਂ ਭਾਈ ਧਨਾ ਸਿੰਘ ਖਾਲਸਾ ਜੀ ਨੂੰ 2 ਮਿੰਟ ਦੇ ਲਈ ਸੰਗਤਾਂ ਦੇ ਨਾਲ ਸਾਂਝ ਪਾਉਣਗੇ। ਪੰਥ ਧਰਦੀ ਗੁਰੂ ਘਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਇਹ ਨੌਜਵਾਨਾਂ ਨੇ ਕੱਲ ਸਾਨੂੰ ਵੈਸਟ ਸੈਕਰਾਮੈਂਟੋ ਉੱਥੇ ਆਏ, ਸਾਨੂੰ ਸੇਵਾ ਦਾ ਮੌਕਾ ਦਿੱਤਾ, ਅਸੀਂ ਇਹਨਾਂ ਦੇ ਧੰਨਵਾਦੀ ਹਾਂ। ਖਾਲਸਾ ਪੰਥ ਲਈ ਵੈਸਟ ਸੈਕਰਾਮੈਂਟੋ ਕਦੀ ਵੀ ਕੋਈ ਕਿਸੇ ਤਰੀਕੇ ਦੀ ਵੀ ਹੈ, ਉਹ ਦਿਲ ਧਰ ਕੇ ਅਸੀਂ ਉਸ ਚੀਜ਼ ਦੀ ਹੈਲਪ ਕਰਾਂਗੇ, ਉਹਨਾਂ ਦੇ ਨਾਲ ਖੜਾਂਗੇ। 2 ਬੇਨਤੀਆਂ ਹਨ। ਜਿਸ ਦਿਨ ਅਸੀਂ ਖਾਲਿਸਤਾਨ ਦਾ ਐਲਾਨ ਕੀਤਾ ਸੀ, ਉਸ ਤੋਂ ਪਹਿਲਾਂ ਕੁਝ ਬੰਦਿਆਂ ਨਾਲ ਵਿਚਾਰ ਹੋਇਆ ਸੀ ਤੇ ਮੈਂ ਗੱਲ ਕਰਦਾ ਵੀ ਆਹ ਵਧਾਈ ਦੇਣੀ ਤੁਹਾਨੂੰ। ਉਹ ਕਹਿੰਦੇ ਸੀ ਕਿਹੜਾ ਖਾਲਿਸਤਾਨ? ਅਸੀਂ ਕਿਹਾ ਜਿਹੜਾ ਖਾਲਿਸਤਾਨ ਬਣਨਾ। ਇੱਕ ਜੀ ਜਿਹੜਾ ਇਸ ਮੂਵਮੈਂਟ ਦੇ ਵਿੱਚ ਕਿਸੇ ਤਰੀਕੇ ਨਾਲ ਵੀ ਕੋਈ ਇੱਦਾਂ ਹੀ ਕਹਿ ਦਿਓ ਜਿਹੜਾ ਕਾਫਲਾ ਜਾ ਰਿਹਾ ਉਹ ਸਹੀ ਜਾ ਰਿਹਾ, ਮੇਰਾ ਉਹਨੂੰ ਲੱਖਾਂ ਵਾਰ ਉਹਨੂੰ ਨਮਸਕਾਰ ਹੋ। ਰਾਜਸਥਾਨ ਦੀ ਜੇਲ੍ਹ ਦੇ ਵਿੱਚ ਸਾਡੇ ਬੇੜੀਆਂ ਲੱਗੀਆਂ ਸੀ ਤੇ ਜਿੰਦਾ ਉੱਥੇ ਸੀ, ਉਹਨੇ ਬਾਅਦ ਵਿੱਚ ਗਿਆ ਤੇ ਕੁਛ ਚਿਰ ਚਿੱਠੀ ਨਾਲ ਲਿਖ ਹੋਈ ਤੇ ਚਿੱਠੀ ਵਿੱਚ ਲਿਖਿਆ, ਅਜੇ ਚਿੱਠੀਆਂ ਮੇਰੇ ਕੋਲ ਪਈਆਂ ਬਹੁਤ ਸਾਰੀਆਂ ਓਪਨ ਕਰ ਦਿੱਤੀਆਂ। ਕਹਿੰਦਾ ਕੀ ਕਰ ਰਹੇ ਹੋ? ਤੂੰ ਬੇੜੀ ਲਾ ਰਿਹਾ ਸੀ। ਮੈਂ ਕਿਹਾ ਉਹ ਖਾਲਿਸਤਾਨ ਦੀ ਪੱਕੀ ਕਰ ਰਿਹਾ ਕੰਮ। ਕਹਿੰਦਾ ਕੀ? ਮੈਂ ਕਿਹਾ ਹੁਣ ਫੋਟੋ ਤੋਂ ਤੇ ਹੁੰਦੀ ਨਹੀਂ ਸੀ। ਅੱਜ ਪੂਰਾ ਦਿਲ ਖੁਸ਼ ਆ, ਮਨ ਖੁਸ਼ ਆ। ਆਹ ਖਾਲਿਸਤਾਨ ਬਣ ਰਿਹਾ, ਅੱਜ ਜੋ ਆ ਖਾਲਿਸਤਾਨ ਹੋ ਰਿਹਾ। ਅੱਗੇ ਵਧੋ। ਕਿਸੇ ਢਾਡੀ ਸਿੰਘ ਨੇ ਕਿਹਾ ਉਹ ਜਾਂਦਾ ਗੁਰੂ ਕਾ ਖਾਲਸਾ, ਉਹ ਜਾ ਰਿਹਾ ਕਾਫਲਾ। ਇਹਦੇ ਚ ਭਾਈ ਕਨਈਏ ਵੀ ਨੇ, ਇਹ ਚ ਆਰੀ ਤੇ ਥੱਲੇ ਖੜ ਕੇ ਆਪਣੇ ਆਪ ਨੂੰ ਚਰਵਾਉਣ ਵਾਲੇ ਵੀ ਨੇ, ਇਹ ਚ ਸੂਰਮੇ ਵੀ ਨੇ ਤੇ ਸਿਰ ਵੱਢਦੇ ਨੇ। ਜਿਸ ਦਿਨ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਗੁਰਤਾ ਗੱਦੀ ਤੇ ਬੈਠੇ, ਐਲਾਨ ਕੀਤਾ ਸੀ ਅੱਜ ਮੈਨੂੰ ਲੋੜ ਹੈ ਜਵਾਨੀਆਂ ਦੀ, ਘੋੜਿਆਂ ਦੀ, ਚੰਗੀਆਂ ਸ਼ਾਸਤਰਾਂ ਦੀ। ਤੇ ਬਾਬਾ ਬਿਧੀ ਚੰਦ ਜੀ ਪਹਿਲੇ ਵੱਡੇ ਸਰੂਪ ਸਤਿਗੁਰੂ ਅਰਜਨ ਪਾਤਸ਼ਾਹ ਦੇ ਟਾਈਮ ਹੀ ਆ ਗਏ ਸਨ। ਤੇ ਬਿਧੀ ਚੰਦ ਨੂੰ ਸਾਰੀ ਸਕੀਮ ਦੱਸੀ ਤੇ ਜਿੰਨੇ ਉਹਨਾਂ ਦੇ ਨਾਲ ਬਾਹਰ ਸੀ ਉਹਨਾਂ ਨੂੰ ਕਹਿੰਦੇ ਆ ਜਾਓ ਗੁਰੂ ਨੂੰ ਹੁਣ ਆਪਾਂ ਨੂੰ ਅੱਜ ਲੋੜ ਆ। ਤੇ ਜਦੋਂ ਸਤਿਗੁਰੂ ਨੇ ਆਪਣੀ ਪਲਾਨ ਦੱਸੀ, ਪਹਿਲਾ ਜੰਗ ਸਤਿਗੁਰੂ ਹਰਗੋਬਿੰਦ ਸਾਹਿਬ ਨੇ ਲੋਹਗੜ੍ਹ ਵਾਲਾ ਪਹਿਲਾ ਜੰਗ ਆਪਾਂ ਸ਼ਾਸਤਰਾਂ ਨਾਲ ਲੜਿਆ ਸੀ। ਕਹਿਣ ਲੱਗੇ ਸਤਿਗੁਰੂ ਕੀ ਆ ਗਿਆ? ਜਦੋਂ ਮਹਾਰਾਜ ਨੇ ਸਾਰੀ ਪਲਾਨ ਦੱਸੀ, ਉਹਨਾਂ ਨੇ ਇਹ ਕਿਹਾ 6 ਮਹੀਨਿਆਂ ਤਨ ਦਾ ਚੋਲਾ, ਇੱਕ ਦਸਤਾਰ, ਸਤਿਗੁਰੂ ਦੋ ਡੰਗ ਦੇ ਪ੍ਰਸ਼ਾਦੇ ਦੇ ਦਿਓ, ਜਿੱਥੇ ਲਵਾਉਣਾ ਲਵਾ ਲਓ। ਉਸ ਟਾਈਮ ਸਿੱਖੀ ਥੋੜੀ ਗਰੀਬੀ 'ਚ ਵੀ ਸੀ, ਪਰ ਉਸ ਟਾਈਮ ਵੀ ਆਪਾਂ ਵਾਰਿਆ। ਅੱਜ ਤਾਂ ਥਾਂ ਥਾਂ ਦੁਨੀਆ ਦੇ ਕੋਨੇ-ਕੋਨੇ ਤੇ ਜੋ 10ਵੇਂ ਪਾਤਸ਼ਾਹ ਨੇ ਔਰੰਗਜ਼ੇਬ ਨੂੰ ਕਿਹਾ ਸੀ ਕਿ ਤੇਰੇ ਪੈਰਾਂ ਥੱਲੇ ਮੇਰਾ ਖਾਲਸਾ ਅੱਗ ਬਾਲ ਦਊਗਾ, ਉਹ ਆ ਦਿਸ ਰਹੀ ਨਾ। ਹਿੰਦੂ ਦਾ ਅਰਥ ਕਿਸੇ ਵੇਦਾਂ ਦੇ ਵਿੱਚੋਂ, ਕਿਸੇ ਗ੍ਰੰਥ ਚੋਂ ਪੜ੍ਹ ਕੇ ਦੇਖ ਲਓ, ਕੇਵਲ ਤਾਂ ਕੇਵਲ ਚੋਰ ਹੀ ਲੱਭਦਾ, ਹੋਰ ਕੁਛ ਨਹੀਂਗਾ। ਠੀਕ ਹੈ, ਉਹਨਾਂ ਹੀਰਾਫੇਰੀ ਕਰਕੇ ਸਾਡੇ ਨਾਲ ਧੋਖਾ ਜਿਹਾ ਕਰਕੇ ਬਲਦੇਵ ਸੋਹਣੀ ਸਾਨੂੰ ਗੁਲਾਮ ਬਣਾ ਗਏ, ਪਰ ਖਾਲਸਾ ਜੀ ਅੱਜ ਉਹ ਕਾਫਲਾ ਤੁਰਿਆ ਜਾ ਰਿਹਾ। ਤੁਸੀਂ ਇਸ ਕਾਫਲੇ ਤੇ ਕੋਈ ਇਸ ਕਾਫਲੇ ਨੂੰ ਇੰਨਾ ਹੀ ਕਹਿ ਦੇ, ਉਹ ਲੋਕ ਜਾ ਰਹੇ ਨੇ ਜੋ ਸੱਚ ਦੇ ਹੱਕ ਦੇ ਨਿਆਂ ਦੇ ਵਾਸਤੇ ਹਮੇਸ਼ਾ ਆਪਣਾ ਖੂਨ ਡੋਲਣ ਨੂੰ ਤਿਆਰ ਆ। ਤੇ ਮੈਂ ਪਹਿਲਾਂ ਬੇਨਤੀ ਕਰ ਚੁੱਕਾ ਕਿ ਮੈਂ ਉਹਨਾਂ ਦੇ ਚਰਨਾਂ ਦੇ ਨਮਸਕਾਰ। ਅਸੀਂ ਅੰਦਾੜੀਏ ਸੀ ਜਿੱਦਣ ਸੰਤ ਜਰਨੈਲ ਸਿੰਘ ਕਹਿਣ ਲੱਗੇ ਬਈ ਕੀ ਕਰਨਾ, ਰੈਸਲਿੰਗ ਹੋ ਰਹੀ ਸੀ ਕਿ ਉੱਥੇ ਚੱਲੇ ਆ ਜੀ। ਸਾਨੂੰ ਕਹਿੰਦੇ ਆਪਾਂ ਘੋਲ ਜਿੱਤ ਲਿਆ। ਅਸੀਂ ਕਿਹਾ ਨਹੀਂ ਜੀ, ਕਹਿੰਦੇ ਬੱਸ ਕਰੋ।
ਤੇ ਕੁਛ ਚਿਰ ਬਾਅਦ ਹੀ ਆਪਾਂ ਨੂੰ 78 ਵਾਲਾ ਜਿਹੜਾ ਸੀ ਉਹਦਾ ਨਿਆਂ ਨਾ ਮਿਲਿਆ ਜੋ ਸਾਡੇ ਸਿੰਘ ਸ਼ਹੀਦ ਹੋਏ ਸੀ। ਤੋ ਕਹਿੰਦੇ ਵੀ ਹੁਣ ਆਪਾਂ ਨਿਆਂ ਉੱਦਾਂ ਲੈਣਾ ਜਿੱਦਾਂ ਗੁਰਮਤ ਕਹਿੰਦੀ ਹੈ। ਸੋ ਹਰ ਫਰੰਟ ਤੋਂ ਸਿੱਖ ਲੜ ਰਿਹਾ। ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਸਾਰਿਆਂ ਨੂੰ ਜੀ ਆਇਆਂ। ਖਾਲਸਾ ਪੰਥ ਦਾ ਇੱਕ ਜੀ ਇਹ ਵੀਰ ਜੋ ਇੱਥੇ ਪ੍ਰਬੰਧ ਕੀਤਾ, ਜੋ ਕਰ ਰਹੇ ਨੇ, ਮੇਰੀ ਇਹਨਾਂ ਨੂੰ ਨਮਸਕਾਰ ਹੈ। ਇਹਨਾਂ ਵੀਰਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਹਾਜ਼ਰ ਨਾਜ਼ਰ ਨੇ ਇਸ ਖਾਲਸਾ ਪੰਥ ਨੂੰ ਚੜ੍ਹਦੀ ਕਲਾ ਬਖਸ਼ਣ, ਇਹਨਾਂ ਨੂੰ ਏਕਤਾ ਦਾ ਇਤਫਾਕ ਬਖਸ਼ਣ। ਇੰਨੀਆਂ ਬੇਨਤੀਆਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ बहुत बहुत धन्यवाद भाई धना सिंह खालसा जी का, जिन्होंने अपने नाल अपने विचार जो सांझ पाए। सो एकता की इतफाक की जी गल करते हैं। अक्सर जब ये मार्च चलिया सी मेरा भी जी करता भी नाल मैं भी दो चार गल्लां कह दिया करा, मैनूं टाइम तो इदां दिंदे नहीं आ। पर यह भी जदों इन्हां दा मार्च चलिया सी ना, बड़ा प्रोपोगंडा इन्हां दे उल्ट भी बहुत चलाया गया भी ये ਨਿਆਣੇ ਆ, ਇਹ ਨੌਜਵਾਨਾਂ ਨੂੰ ਕੀ ਪਤਾ, ਇਹ RSS ਦੇ ਏਜੰਟ ਵੀ ਹੋ ਸਕਦੇ ਆ, ਇਹਨਾਂ ਨੇ ਇਧਰੋਂ ਲੈ ਲਏ, ਇਹਨਾਂ ਨੇ ਉਧਰੋਂ ਲੈ ਲਏ। ਭਾਈ ਅਕਲ ਨੂੰ ਸਾਰੇ ਜਾਣੇ ਹੱਥ ਮਾਰੋ। ਦੇਖੋ ਜੇ RSS ਦੇ ਏਜੰਟ ਇੰਨਾ ਇਕੱਠ ਪੰਥਕ ਇਕੱਠ ਕਰਦੇ ਆ ਤਾਂ ਸਾਰੇ ਹੀ ਬਣ ਜਾਓ। ਕਿਉਂ ਨਹੀਂ ਤੁਸੀਂ ਇਦਾਂ ਦੇ ਜਿਹੜੇ ਉਹ ਕੰਮ ਕਰ ਲੈਂਦੇ। ਨੌਜਵਾਨਾਂ ਨੂੰ ਅਕਸਰ ਮਹਿਣਾ ਮਾਰ ਦਿੱਤਾ ਜਾਂਦਾ ਸੀਗਾ ਵੀ ਕੀ ਕਰਦੇ ਆ। ਨੌਜਵਾਨਾਂ ਨੇ ਦੇਖੋ ਨਿਸ਼ਾਨ ਸਾਹਿਬ ਚੱਕ ਕੇ ਬੇਕਸਵੀਰ ਤੋਂ ਤੁਰੇ ਤੇ 350 ਮੀਲ ਪੈਂਡਾ ਤੈਅ ਕਰਕੇ ਇੱਥੇ ਪਹੁੰਚਾਇਆ, ਜਿਸ ਤੋਂ ਬਾਅਦ ਦੇ ਵਿੱਚ ਟ੍ਰਾਂਸਨੈਸ਼ਨਲ ਡਿਪਰੈਸ਼ਨ ਦਾ ਬਿੱਲ, ਸਿੱਖ ਜੈਨੋਸਾਈਡ ਦਾ ਜਿਹੜਾ ਬਿੱਲ ਆ, ਉਹ ਇਹਨਾਂ ਸਦਨਾਂ ਦੇ ਵਿੱਚ ਜਿਹੜਾ ਉਹ ਗੂੰਜ ਪਾ ਰਿਹਾ, ਜਿਹਨੂੰ ਆਪਾਂ ਹੁਣ ਸਾਰੇ ਸਿੱਖਾਂ ਨੇ ਇਕੱਠੇ ਹੋ ਕੇ ਹਮਲਾ ਮਾਰ ਕੇ ਜਿਹੜਾ ਉਸ ਨੂੰ ਪਾਸ ਜਿਹੜਾ ਉਹ ਕਰਾਉਣਾ ਆ। ਸੋ ਬਹੁਤ ਵੱਡੀਆਂ ਜਿਹੜੀਆਂ ਇਸ ਮੋਰਚੇ ਦੀਆਂ ਜਿਹੜੀਆਂ ਉਹ ਪ੍ਰਾਪਤੀਆਂ ਆ। ਇਹ ਹਿਸਟੋਰਿਕ ਆ, ਮੋਨੂਮੈਂਟਲ ਜਿਹੜਾ ਇਹ ਵਾਕ ਆ, ਇਹ ਮਾਰਚ ਨਹੀਂ ਆ। ਤੇ ਅੱਗੇ ਵਧਦੇ ਹੋਏ ਆਪਾਂ ਬੇਨਤੀ ਕਰਦੇ ਆ, ਮੈਂ ਪ੍ਰਭਜੋਤ ਸਿੰਘ ਨੂੰ, ਸਿੱਖ ਕੈਨੇਡੀਅਨ ਲੀਡਰ ਨੇ। ਤੁਸੀਂ ਇਹਨਾਂ ਦੀਆਂ ਵੀਡੀਓਜ਼ ਰੀਸੈਂਟਲੀ ਦੇਖੀਆਂ ਹੋਣੀਆਂ, ਜਦੋਂ ਕੈਨੇਡਾ ਦੇ ਵਿੱਚ ਹੁਣ ਤਾਂ ਪਤਾ ਹੀ ਹੈ ਵੀ ਕੀ ਕੁਝ ਚੱਲਿਆ। ਮੋਦੀ ਦਾ ਰਾਈਟ ਹੈਂਡ ਮੈਨ ਦਾ ਸਿੱਧਾ ਨਾਮ ਆ ਗਿਆ ਆ, ਜਿਹੜਾ ਅਮਿਤ ਸ਼ਾਹ ਦਾ। ਟਰੂਡੋ ਨੂੰ ਸਵਾਲ ਕਰਨ ਵਾਲੇ ਜਿਹੜੇ ਵਕੀਲ, ਯੰਗ ਵਕੀਲ ਨੇ ਆਪਣੇ ਨਾਲ ਉਹ ਜੁੜੇ ਨੇ, ਕੈਨੇਡਾ ਤੋਂ ਵਿਸ਼ੇਸ਼ ਤੌਰ ਤੇ ਉੱਥੇ ਪਹੁੰਚੇ ਨੇ। ਮੈਂ ਪ੍ਰਭਜੋਤ ਸਿੰਘ ਉਹਨਾਂ ਨੂੰ ਬੇਨਤੀ ਕਰਦਾ ਹਾਂ ਵੀ ਉਹ ਵੀ ਆ ਕੇ ਆਪਣੇ ਵਿਚਾਰ ਸਾਂਝੇ ਕਰਨ। ਨਾਲ ਹੀ ਜਿਹੜੇ ਕੈਨੇਡੀਅਨ ਸਾਡੇ ਆਰਟਿਸਟ ਪਰਮ ਸਿੰਘ ਆ, ਉਹਨਾਂ ਦੀ ਵੀ ਪੇਂਟਿੰਗ ਜਿਹੜੀ ਲਾਈਵ ਪੇਂਟਿੰਗ ਉਹਨਾਂ ਨੇ ਸਵੇਰ ਤੋਂ ਜਦੋਂ ਤੋਂ ਇਹ ਸਮਾਗਮ ਸ਼ੁਰੂ ਹੋਇਆ ਆ ਉਹ ਸ਼ੁਰੂ ਕੀਤੀ ਹੋਈ ਆ। ਉਹ ਤਕਰੀਬਨ ਜਿਹੜੀ ਸਮਾਪਤ ਹੋਣ ਵਾਲੀ ਆ, ਸੰਪੂਰਨ ਹੋਣ ਵਾਲੀ ਆ। ਸੋ ਇਹ ਚੜ੍ਹਦੀ ਕਲਾ ਦਾ ਜਿਹੜਾ ਪ੍ਰਤੀਕ ਆ, ਮਾਰਚ ਨੂੰ ਦਰਸਾਉਂਦੀ ਹੋਈ ਇਹ ਜਿਹੜੀ ਪੇਂਟਿੰਗ ਉਹ ਤਿਆਰ ਹੋ ਰਹੀ ਆ। ਤੇ ਬਾਕੀ ਯੂਬਾ ਸਿਟੀ ਨਗਰ ਕੀਰਤਨ ਨੂੰ ਜੇ ਜਾਓਗੇ ਤੇ ਇਹਨਾਂ ਦੀ ਉੱਥੇ ਐਗਜ਼ੀਬਿਸ਼ਨ, ਇਹਨਾਂ ਦੀ ਜਿਹੜੀ ਆ ਉਹ ਪੇਂਟਿੰਗਸ ਆ, ਜੋ ਕਿਸੇ ਨੇ ਬਾਏ ਵੀ ਕਰਨੀਆਂ ਆ, ਉਹ ਵੀ ਉੱਥੋਂ ਕਰ ਸਕਦੇ ਆ। ਤੇ ਹੁਣ ਬੇਨਤੀ ਕਰਦੇ ਆ ਪ੍ਰਭਜੋਤ ਸਿੰਘ ਜੀ ਨੂੰ ਉਹ ਆਪਣੇ ਨਾਲ ਆਉਣ ਤੇ ਕੁਝ ਮਿੰਟਾਂ ਦੇ ਲਈ ਜਿਹੜੇ ਸਾਡੇ ਨਾਲ ਬੇਨਤੀ ਸੰਗਤ ਉਹਦੇ ਨਾਲ ਸਾਂਝ ਪਾਉਣ। ਦੇ ਸਮੂਹ ਸ਼ਹੀਦਾਂ, ਬੀਬੀਆਂ, ਬੱਚਿਆਂ, ਬਜ਼ੁਰਗਾਂ ਸਮਾਗਮ ਉਲੀਕੇ ਗਏ ਆ। ਸਿੱਖ ਸੰਗਤਾਂ ਇਕੱਤਰ ਹੋ ਰਹੀਆਂ, ਜੁੜ ਰਹੀਆਂ, ਨਾਮ ਬਾਣੀ ਦਾ ਅਭਿਆਸ ਕਰ ਰਹੀਆਂ, ਵਿਚਾਰ ਵਟਾਂਦਰੇ ਕਰ ਰਹੇ ਆ, ਇਹੋ ਜਿਹੇ ਮੋਰਚਿਆਂ ਦੇ ਵਿੱਚ ਸ਼ਾਮਲ ਹੋ ਰਹੇ ਆ। ਜਦੋਂ ਆਪਾਂ 1984 ਦੀ ਗੱਲ ਕਰਦੇ ਆ, we have to remember and keep in mind that 1984 is not an event. It's not a series of incidents of violence. 1984 ਜਦੋਂ ਆਏ ਸ਼ਬਦ ਆਪਾਂ ਵਰਤਦੇ ਆ ਤਾਂ ਉਹ ਇੱਕ ਸਮੁੱਚਾ ਵਰਤਾਰੇ ਨੂੰ ਨਾ ਦੇਣ ਵਾਲੀ ਗੱਲ ਆ, ਜਿਹਦੇ ਵਿੱਚ ਸਿੱਖਾਂ ਦਾ ਇਤਿਹਾਸ, ਵਰਤਮਾਨ ਤੇ ਭਵਿੱਖ ਇੱਕੋ ਸਮੇਂ ਇੱਕੋ ਸ਼ਬਦ ਦੇ ਵਿੱਚ ਉਜਾਗਰ ਹੁੰਦੇ ਆ। 1984 is the defining moment, is the focal point of Sikh history in today's world. It reminds us, demonstrates and illustrates to us what it means to be a Sikh in this world. And it reminds us what the Jirvana, what our adversary and what the oppressor is like. And it reminds us and teaches us about our path forward. We are going to ਸੋ ਇਸੇ ਤਰਜ਼ ਤੇ ਬਹੁਤ ਸਾਰੇ ਵੀਰਾਂ ਭੈਣਾਂ ਨੇ ਡਾਕਟਰ ਗੁਰਭਗਤ ਸਿੰਘ ਹੋਰਾਂ ਦਾ ਨਾਮ ਸੁਣਿਆ ਹੋਣਾ, ਤੇ ਉਹ ਵੀ ਇਹਨਾਂ ਸਵਾਲਾਂ ਨੂੰ ਮੁਖਾਤਬ ਹੁੰਦੇ ਆ। ਗੁਰਭਗਤ ਸਿੰਘ was wrestling with these questions. What's the significance of 1984? How do we move forward? ਤਾਂ ਉਹਨਾਂ ਨੇ ਇੱਕ ਗੱਲ ਆਖੀ ਸੀਗੀ, ਜ਼ਖਮ ਨੂੰ ਸੂਰਜ ਬਣਾ, turn the wound into light.
ਜੋ ਵੀ ਆਪਣੇ ਦਿਲਾਂ ਦੇ ਵਿੱਚ ਦਰਦ ਆ, ਯਾਦਾਂ ਆ, ਉਹਨਾਂ ਨੂੰ ਸੂਰਜ ਬਣਾ ਕੇ ਉਹ ਸਾਡੇ ਰਾਹ ਨੂੰ ਰੋਸ਼ਨ ਕਰਨ ਵੀ ਆਪਾਂ ਗਾਂਹ ਕਿਵੇਂ ਲੰਘਣਾ। ਪਰ ਅੱਗੇ ਜਾਣ ਵਾਸਤੇ, ਅੱਗੇ ਤੁਰਨ ਵਾਸਤੇ ਜਿਹੜੀ ਮੁੱਢਲੀ ਸ਼ਰਤ ਆ ਉਹ ਇਹੀ ਆ ਵੀ ਆਪਾਂ 1984 ਨੂੰ ਗੁਰਮਤ ਦੇ ਮੌਲਿਕ ਦ੍ਰਿਸ਼ਟੀਕੋਣ ਤੋਂ ਪੰਥਕ ਰਵਾਇਤ ਮੁਤਾਬਕ ਆਪਾਂ ਇਹਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤੇ ਆਪਣੇ ਭਵਿੱਖ ਵਾਲੇ ਕਾਰਜ ਆਪਾਂ ਤੈਅ ਕਰੀਏ। So keeping that in mind, when we talk about 1984, the most important thing for us to remember is that we're not passive victims of violence. We're active participants in a ਸੰਘਰਸ਼ ਜਿਹੜਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਮੇਂ ਤੋਂ ਚੱਲਦਾ ਆ ਰਿਹਾ। ਜਦੋਂ ਆਪਾਂ ਨਸਲਕੁਸ਼ੀ ਦੀ ਗੱਲ ਕਰਦੇ ਹਾਂ, ਘੱਲੂਘਾਰਿਆਂ ਦੀ ਗੱਲ ਕਰਦੇ ਹਾਂ, transnational repression ਦੀ ਗੱਲ ਕਰ ਰਹੇ ਹਾਂ, we're not talking as victims that somebody is out there attacking us for no reason. ਇਸ ਸਿੱਖਾਂ ਦੇ ਕਿਰਦਾਰ ਵਿੱਚੋਂ ਨਿਕਲੇ ਹੋਈਆਂ ਘਟਨਾਵਾਂ ਵਰਤਾਰੇ ਆ, ਕਿਉਂਕਿ ਜੋ ਸਿੱਖ ਦਾ ਜਿਹੜਾ ਕਰਮ ਆ ਇਸ ਧਰਤੀ ਤੇ ਪਾਤਸ਼ਾਹੀ ਦਾਅਵਾ ਨੂੰ ਕਾਇਮ ਰੱਖਦੇ ਆ, ਸਰਬੱਤ ਦੇ ਭਲੇ ਵਾਸਤੇ ਜੂਝਦੇ ਆ, ਗਰੀਬ ਦੀ ਰੱਖਿਆ, ਜਰਵਾਣੀ ਦੀ ਰੱਖਿਆ ਕਰਦੇ ਹੋਏ ਹਲੇਮੀ ਰਾਜ, ਖਾਲਿਸਤਾਨ ਦੀ ਸਥਾਪਤੀ ਵਾਸਤੇ ਜਦੋਂ ਸਿੱਖ ਆਪਣੀ ਆਵਾਜ਼ ਉਠਾਉਂਦੇ ਆ ਤਾਂ ਜਿਹੜੀਆਂ ਜ਼ਾਲਮ ਤਾਕਤਾਂ ਹੋਣਗੀਆਂ ਤਾਂ ਉਹਨਾਂ ਨੇ ਇਹੋ ਜਿਹੇ ਹਮਲੇ ਕਰਨੇ ਆ। So when we talk about anti-Sikh violence, we're not talking about violence to bodies. We're talking about the attempts and the intentions of the Indian state and other entities to destroy who we are as a people, our spirit. ਇਹ ਜੋ ਹਮਲੇ ਹੁੰਦੇ ਆ ਆਪਣੇ ਸੰਕਲਪਾਂ ਤੇ, ਆਪਣੇ ਆਦਰਸ਼ਾਂ ਤੇ ਹਮਲੇ ਆ। ਇਹ ਸਿਰਫ ਜੋ ਨਸਲਕੁਸ਼ੀ ਹੁੰਦੀ ਆ, ਜੋ ਇੰਡੀਅਨ ਸਟੇਟ ਉਹਨੂੰ ਸਿੱਖਾਂ ਤੇ ਹਿੰਸਾ ਵਰਾਈ ਜਾਂਦੀ ਆ, ਉਹ ਸਿਰਫ ਸਾਡੇ ਸਰੀਰਾਂ ਨੂੰ ਖਤਮ ਕਰਨ ਵਾਸਤੇ ਨਹੀਂ। ਆਪਣੀ ਦੈਵੀ ਕਦਰਾਂ ਕੀਮਤਾਂ, ਆਪਣੇ ਕਿਰਦਾਰ ਤੇ ਜੋ ਗੁਰੂ ਸਾਹਿਬ ਵੱਲੋਂ ਬਖਸ਼ੇ ਹੋਏ ਅਮਲ, ਗੁਰੂ ਸਾਹਿਬ ਵੱਲੋਂ ਬਖਸ਼ੇ ਜਿਹੜੇ ਨਿਸ਼ਾਨੇ ਆ ਹਲੇਮੀ ਰਾਜ, ਖਾਲਿਸਤਾਨ, ਉਹਨੂੰ ਖਤਮ ਕਰਨ ਵਾਸਤੇ ਹਮਲੇ ਕੀਤੇ ਜਾਂਦੇ। That genocidal impulse is still active in the Indian state today. ਜਿਸ ਤਰੀਕੇ ਨਾਲ ਸਿੱਖਾਂ ਨੂੰ ਪੰਜਾਬ ਦੀ ਧਰਤੀ ਉੱਪਰ ਤੇ ਬਾਹਰਲੇ ਮੁਲਕਾਂ ਦੇ ਵਿੱਚ ਉਹ ਹਮਲੇ ਕਰਨ ਤੇ ਉਹ ਵਚਨਬੱਧ ਹੋਏ ਆ, ਬਿਲਕੁਲ ਬੇਸ਼ਰਮੀ ਦੇ ਨਾਲ, ਬੇਕਿਰਕੀ ਦੇ ਨਾਲ, ਉਹ ਇਸ ਤੋਂ ਸਾਨੂੰ ਅੰਦਾਜ਼ਾ ਲਾ ਲੈਣਾ ਚਾਹੀਦਾ ਵੀ ਆਪਣੀ ਕੌਮ ਜਾਗੀ ਹੋਈ ਆ ਤੇ ਆਪਾਂ ਜੋ ਸਿੱਖਾਂ ਦਾ ਅਮਲ ਆ ਉਸ ਅਮਲ ਦੇ ਵਿੱਚ ਸਰਗਰਮ ਹੋਣ ਕਰਕੇ ਇਹੋ ਜਿਹੇ ਹਮਲੇ ਹੋਏ। ਸੋ ਜਿੱਥੋਂ ਸਾਨੂੰ ਦੁਸ਼ਮਣ ਬਾਰੇ ਸਾਨੂੰ ਸਮਝ ਮਿਲਦੀ ਆ, ਉੱਥੇ ਇਹਨਾਂ ਸ਼ਹਾਦਤਾਂ ਪਿਛਲੇ ਸਾਲਾਂ ਦੇ ਵਿੱਚ ਜੋ ਘਟਨਾਵਾਂ ਵਾਪਰੀਆਂ, ਜਥੇਦਾਰ ਪਰਮਜੀਤ ਸਿੰਘ ਜੀ ਪੰਜਵੜ, ਭਾਈ ਅਵਤਾਰ ਸਿੰਘ ਖੰਡਾ ਤੇ ਭਾਈ ਹਰਦੀਪ ਸਿੰਘ ਨਿੱਜਰ ਹੋਰਾਂ ਨੇ ਸਾਨੂੰ ਦਰਸਾਇਆ, ਦੁਬਾਰਾ ਯਾਦ ਕਰਵਾਇਆ 40 ਸਾਲਾਂ ਬਾਅਦ ਵੀ ਇਸ ਧਰਤੀ ਉੱਪਰ ਵਿਚਰਦਿਆਂ ਖਾਲਸਾ ਦਾ ਅਮਲ ਕਿੱਦਾਂ ਦਾ ਹੁੰਦਾ ਹੈ ਤੇ ਜਦੋਂ ਖਾਲਸਾ ਆਪਣੇ ਅਮਲ ਦੇ ਵਿੱਚ ਆ ਜਾਂਦਾ ਹੈ ਤਾਂ ਉਹਦੇ ਨਤੀਜੇ ਕਿਹੋ ਜਿਹੇ ਹੋਏ। What are the possible risks? ਇਹ ਜੋ ਮਹਾਰਾਜ ਨੇ ਸਾਨੂੰ ਪਾਤਸ਼ਾਹੀਆਂ ਬਖਸ਼ਿਸ਼ ਕੀਤੀਆਂ, ਦਸਤਾਰਾਂ ਬਖਸ਼ਿਸ਼ ਕੀਤੀਆਂ, ਇਹ ਸਰੂਪ ਸਾਨੂੰ ਬਖਸ਼ਿਸ਼ ਕੀਤਾ ਆ, ਇਹਨਾਂ ਨੇ ਸਾਨੂੰ ਯਾਦ ਕਰਵਾਇਆ ਵੀ ਇਹਦਾ ਮੁੱਲ ਕੀ ਆ, ਇਹਦੀ ਕੀਮਤ ਕੀ ਆ, ਕੀ ਤਾਰਨੀ ਪੈਂਦੀ ਹੈ। ਪਰ ਉਹ ਸਿੱਖਾਂ ਵਾਸਤੇ ਸ਼ਹਾਦਤ ਇੱਕ ਬਖਸ਼ਿਸ਼ ਆ, ਸਭ ਤੋਂ ਵੱਡਾ, ਸਭ ਤੋਂ ਪਵਿੱਤਰ, ਉੱਚਾ ਰੁਤਬਾ ਹੈ। ਸੋ ਸ਼ਹਾਦਤ, ਘੱਲੂਘਾਰੇ are not an opportunity for us to mourn or for us to think about or dwell on our victimhood. It's a moment of celebration. ਤੇ ਅਖੀਰ ਦੇ ਵਿੱਚ ਇਹੀ ਬੇਨਤੀ ਕਰਨੀ ਹੈਗੀ ਆ, ਇੱਕ ਘਟਨਾ ਸਾਂਝੀ ਕਰਨੀ ਹੈਗੀ ਆ ਵੀ ਜਦੋਂ 1978 ਤੋਂ ਬਾਅਦ ਜਦੋਂ 13 ਸਿੰਘ ਸ਼ਹੀਦ ਹੋਏ ਸੀਗੇ ਤਾਂ ਕੁਝ ਦਿਨ ਬਾਅਦ ਜਦੋਂ ਸੰਤਾਂ ਨੇ ਸੰਗਤ ਨੂੰ ਸੰਬੋਧਨ ਹੋਏ ਸੀਗੇ, ਉਹਨਾਂ ਨੇ ਇੱਕ ਗੱਲ ਆਖੀ ਸੀ, ਆਪਣੇ ਮਨ ਦੇ ਵਲਵਲੇ ਜਦੋਂ ਸੰਗਤ ਨਾਲ ਸਾਂਝੇ ਕੀਤੇ ਸੀਗੇ, ਉਹਨਾਂ ਨੇ ਇਹ ਸ਼ਬਦ ਆਖੇ ਸੀਗੇ ਵੀ ਇਹ ਜਿਹੜੇ 13 ਸਿੰਘ ਹੈਗੇ ਅੱਜ ਇਹ ਜਿਉਂਦਿਆਂ ਚ ਹੋਏ ਆ ਤੇ ਆਪਾਂ ਮਰਿਆਂ ਚ। Our perspective of life is completely different. The purpose of life, the meaning of life for a Sikh is to live the life of a Sikh. And that ultimate pinnacle of Sikhi is shahadat. ਤੇ ਸੰਤਾਂ ਨੇ ਇੱਕ ਹੋਰ ਗੱਲ ਆਖੀ ਸੀਗੀ ਕਿ ਇਹ ਜੋ ਰੁਤਬਾ ਹੈ, ਇਹ ਬਖਸ਼ਿਸ਼ ਆ ਸ਼ਹਾਦਤ ਦਾ। ਇਹ 13 ਸਿੰਘਾਂ ਦੀ ਸ਼ਹਾਦਤ ਰਾਹੀਂ ਮਹਾਰਾਜ ਨੇ ਸਾਨੂੰ ਯਾਦ ਕਰਵਾਇਆ ਵੀ ਇਹ ਰੁਤਬੇ, ਇਹ ਬਖਸ਼ਿਸ਼ ਨੂੰ ਹਾਸਲ ਕਰਨ ਵਾਸਤੇ ਦਰਵਾਜ਼ਾ ਹਜੇ ਖੁੱਲ੍ਹਾ ਹੈ। ਤੇ ਪਿਛਲੇ ਸਾਲ ਦੇ ਵਿੱਚ ਭਾਈ ਪਰਮਜੀਤ ਸਿੰਘ ਜੀ ਪੰਜਵੜ,
ਭਾਈ ਅਵਤਾਰ ਸਿੰਘ ਖੰਡਾ ਤੇ ਭਾਈ ਹਰਦੀਪ ਸਿੰਘ ਨਿੱਜਰ ਹੋਰਾਂ ਨੇ ਵੀ ਸਾਨੂੰ ਇਹੀ ਸੁਨੇਹਾ ਸਾਂਝਾ ਕੀਤਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀਆਂ ਯਾਦਾਂ ਨੂੰ ਦਿਲ ਦੇ ਵਿੱਚ ਸਮਾ ਕੇ ਗੁਰਸਿੱਖੀ ਵਾਲੇ ਰਸਤੇ ਤੇ ਤੁਰਦੇ ਹੋਇਆਂ, ਗਰੀਬ ਦੀ ਰੱਖਿਆ, ਜਰਵਾਣੀ ਦੀ ਪੱਖਿਆ ਵਾਸਤੇ ਵਚਨਬੱਧ ਹੁੰਦੇ ਹੋਇਆਂ, ਖਾਲਿਸਤਾਨ ਦੀ ਕਾਇਮੀ ਵਾਸਤੇ ਸੰਘਰਸ਼ ਦੇ ਇਸ ਰਾਹ ਦੇ ਪਾਂਧੀ ਬਣਦੇ ਹੋਇਆਂ ਆਪਾਂ ਇਹੀ ਅਰਦਾਸ ਕਰੀਏ ਵੀ ਆਉਣ ਵਾਲੇ ਸਾਲਾਂ ਦੇ ਵਿੱਚ ਮਹਾਰਾਜ ਸਾਡੇ ਤੇ ਬਖਸ਼ਿਸ਼ ਕਰਨੇ ਇਸ ਚੱਲ ਰਹੇ ਸੰਘਰਸ਼ ਦੇ ਵਿੱਚ ਆਪਣਾ ਸੇਵਾ ਦਾ ਯੋਗਦਾਨ ਪਾਉਣ ਦੇ ਲਾਇਕ ਸਾਨੂੰ ਸਤਿਗੁਰੂ ਬਣਾਉਣ ਤੇ ਇਸ ਅਰਦਾਸ ਵਿੱਚੋਂ ਨਿਕਲੇ ਅਮਲ ਵਿੱਚੋਂ ਭਵਿੱਖ ਦੇ ਸਾਰੇ ਰਾਹ ਨਿਕਲ ਆਉਣਗੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you, Brother Singh. Now, if we could get the Meath Ward, she's joining us today. She's an artist and she'd like to share a few words with us. The Meath Ward. That's a hard follow-up, but Vaheguru Ji Ka Khalsa, Vaheguru Ji Ki Fateh. For those who do not speak Punjabi, or that's in Gurmukhi, that means Khalsa belongs to Vaheguru, and also victory, which is Fateh, belongs to Vaheguru only. So as we begin, I do want to engage us and ground us in that we are God's people, and carrying the truth is what we speak of. I also, before we begin, I want to acknowledge that the land that we stand on is the land of the Nisenan, the Medu, the Miwok, and the Mewuk people, which is the indigenous people of Sacramento, or what we consider Sacramento today. Mainu maaf karna, meri Punjabi thodi ji late hai, par Angrezi try karungi, and then hopefully we can translate. I'm very grateful to be here. It is an honor to be around people who I consider my ancestors. As Sikh people, we are collectively each other's ancestors, and it's important that ਜਦੋਂ ਅਸੀਂ ਗੁਰਦੁਆਰੇ 'ਚ ਬੈਠਦੇ ਹਾਂ, ਜਦੋਂ right, like ਸਾਡੇ ਅਸੀਂ ਕਈ ਵਾਰ ਬਸ ਫਤਿਹ ਬੁਲਾ ਲੈਂਦੇ ਹਾਂ, ਪਰ ਲੋਕਾਂ ਨੂੰ ਪੁੱਛਦੇ ਨਹੀਂ ਕਿ ਤੁਹਾਡਾ ਹਾਲ ਕੀ ਆ. So as I stand here today, I do want to make sure that you know your neighbor. So before I begin my reading, please get to know your neighbor. ਇੱਕ ਪਾਸੇ ਪੁੱਛ ਲਓ ਤੁਹਾਡਾ ਨਾਂ ਕੀ ਆ, ਤੁਹਾਡਾ ਹਾਲ ਕੀ ਆ, right? Because the work that we're here to do is collective. It's not to be individual. Sikhi is a collective religion and is not to be like we are alone. And in honor of that, I also want to honor the people that have passed in honoring our ancestors. And today is also Bandi Chor Divas. And for those who don't know, Bandi Chor Divas means prisoner release day. And so I want to think about the people who are not here, people in prison, our incarcerated brothers and sisters, right? Our undocumented brothers and sisters, jehde any journey karde a ki ਇੱਥੇ life ਬਣਾਈਏ, ਫਿਰ ਉਹਨਾਂ ਨੂੰ jail ਪੈ ਜਾਂਦੀ ਹੈ. The people who don't have papers because they're trying to create a new life here, who are stuck in prison cells. So when we think about 1984, when we think about the work that we're doing here today, it is to free our people. And this poem that I will be reading comes after the farmers' protest. And before a little context on the poem, it is called Five Lessons from a Farmer's Granddaughter. And ਜਦੋਂ farmers' protest ਸ਼ੁਰੂ ਹੋਇਆ ਸੀ, ਜਿਹੜੇ ਪਹਿਲੇ ਲੋਕ ਸਾਡੇ ਨਾਲ solidarity ਜਿਨ੍ਹਾਂ ਨੇ ਕਿਹਾ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ, ਉਹ actually Palestinian farmers ਸੀ. ਉਹਨਾਂ ਨੇ ਸਾਨੂੰ ਕੀ ਕਹਿੰਦੇ ਆ ਖੱਤ ਲਿਖੇ ਸੀ. ਜਿਹੜੇ ਵੀ farmers protest ਇੰਡੀਆ ਦੇ ਵਿੱਚ protest ਕਰਦੇ ਸੀ, Palestinian farmers ਨੇ ਕਹਿੰਦੇ ਕਿ ਅਸੀਂ ਤੁਹਾਡੀ ਦੁੱਖ ਜਾਣਦੇ ਹਾਂ. ਅਸੀਂ ਪਤਾ ਹੈ ਕਿ ਤੁਹਾਡੇ ਜਿੱਦਾਂ land rights ਕਿੰਨਾ ਕਿ when your land is being taken, what it means. When you do not get to have rights, we know what it means. So I do want to also just hold prayer and care for our Palestinian brothers and sisters who are going through genocide currently, as we also talk about the genocide of 1984 and the ongoing Sikh genocide that is happening in India today. So with that, 5 lessons from being a farmer's granddaughter. This is a poem or a list because I'm better off with poems than I am with lists. Perhaps I learned it from growing up poor and trying to keep track of everything I have, or from my Punjabi mom who names everything by listing it off on her fingers.
My mother, who is the daughter of a farmer. My grandmother, who is a woman always grounded in her words. And I say is because our women never die, they only rise in spirit. So lesson 1. Sikh women grow movements. Punjabi women grow movements. I know this because I am the product of those women and their movements. They who line up their eyes with our soil, keep blades for tongues, raise and root children who fear no one, who will die for our nation, make cha in cold winters, and teach the men to cook alongside them. They who grow homes with unconditional love and show us to worship the land in every way. It is always the women who lead, the women who worship the land, the women who march, the women who speak, the women who don't always get heard. The women who lose husbands, the women who lose brothers, the women who lose children, the women who will lose each other in this struggle. It will always be the women who understand there is no bigger nation than this land. Lesson 2. The other day, my homegirl said, your people are lions. A lion will always be a threat to every man who is trying to tame it. In the era of all the fools who love to talk and say nothing, a note to Modi. And Hindu nationalists on Twitter who love to hate on diaspora poems. My father is a refugee, my mother his wife. I am not there because of your government and its transgressions. So yes, fool, this is a diaspora poem. Yes, fool, this is a land poem. This is a name all your spices in a poem, because it is my people's land that produces all those spices that corporations and white people love exploiting. Hold up. I was born in Punjab, and my face is of the Punjabi woman. All raw and earthy, some days my tongue slips up too quickly, which is all to say, a lion is all calm before the storm. A lion is the one who will face the storm. So careful when you come for my people. We match our energy in our every move. No matter where we are, in everything we do, we make sure we carry our hearts in our claws, always and always in one form. Lesson 3. Everything is everything and nothing holds you down on a bad day like a good song. There is a song to all of this. There is a connection to all of us. I read that Kissans and Majdoors are holding down the largest protest in history in the middle of a pandemic as winter unfolds around them. It is elders and youth on the streets feeding people, protecting each other, making noise and educating through songs. And I think of all the bad days we have survived, in which my people have died while living. Why is it that we are only seen when we are fighting and not because we simply exist? There is a song to all of this, and some days it is a tiring thing to be this song, to be this strong all the time, but my people continue to sing. Punjab is both a noun and a verb. Shit is complicated and connected. A man on the train once told me, knowing how to kill tree roots is knowing how to kill a tree. And this did not start with Modi's government. It did not start with land laws, and we know this. There is a song to all of this. It says the oppressed will always be the ones fighting for freedom. For what it is, we need to breathe better. For all of us to be better. There is a song to all of this, and I hope we never stop singing. Lesson 4. Mahmoud Darwish said, water binds me to your name. Water is life. It feeds the land, which then helps feed the nation. The same water that carries my people was put into cannons to turn against us, and they should have thought that one out better than to have us fear the very thing that makes us. As a child, I was taught one of the many ways to say I love you is to offer food to the people you love. Nothing moves you more than a farmer's love. Farmers willingly and unwillingly feed families everywhere, every day, and this now a lesson on water bending, food chains, and movement building. From Punjab to Palestine to Standing Rock to Mexico, there is no land, no place where farmers are not found.
where our lands do not bind us, where our lands do not offer us medicine, where our struggles do not bind us, where our love does not keep on keeping on. Lesson 5. My Papaji once said the greatest gift you can give someone is ardas, a prayer. So may the prayer be this: may the land of the people always belong to the people and not to any border or any corporation or any government. After all the fights, all the cold nights, may we rest. May my people see their children and elders grow on their land, in our fields, and may our liberation be the most loving and fulfilling celebration. Vaheguru Ji Ka Khalsa, Vaheguru Ji Ki Fateh. ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਅਗਲੇ ਜਿਹੜੇ ਬੁਲਾਰੇ ਆਪਣੇ ਕੋਲ ਨੇ ਭਾਈ ਗੁਰਦੀਪ ਸਿੰਘ ਜੀ, ਉਹ ਆਪਣੇ ਨਾਲ ਸਾਂਝ ਪਾਉਣਗੇ। ਬਾਕੀ ਡਾਕਟਰ ਪ੍ਰਿਤਪਾਲ ਸਿੰਘ ਜਿੱਥੇ ਕਿਤੇ ਵੀ ਆਵਾਜ਼ ਸੁਣ ਰਹੇ ਆ, ਉਹ ਵੀ ਜਿਹੜਾ ਸਟੇਜ ਦੇ ਨਜ਼ਦੀਕ ਆ ਜਾਣ। ਬਹੁਤ ਹੀ ਜਲਦ ਉਹਨਾਂ ਦੇ ਵੀ ਆਪਾਂ ਵਿਚਾਰ ਸੁਣਨੇ ਆ। ਤੇ ਹੁਣ ਆਪਾਂ ਸੁਣਦੇ ਆ ਵਿਚਾਰ ਭਾਈ ਗੁਰਦੀਪ ਸਿੰਘ ਜੀ ਦੇ। 18 ਦਿਨਾਂ ਤੋਂ ਲੱਗ ਕੇ 100 ਸਾਲ ਦੇ ਬਜ਼ੁਰਗ ਦੀ ਹੋਈ ਸ਼ਹਾਦਤ ਨੂੰ ਸੀਸ ਝੁਕਾਉਂਦੇ ਹੋਏ ਗੁਰੂ ਰੂਪ ਗੁਰੂ ਪਿਆਰੇ ਖਾਲਸਾ ਜੀ, ਆਓ ਫਤਿਹ ਦੀ ਸਾਂਝ ਪਾਈਏ, ਕਿਉਂਕਿ ਗੁਰੂ ਦੇ ਬਚਨਾਂ ਤੋਂ ਬਿਨਾਂ, ਗੁਰੂ ਦੀ ਫਤਿਹ ਤੋਂ ਬਿਨਾਂ ਖਾਲਸੇ ਦਾ ਕੋਈ ਕਾਰਜ ਸ਼ੁਰੂ ਨਹੀਂ ਹੁੰਦਾ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਹਿਸਾਬ ਨਾਲ ਸਾਡੀ ਫਤਿਹ ਦੀ ਆਵਾਜ਼ ਆਈ ਹੈ, ਮੇਰਾ ਖਿਆਲ ਤਾਂ ਹਾਲ ਦੇ ਵਿੱਚ ਨਹੀਂ ਸੁਣੀ ਹੋਣੀ, ਦਿੱਲੀ ਕੀ ਸੁਣਾਉਣੀ ਹੈ। ਆਓ ਫਤਿਹ ਦੀ ਸਾਂਝ ਦੁਆਰਾ ਫੇਰ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਤਾਂ ਹੋਈ ਗੱਲ। ਦੇਖੋ ਅੱਜ ਜਿੱਥੇ ਅਸੀਂ ਇਕੱਠੇ ਹੋਏ ਹਾਂ, 18 ਦਿਨ ਤੋਂ ਮੈਂ ਗੱਲ ਸ਼ੁਰੂ ਕੀਤੀ ਹੈ। 18 ਦਿਨ 1984 ਦਾ ਉਹ ਸਾਕਾ ਜਿੱਦਣ ਇੱਕ ਸਿੰਘ ਬੱਚਾ ਮਾਂ ਦੀ ਗੋਦੀ 'ਚ ਬੈਠਾ, ਉਹਦੀ ਗੋਲੀ ਨਾਲ ਸ਼ਹਾਦਤ ਹੁੰਦੀ ਹੈ। ਇਹ ਹੈ ਕਮਿਟਡ ਜੈਨੋਸਾਈਡ। ਹਾਲੇ ਤਾਂ ਉਸ ਬੱਚੇ ਨੇ ਉਹ ਸੋਚ ਵੀ ਨਹੀਂ ਦੇਖੀ ਕਿ ਦੁਨੀਆ ਕਿੱਥੇ ਆ, ਮਾਂ ਦੀ ਗੋਦ ਦਾ ਆਨੰਦ ਵੀ ਨਹੀਂ ਮਾਣਿਆ। ਖਾਲਸਾ ਜੀ 100 ਸਾਲ ਦਾ ਬਜ਼ੁਰਗ ਘਰਾਂ ਤੋਂ ਚੱਕ ਕੇ ਬੱਚਿਆਂ ਦੇ ਸਾਹਮਣੇ ਤਸੀਹੇ ਦੇ ਦੇ ਕੇ, ਅੱਖਾਂ ਕੱਢ ਕੇ, ਨੌਂ ਖਿੱਚ ਕੇ ਉਹਨੂੰ ਸ਼ਹੀਦ ਕੀਤਾ ਗਿਆ। ਇਹ ਜੈਨੋਸਾਈਡ ਵੀ ਇੱਕ ਹੋਰ ਕੀ ਹੈ। ਕੱਲਾ ਪੰਜਾਬ ਤੇ ਦਿੱਲੀ ਵਿੱਚ ਨਹੀਂ, ਸਾਡੇ ਕੋਲ ਜਿਹੜੇ ਡਾਕੂਮੈਂਟਡ ਨੇ ਉਹ 17 ਸਟੇਟਾਂ ਨੂੰ ਬਿਲੋਂਗ ਕਰਦੇ ਆ। ਜੇ ਤਾਂ ਅਸੀਂ ਇਹ ਗੱਲ ਕਰਦੇ ਹਾਂ ਕਿ ਕੱਲਾ ਪੰਜਾਬ ਦੇ ਵਿੱਚ ਹੀ ਸਿੱਖ ਏਦਾਂ ਸੀ, ਤੇ ਉੱਥੇ ਕੁਛ ਕੁ ਬੰਦੇ ਇਹੋ ਜਿਹੇ ਸੀ ਜਿਹੜੇ ਮੈਂ ਕਹਿ ਨਹੀਂ ਸਕਦਾ, ਕਿਉਂਕਿ ਸਾਡੇ ਉਹ ਸ਼ਹੀਦ ਨੇ, ਸਾਡੇ ਉਹ ਸਤਿਕਾਰਯੋਗ ਨੇ। ਤੇ ਖਾਲਸਾ ਜੀ ਬਾਕੀ ਦੇਸ਼ ਵਿੱਚ ਕੀ ਸੀ? ਬੋਕਾਰੋ ਦਾ ਲੈ ਲਓ, ਜਿੱਥੇ ਫੌਂਡਰੀ ਦੇ ਵਿੱਚ ਪਰਿਵਾਰਾਂ ਸਮੇਤ ਬਲਦੀ ਅੱਗ ਦੇ ਵਿੱਚ ਚੱਕ ਚੱਕ ਕੇ ਸੁੱਟੇ ਗਏ। ਇਹ ਸਾਡੇ ਕੋਲ ਰਿਕਾਰਡਡ ਨਹੀਂ। ਅੱਜ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਆਪਾਂ ਇੱਥੇ ਤੁਰੇ ਹਾਂ। ਖਾਲਸਾ ਜੀ ਜੈਨੋਸਾਈਡ ਤੁਹਾਡਾ ਇੱਕ ਤਰ੍ਹਾਂ ਦਾ ਨਹੀਂ ਕੀਤਾ ਉਹਨਾਂ ਨੇ। ਤੁਹਾਡਾ ਜੈਨੋਸਾਈਡ ਤੁਹਾਡਾ ਖੇਤੀਬਾੜੀ ਦਾ ਆਰਥਿਕ ਤੌਰ ਤੇ ਤੁਹਾਨੂੰ ਮਾਰੇਗਾ, ਜਿੱਥੇ ਗੁਰੂ ਸਾਹਿਬ ਤੁਹਾਨੂੰ ਆਰਥਿਕ ਤੌਰ ਤੇ ਮਜ਼ਬੂਤ ਕਰਕੇ ਗਏ ਸਨ। ਤੁਹਾਡਾ ਜੈਨੋਸਾਈਡ ਕੀਤਾ ਗਿਆ ਤੁਹਾਡੀ ਐਜੂਕੇਸ਼ਨ ਦਾ, ਕਿ ਤੁਹਾਡੇ ਪੱਲੇ ਐਜੂਕੇਸ਼ਨ ਨਹੀਂ ਰਹੂਗੀ ਤੇ ਤੁਸੀਂ ਆਪਣੇ ਰਾਜ ਦੀ ਮੰਗ ਨਹੀਂ ਕਰ ਸਕੋਗੇ। ਜਿੱਦਣ ਤੁਹਾਡੇ ਕੋਲ ਐਜੂਕੇਸ਼ਨ ਸੀ, ਜਿੱਦਣ ਆਰਥਿਕ ਤੌਰ ਤੇ ਤੁਸੀਂ ਬਹੁਤ ਮਜ਼ਬੂਤ ਸੀ, ਤੁਹਾਡਾ ਰਾਜ ਸੀ। ਗੋਰੇ ਨੂੰ ਕੀ ਲੋੜ ਪੈ ਗਈ ਸੀ ਪੈਸੇ ਦੇ ਕੇ ਕਾਇਦੇ ਲੈਣ ਦੀ, ਜਿਹਨੂੰ ਫੋਲੋ ਕੀਤਾ ਇਸ ਸਰਕਾਰ ਨੇ। ਖਾਲਸਾ ਜੀ ਆਪਾਂ ਗੁਰੂ ਸਾਹਿਬ ਜੋ ਸਾਨੂੰ ਸੁਪਨਾ ਦੇ ਕੇ ਗਏ ਨੇ ਰਾਜ ਦਾ, ਤੇ ਰਾਜ ਬਖਸ਼ਿਆ ਵੀ ਆ ਖਾਲਸੇ ਨੂੰ, ਉਹ ਲੈਣਾ ਆ। ਉਹ ਤੋਂ ਬਿਨਾਂ ਸਾਡਾ ਇਹ ਜੈਨੋਸਾਈਡ ਨਹੀਂ ਰੁਕਣਾ, ਚਾਹੇ ਜੋ ਮਰਜ਼ੀ ਕਰ ਲਓ। ਰਾਜ ਬਿਨਾਂ ਨਹੀਂ, ਧਰਮ ਚਲੇ ਆ, ਧਰਮ ਬਿਨਾਂ ਸਭ ਦਲੇ ਮਲੇ ਹੈ।
ਅੱਜ ਅਸੀਂ ਸਾਡਾ ਰਾਜ ਖੁੱਸ ਗਿਆ, ਸਾਡੇ ਗੁਰੂ ਸਾਹਿਬ ਦੀ ਬੇਅਦਬੀ ਹੋਣ ਲੱਗ ਪਈ। ਗੁਰੂ ਸਾਹਿਬ ਦੇ ਬਚਨ ਨੇ ਨਾ, ਰਾਜ ਬਿਨਾਂ ਨਹੀਂ ਧਰਮ ਚਲੇ ਹੈ। ਜੇ ਧਰਮ ਨੂੰ ਪ੍ਰਫੁੱਲਤ ਕਰਨਾ, ਜੈਨੋਸਾਈਡ ਰੋਕਣਾ ਤੇ ਰਾਜ ਕਾਇਮ ਕਰ ਲਓ, ਇਹ ਤੋਂ ਥੱਲੇ ਗੱਲ ਕੋਈ ਨਹੀਂ। ਜਦੋਂ ਰਾਜ ਦੀ ਗੱਲ ਕਰਦੇ ਆ, ਕਈਆਂ ਦੀਆਂ ਫਿਰ ਲੱਤਾਂ ਕੰਬਣ ਲੱਗ ਪੈਂਦੀਆਂ, ਪਤਾ ਨਹੀਂ 2 ਮਰਲੇ ਜ਼ਮੀਨ ਉੱਥੇ ਹੈਗੀ, ਪਤਾ ਨਹੀਂ 2 ਟਕੇ ਦਾ ਵੀਜ਼ਾ, ਉਹਦੇ ਪਿੱਛੇ ਲੱਗ ਪੈਂਦੇ ਆ ਵੀ ਮੈਨੂੰ ਵੀਜ਼ਾ ਨਹੀਂ ਮਿਲਣਾ। ਸੋ ਖਾਲਸਾ ਜੀ, ਮੈਂ ਬਾਹਲਾ ਨਾ ਜਾਵਾਂ, ਇਸ਼ਾਰਾ ਮੋਹਰਿਓਂ ਵੀ ਤੇ ਇਸ਼ਾਰਾ ਪਿੱਛੋਂ ਵੀ ਹੋ ਗਿਆ, ਪਰ ਇੱਕ ਗੱਲ ਮੈਂ ਜ਼ਰੂਰ ਕਹਿ ਕੇ ਜਾਣੀ ਹੈ, ਜਿਹੜੇ ਬਿੱਲ ਪਾਸ ਹੋਣ ਲੱਗੇ ਨਾ ਟ੍ਰਾਂਸਪੋਰਟੇਸ਼ਨ ਦੇ, ਇਹਦਾ ਸ਼ਿਕਾਰ ਹੋਇਆ ਸਾਡਾ ਇੱਥੇ ਦਾ ਸੈਕਰਾਮੈਂਟੋ ਦੇ ਬੋਬੀ ਸਿੰਘ ਤੇ ਨਾਲ ਹੋਰ ਸਿੰਘ ਵੀ ਹੋਏ ਆ। ਸਤਿੰਦਰਪਾਲ ਸਿੰਘ ਦੀ ਗੱਲ ਕਰਦੇ ਨੇ ਭਾਈ ਸਾਹਿਬ, ਪਿੱਛੋਂ ਬਹੁਤ ਸਿੰਘ ਹੋਏ ਨੇ। ਸੋ ਸਾਨੂੰ ਆਪਣੇ ਹੁਣ ਵੋਟਾਂ ਪੈਣੀਆਂ ਨੇ, ਖਿਆਲ ਰੱਖਿਆ ਜੀ। ਅਸੀਂ ਕਹਿ ਦਿੰਦੇ ਵੋਟਾਂ ਪਾਉਣ ਦਾ ਕੋਈ ਲੋੜ ਨਹੀਂ, ਤੁਹਾਡੀ ਗਿਣਤੀ ਬਣੂਗੀ, ਤੁਹਾਡੀ ਆਵਾਜ਼ ਸੁਣੀ ਜਾਊਗੀ। ਸੋ ਆਪਾਂ ਆਪਣਾ ਰਾਜ ਲੈਣਾ, ਰਾਜ ਤੋਂ ਬਿਨਾਂ ਥੱਲੇ ਨਹੀਂ ਕਿਸੇ ਵੀ ਉਤਰਨਾ। ਜਿਹੜਾ ਰਾਜ ਤੋਂ ਬਿਨਾਂ ਗੱਲ ਕਰਦਾ ਨਾ, ਗੋਲ ਮੁੜ ਕੇ ਤੁਹਾਡੇ ਸਾਹਮਣੇ, ਉਹਨੂੰ ਕਹਿੰਦੇ ਕਿ ਉਹ ਸਟੇਜ ਤੋਂ ਪਰੇ ਹੋ ਜਾ, ਕਿਉਂਕਿ ਉਹਦੇ ਦਿਲ 'ਚ ਕਾਣ ਆ। ਜਿਹਦੇ ਦਿਲ 'ਚ ਕਾਣ ਆ ਨਾ, ਉਹ ਤੁਹਾਨੂੰ ਲੀਡ ਨਹੀਂ ਕਰ ਸਕਦਾ। ਸੋ ਮੈਂ ਇਹ ਬੇਨਤੀਆਂ ਕਰਦਾ, ਸਾਡੇ ਕੋਲ ਜਿਹੜੇ ਹਮੇਸ਼ਾ ਤੋਂ ਹੀ ਸੈਂਟਰ ਰੈਲੀ ਤੋਂ ਖਾਲਿਸਤਾਨ ਦੀ ਆਵਾਜ਼ ਨੂੰ ਬੁਲੰਦ ਕਰਦੇ, ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨ ਕਰਦੇ ਨੇ। ਮੇਰੀ ਮੁਰਾਦ ਭਾਈ ਤਰਸੇਮ ਸਿੰਘ ਕਲਹਿਰੀ, ਸ਼੍ਰੋਮਣੀ ਅਕਾਲੀ ਦਲ ਮਾਨ ਦੇ ਪ੍ਰਧਾਨ ਕੈਲੀਫੋਰਨੀਆ ਦੇ, ਉਹਨਾਂ ਤੋਂ ਉਹ ਵੀ ਸਾਡੇ ਕੋਲ ਮੌਜੂਦ ਨੇ। ਇਹਨਾਂ ਦੇ ਸੈਕਰਾਮੈਂਟੋ ਵੀ ਜਾਣਾ ਹੈ। ਖਾਲਸਾ ਜੀ, ਇੱਕ ਬਚਨ ਗੁਰੂ ਗ੍ਰੰਥ ਸਾਹਿਬ ਜੀ ਤੁਹਾਡੇ ਨਾਲ ਸਾਂਝ ਪਾ ਕੇ ਸਮਾਪਤੀ ਕਰਨੀ ਹੈ, ਉਹ ਇਹ, ਬਾਕੀ ਕਿਸੇ ਦੀ ਗੱਲ ਮੰਨਿਓ ਚਾਹੇ ਨਾ ਮੰਨਿਓ, ਜਿਸ ਗੁਰੂ ਨੂੰ ਨਮਸਤਕ ਹੁੰਦੇ ਆ, ਗੁਰੂ ਸਾਹਿਬ ਦਾ ਬਚਨ ਹੈ, ਜਿਸਕਾ ਰਾਜ ਤਿਸੀ ਦਾ ਸੁਪਨਾ। ਜਾਂ ਫਿਰ ਸੁਪਨੇ ਲੈਣੇ ਛੱਡ ਦਿਓ ਜਾਂ ਰਾਜ ਕਾਇਮ ਕਰ ਲਓ। ਆ ਜਾਓ, ਇੱਥੇ ਹੀ ਫਤਿਹ ਦੀ ਸਾਂਝ ਪਾਉਣਾ। ਤੇ ਆਪਾਂ ਭਾਈ ਹਰਦੀਪ ਸਿੰਘ ਨਿੱਜਰ ਦੇ ਬਚਨ ਸੀ, ਜਿਸ ਦਿਨ ਪਹਿਲੀ ਵਾਰੀ ਮੁਲਾਕਾਤ ਹੋਈ, ਕਹਿੰਦਾ ਸੀ ਅਖੀਰਲੇ ਸਵਾਸਾਂ ਤੱਕ ਨਿਭਾਵਾਂਗੇ, ਬਾਕੀ ਗੁਰੂ ਸਾਹਿਬ ਦੇ ਹੱਥ ਵਸ। ਉਹਨੇ ਅਰਦਾਸ ਕੀਤੀ ਤੇ ਗੁਰੂ ਸਾਹਿਬ ਨੇ ਉਹਦੇ ਨਿਭਾਤੇ। ਆਪਾਂ ਜਿੰਨੇ ਇੱਥੇ ਬੈਠੇ ਆ ਨਾ, ਇੱਕ ਪ੍ਰਣ ਕਰਕੇ ਜਾਈਏ ਇਹਨਾਂ ਸ਼ਹੀਦਾਂ ਨਾਲ। ਉਹ ਕੀ ਕਿ ਜਿੰਨਾ ਚਿਰ ਸਾਨੂੰ ਸਾਡਾ ਰਾਜ ਖਾਲਸੇ ਦਾ ਖਾਲਿਸਤਾਨ ਨਹੀਂ ਮਿਲ ਜਾਂਦਾ, ਅਸੀਂ ਟਿਕ ਕੇ ਘਰਾਂ 'ਚ ਨਹੀਂ ਬੈਠਾਂਗੇ। ਅਸੀਂ ਘਰਾਂ 'ਚ ਟਿਕ ਕੇ ਨਹੀਂ ਬੈਠਾਂਗੇ। ਜੇ ਬੈਠਾਂਗੇ ਨਾ, ਜਿਹੜੇ ਬੈਠਣਗੇ ਇੱਥੇ ਸਾਜਮਾਂ ਲੈ ਕੇ ਪੱਕੇ ਹੋਏ ਆ, ਫਿਰ ਉਹ ਕਹਿ ਦੋ ਫਿਰ ਉਸ ਕਿਰਤ ਘਣ ਦਾ ਭਾਰ ਤੇ ਧਰਤੀ ਵੀ ਨਹੀਂ ਚੱਲਦੀ। ਤੁਸੀਂ ਦੇਖ ਲਿਓ, ਤੁਸੀਂ ਕਿੱਧਰ ਆ, ਇਨ ਪੁੱਤਰਨ ਕੇ ਸੀਸ ਪਰ ਬਾਰ ਦੀਏ ਸੁਤਚਾਰ, ਉਧਰ ਆ ਜਾਂ ਦੂਜੇ ਪਾਸੇ ਆ। ਆਓ ਫਤਿਹ ਦੀ ਸਾਂਝ ਪਾਈਏ, ਨਾਲ ਖਾਲਿਸਤਾਨ ਦਾ ਮੈਂ ਨਾਰਾ ਲਾਉਂਗਾ। ਇਦਾਂ ਨਾ ਹੋਵੇ ਆਵਾਜ਼ ਮਾਤਮ ਜੀ ਹੋਵੇ, ਹੁਣ ਤਾਂ ਚਾਹ ਵੀ ਪੀ ਲਈਏ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਰਾਜ ਕਰੇਗਾ, ਰਾਜ ਕਰੇਗਾ, ਝੂਲ ਤੇ ਨਿਸ਼ਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਗੁਰਦੀਪ ਸਿੰਘ ਜੀ, ਜਿਨ੍ਹਾਂ ਨੇ ਆਪਣੇ ਨਾਲ ਵਿਚਾਰ ਸਾਂਝ ਪਾਈ ਆ। ਅਗਲੀ ਬੇਨਤੀ ਡਾਕਟਰ ਪ੍ਰਿਤਪਾਲ ਸਿੰਘ ਤੇ ਨਾਲ ਜਸਵੰਤ ਸਿੰਘ ਹੋਠੀ ਜੀ, ਜਿਹੜੇ ਵੀ ਸਾਡੇ ਕੋਲ ਸਟੇਜ ਦੇ ਨਾਲ ਕਲੋਜ਼ ਨੇ, ਮੌਜੂਦ ਨੇ, ਉਹਨਾਂ ਨੂੰ ਬੇਨਤੀ ਕਰਦਾ। ਜਸਵੰਤ ਸਿੰਘ ਹੋਠੀ ਜੀ, ਉਹ ਆਪਣੇ ਨਾਲ ਸਾਂਝ ਪਾਉਣਗੇ। ਬੇਰੀਆ ਤੋਂ ਆਪਣੇ ਨਾਲ ਜੁੜੇ ਆ। ਇਹ ਵੀ ਦੱਸ ਜਾਈਏ, ਜਿਸ ਦਿਨ 9 ਅਕਤੂਬਰ ਦਾ ਦਿਨ ਸੀ, ਪਹਿਲਾ ਦਿਨ ਸੀ, ਉਸ ਦਿਨ ਬੇਰੀਏ ਤੋਂ ਵਿਸ਼ੇਸ਼ ਤੌਰ ਦੇ ਉੱਤੇ ਇਹ ਡਰਾਈਵ ਕਰਕੇ ਇਹ ਤੇ ਨਾਲ ਡਾਕਟਰ ਪ੍ਰਿਤਪਾਲ ਸਿੰਘ, ਉਹਨਾਂ ਨੇ ਮਾਰਚ ਦੀ ਸ਼ੁਰੂਆਤ ਵੇਲੇ ਵੀ ਸਾਥ ਦਿੱਤਾ ਸੀ, ਤੇ ਅੱਜ ਜਦ ਕੈਪੀਟਲ ਤੇ ਪਹੁੰਚੇ ਉਦੋਂ ਵੀ ਨਾਲ ਆ। ਤੇ ਆਓ ਵਿਚਾਰ ਸੁਣਦੇ ਹਾਂ ਜਸਵੰਤ ਸਿੰਘ ਹੋਠੀ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਇਹਨਾਂ ਨੌਜਵਾਨਾਂ ਨੂੰ
ਜਕਾਰਾ ਮੂਵਮੈਂਟ ਦੇ ਸਮੂਹ ਬੱਚੇ ਬੱਚੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਉਪਰਾਲਾ ਕੀਤਾ ਹੈ ਕਿ ਇੱਕ ਨਵੀਂ ਮਿਸਾਲ ਕਾਇਮ ਕਰਕੇ, ਭਾਵੇਂ ਕਿ ਸਾਡੀ ਪੁਰਾਤਨ ਰਵਾਇਤ ਹੈ, ਪਰ ਉਹਨੂੰ ਤਾਜ਼ਾ ਕਰਦਿਆਂ 350 ਮੀਲ ਦਾ ਪੈਂਡਾ ਤੈਅ ਕਰਕੇ ਇੱਕ ਗੱਲ ਅਵੇਅਰਨੈਸ ਲਿਆਉਣ ਲਈ ਕਿ ਸਿੱਖ ਕੌਮ ਦੇ ਨਾਲ ਜੋ ਕੁਝ ਵੀ ਪੁਰਾਤਨ ਸਮੇਂ ਦੇ ਵਿੱਚ ਵਾਪਰਿਆ ਉਹਦਾ ਇਨਸਾਫ ਨਾ ਮਿਲਣ ਤੇ ਇੱਥੇ ਆ ਕੇ ਕੈਲੀਫੋਰਨੀਆ ਦੀ ਕੈਪੀਟਲ ਦੇ ਉੱਤੇ ਇੱਥੇ ਆ ਕੇ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਮੇਰਾ ਖਿਆਲ ਜਿੰਨੇ ਕੁ ਆਪਣੇ ਪੋਲੀਟੀਕਲ ਇੱਥੇ ਅਸੈਂਬਲੀ ਬੋਮੈਨ ਜਾਂ ਉਹਨਾਂ ਦੇ ਦੋਸਤ ਜਿਹੜੇ ਆ ਕੇ ਬੋਲੇ ਨੇ, ਉਹਨਾਂ ਦੇ ਕੱਲੇ ਕੱਲੇ ਸ਼ਬਦ ਨੂੰ ਨਾਪਿਆ ਤੋਲਿਆ ਜਾਵੇ ਤੇ ਮੇਰਾ ਖਿਆਲ ਨਹੀਂ ਕਿ ਜਿਹੜੇ ਸ਼ਬਦਾਂ ਦੇ ਨਾਲ ਉਹਨਾਂ ਨੇ ਸਿੱਖ ਕੌਮ ਦੇ ਨਾਲ ਖੜਨ ਦਾ ਵਾਅਦਾ ਕੀਤਾ ਹੈ, ਸਾਨੂੰ ਸਦਾ ਹੀ ਉਹਨਾਂ ਦੇ ਰਿਣੀ ਰਹਿਣਾ ਚਾਹੀਦਾ ਹੈ ਔਰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਪਰ ਇਸ ਪੂਰੀ ਕੰਪੇਨ ਦੇ ਵਿੱਚ ਪੰਜਾਬੀ ਰੇਡੀਓ USA, ਹਰਜੋਤ ਸਿੰਘ ਜੀ ਖਾਲਸਾ, ਇਹ ਨੌਜਵਾਨ ਰਾਜਵਿੰਦਰ ਸਿੰਘ ਜੀ, ਜਿਸ ਦ੍ਰਿੜਤਾ ਦੇ ਨਾਲ ਇਹਨਾਂ ਨੇ ਸ਼ੁਰੂਆਤ ਤੋਂ ਹੁਣ ਤੱਕ ਸਾਥ ਦਿੱਤਾ ਹੈ, ਅਰਦਾਸ ਸੱਚੇ ਪਾਤਸ਼ਾਹ ਇਸ ਮੀਡੀਆ ਨੂੰ ਵੀ ਚੜ੍ਹਦੀ ਕਲਾ ਹੋਰ ਬੁਲੰਦੀਆਂ ਵੱਲ ਲੈ ਕੇ ਜਾਵੇ। ਆਖਰ ਦੇ ਵਿੱਚ ਇੱਕ ਬੇਨਤੀ ਹੈ ਗੁਰੂ ਪਿਆਰੀ ਸਾਧ ਸੰਗਤ ਜੀ ਕਿ ਸਾਡੀਆਂ ਸਮੇਂ ਨੇ ਅਮਰੀਕਾ ਦੇ ਵਿੱਚ 50-50 ਸਾਲ ਆਇਆਂ ਨੂੰ ਹੋ ਗਏ ਨੇ, ਇੱਥੇ ਗੁਰੂ ਘਰ ਬਣਾਏ ਨੇ, ਸਿੱਖ ਕੌਮ ਦੀ ਗੱਲ ਕੀਤੀ ਹੈ, ਇੱਕ ਨੌਜਵਾਨਾਂ ਲਈ ਰਸਤਾ ਬਣਾਇਆ ਹੈ ਔਰ ਅਸੀਂ ਆਪਣਾ ਪ੍ਰਣ ਕਰੀਏ ਕਿ ਆਉਣ ਵਾਲੀ ਜਨਰੇਸ਼ਨ ਜਿਹੜੇ ਸਾਡੇ ਬੱਚੇ ਨੇ ਇਹਨਾਂ ਦੇ ਰਾਹਾਂ ਤੇ ਤੁਰਨ ਲਈ ਉਹਨਾਂ ਨੂੰ ਜਿਸ ਚੀਜ਼ ਦੀ ਵੀ ਲੋੜ ਹੋਵੇ ਉਹਨਾਂ ਨੂੰ ਅਸੀਂ ਪ੍ਰੋਵਾਈਡ ਕਰੀਏ। ਆਪਣੇ ਗੁਰੂ ਘਰਾਂ ਦੀਆਂ ਸਟੇਜਾਂ ਇਹਨਾਂ ਲਈ ਓਪਨ ਕਰੀਏ, ਗੁਰੂ ਘਰ ਦੀਆਂ ਗੋਲਕਾਂ ਇਹਨਾਂ ਦੇ ਹਰ ਮਾਲੀ ਮਦਦ ਕਰਨ ਲਈ ਸਾਨੂੰ ਤਿਆਰ ਰਹਿਣਾ ਚਾਹੀਦਾ ਹੈ। ਸਾਨੂੰ ਪਿੱਛੇ ਹਟ ਕੇ ਇਹਨਾਂ ਦੇ ਪਿੱਛੇ ਹੋ ਕੇ ਔਰ ਇਹਨਾਂ ਨੂੰ ਹੋਰ ਵੀ ਹੌਸਲਾ ਦੇਣਾ ਚਾਹੀਦਾ ਹੈ। ਜੇਕਰ ਸਾਡੀ ਪੁਰਾਤਨ ਲੀਡਰਸ਼ਿਪ ਇਸ ਸਿੱਖ ਧਰਮ ਦੀ ਪ੍ਰਫੁੱਲਤਾ ਲਈ, ਸਿੱਖੀ ਸਿਧਾਂਤਾਂ ਲਈ ਇਹ ਚਾਹੁੰਦੀ ਹੈ ਕਿ ਜੋ ਕੁਝ ਸਾਡੇ ਨਾਲ ਵਾਪਰਿਆ ਉਹ ਅਸੀਂ ਇੱਥੋਂ ਦੀਆਂ ਗੌਰਮੈਂਟਾਂ ਨੂੰ ਦੱਸੀਏ ਤੇ ਸਭ ਤੋਂ ਵਧੀਆ ਉਪਰਾਲਾ ਹੋਵੇਗਾ ਕਿ ਅਸੀਂ ਇਹਨਾਂ ਦੇ ਪਿੱਛੇ ਰਹਿ ਕੇ ਜਿਹੜਾ ਉਹ ਸੇਵਾ ਕਰੀਏ। ਸੋ ਮੈਂ ਉਸ ਦਿਨ ਵੀ ਜਿਵੇਂ ਦੱਸਿਆ ਡਾਕਟਰ ਪ੍ਰਤਪਾਲ ਸਿੰਘ ਅਸੀਂ ਗਏ ਸੀ ਕਿ ਤਾਂ ਕਿ ਨੌਜਵਾਨਾਂ ਦਾ ਹੌਸਲਾ ਅਫਜ਼ਾਈ ਕਰੀਏ। ਸੋ ਮੇਰੀ ਅਰਦਾਸ ਹੈ ਸੱਚੇ ਪਾਤਸ਼ਾਹ ਇਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਇਵੇਂ ਹੀ ਸੇਵਾ ਕਰਦੇ ਰਹਿਣ। ਬੋਲਦਿਆਂ ਇੱਕ ਨਹੀਂ ਨੇਕ ਗਲਤੀਆਂ ਹੋ ਜਾਂਦੀਆਂ ਨੇ, ਗੁਰੂ ਗ੍ਰੰਥ ਗੁਰੂ ਪੰਥ ਹਮੇਸ਼ਾ ਬਖਸ਼ਣਹਾਰਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜਸਵੰਤ ਸਿੰਘ ਕੋਠੀ ਜੀ। ਹੁਣ ਮੈਂ ਅੱਗੇ ਜਿਹੜੇ ਦੋ ਨੌਜਵਾਨ ਆ ਉਹਨਾਂ ਨੂੰ ਬੇਨਤੀ ਕਰਦਾ ਵੀ ਉਹ ਸਟੇਜ ਦੇ ਉੱਤੇ ਆਉਣਗੇ। ਗੁਰਨੀਲ ਬੋਪਰਾਏ ਇਹ ਵਾਈਸ ਚੇਅਰ ਨੇ ਸਟਾਕਟਨ ਸਿਟੀ ਪਲੈਨਿੰਗ ਕਮਿਸ਼ਨ ਦੇ, ਤੇ ਨਾਲ ਕਰਮ ਸਿੰਘ ਇਹ ਕੈਲੀਫੋਰਨੀਆ ਸਿੱਖ ਯੂਥ ਅਲਾਈਅੰਸ ਦੇ ਸੇਵਾਦਾਰ ਨੇ। ਉਹਨੇ ਰੀਸੈਂਟਲੀ ਪਾਵਰ ਲਿਫਟਿੰਗ ਕੰਪੀਟੀਸ਼ਨ ਵੀ ਕਰਾ ਕੇ ਹਟੇ ਨੇ ਤੇ ਗੁਰੂ ਘਰ ਬੈਠਸ਼ਾਹ ਵਿਖੇ ਹੋਇਆ ਸੀ, ਬੜਾ ਵਧੀਆ ਸਫਲ ਰਿਹਾ ਆ। ਤੇ ਆਓ ਇਹਨਾਂ ਨੌਜਵਾਨਾਂ ਦੇ ਜਿਹੜੇ ਵਿਚਾਰ ਸੁਣਦੇ ਆ, ਗੁਰਨੀਲ ਸਿੰਘ ਤੇ ਕਰਮ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। I'll try to make it quick since we've all been here for a long time. ਜਦੋਂ ਮੈਂ ਸੋਚ ਰਿਹਾ ਸੀ about the 350-mile trek that was done from Bakersfield to Sacramento, I was thinking about that sort of spirit in this Central Valley, and I can only think of over 100 years ago, Kartar Singh Saraba and the Ghadar Party, they would walk from Berkeley, California to Sacramento to attend these meetings. And this happened over 100 years ago in the early 1900s. And they would literally be in the same valleys, these farms that we had walked through. And that same spirit brought us here today.